ए प्रोग्राम प्राइम एशिया टीवी दी प्रॉपर्टी है। इस दे कंटेंट नू ऑडियो या फिर वीडियो रूप विच चोरी करके यूट्यूब फेसबुक या होर किसे माध्यम राही वर्तना कॉपीराइट कानून दी उलंघना है। अजिहा करन ते कानूनी कार्रवाई कीती जावेगी। प्राइम एशिया टीवी देख रहे सारे दर्शकों का मैं गुरप्रीत सिंह बढ़िया स्वागत करता जी प्राइम फोकस प्रोग्राम के। मैं दस दें जी कि इस प्रोग्राम के पूरे दिन जो जो कुछ भी वापरद सारी कुछ के उपर विचार चर्चा करने के लिए अपने नाल किसी ना किसी गैस में लैके आवाने। फिलहाल मैं थोड़ा तारीफ करवा दें जी मेरे नाल बैठे ने तेजवंत सिंह चब्बा सीनियर जर्नलिस्ट मेरे नाल ने जी साडे टीम मैंबर जसविंदर बिट्टा जी सब जी बहुत बहुत स्वागत होगा जी। तो इस वक्त जो मैं अज दिन कुछ खास गलों के उपर नज़र मारनी चाहा तो वो सब तो पहला जी गल थोड़े करने वाली है जी ये है कि सुप्रीम कोर्ट का एक बहुत इतिहासिक फैसला आया जिद हूँ तक तीन तलाक में लैके वार बार ये कहा जाता है कि यह गैर संवैधानिक है इसकी रोक लगनी चाहिए है क्योंकि औरतों के हकों का हनन होता है। वार बार मुस्लिम भाईचारे के भी इस गल के उपर अलग अलग तरह दचार आदि कुछ एक का कहना है कि यह संविधानिक है कुछ एक का कहना है कि 1400 साल पुराना ये एक तरह ना कह लो कि शरीयत का कानून है या नियम है यू आप तोड़ नहीं सकते। पर हुण जिहड़ा फैसला पांच जजां दे उपर आधारित आया है उहदे विच इह कहा गया है कि जी ये जिहड़ा फैसला है जां ये जिहड़ा कानून है वह संविधानिक नहीं है यानी कि तीन तलाक किसी भी तरह नाल जायज़ नहीं है। सो इनू प्रधानमंत्री मोदी होरां ने भी कहा कि औरतों के हक के उन्होंने सशक्तिकरण के एक बहुत वड्डी पुलांग है। दूसरी गल जी मैं करनी चाहवागा वो करनी चाहागा जी कि 25 तरीक न CBI पंचकूला अदालत ने जिहड़ा फैसला सुनाउणा जिहदे विच डेरा सिरसा मुखी दा एक 15 साल तो चल रहा केस है उहदा फैसला वैसे राखवा रख लिया गया पर 25 तरीक न सुनाया जाणा उहनू लैके पंजाब के कुछ एक ज़िलों के प्लस हरियाणे के नाल जिथे जिथे भी डेरा सिरसा प्रेमियों का काफ़ी आधार है उत्थे काफ़ी ज़्यादा जिहड़ा तनाव देखने मिल रहा है। उन्होंने देखद हो प्रशासन वालों अलग अलग तरह एहतियातन तैयारियां की गई ने जिद पैरामिलटरी फोर्सिस पंजाब पुलिस हरियाणा पुलिस इस तो अलावा बाहरले स्टेट्स तो भी कुछ जिहड़ियां फोर्सिस ने उन्होंने मंगवाया गया। वड्डी गल इहदे विच देखण वाली यह है कि लोगों के दहशत का माहौल है एंड अज की डेट के कुछ एक बाजारों के ज़्यादा चहल पहल देखने को मिली जितों ये भी अफवाह उठ रही थी कि शायद इस फैसले तो बाद कुछ अजिहा माहौल वापरे जिन्होंने लैके प्रशासन शायद करफ्यू भी ला सकता है। सो करफ्यू के डर कारण लोगों वालों राशन इकट्ठा करना शुरू कर दिया गया। हुण ये सारा मामला की है जी सोशल मीडिया के उपर आप देख सकते हैं कि इनू लैके जो कुछ भी वापरिया वो सारे कुछ दे विच लोगों के एक सहम है डर है लोग कुछ एक सवालों जानना चाहते हो कि असल सवाल की ने वो असल मुद्दा है कि ये सारे कुछ के भी साडा साथ दे सकते हो जी। प्राइम एशिया टीवी इस प्रोग्राम फोकस में तुम इस वक्त फेसबुक के उपर भी लाइव देख रहे हो थोड़े जहन के जिड़ी गलों कमेंट्स के रूप के इस वीडियो के थले पोस्ट कर सकते हो चंगे कमेंट्स में चंगे सवालों चंगी गलों आप इस प्रोग्राम का हिस्सा बनावे तो तुम भी प्राइम एशिया टीवी इस प्रोग्राम प्राइम फोकस के साथ देना है। फिलहाल मैं बदना चाहाँगा चब्बा साहब तुहाडे कोल सब तो पहला कि ये जो कुछ भी माहौल आप देख रहे हैं ये जो सब तो पहला नुकता सामने आ रहा है वो ये है कि जी प्रेमी ते सिख भाईचारा इन्हां विच जिहड़े टकराव दा खदशा जिहड़ा है वो लग रहा है ये क्यों हालांकि इत्थे इहो जिहा कुछ भी नहीं। हाँ जी गुरप्रीत जी ये जिहड़ा मसला असल दे विच प्रेमी ना हो के सिरसा वाले बाबे ते कानून दा है उन्हां दा जिहड़ा मसला है इस वेले अदालत विच है जिहदा कल फैसला सुनाया जाणा है। लेकिन जो जे हालात पिछले कुछ सालों च वेखन चाहे कि डेरे नाल रिलेटिड कोई भी काम हुंदा सी कितना कितने सिख भाईचारा उहदे नाल जुड़ जांदा सी भावें उह अज तों 10 साल पहला बठिंडे दे विच होया पुलिस दे नाल टकराव सी जिहड़ा कि बाद विच कितना कितने सिख भाईचारे दे नाल जुड़ गया। इस तों अलावा टाइम टू टाइम फिरोजपुर जां मालवा बैल्ट च कई जगह ते टकराव वेखण नूं मिलिया इत्थे इस करके कितना कितने आम जनता च सहम दा माहौल जरूर बनिया कि जे डेरा प्रेमियों वालों किसी तरह की कोई हिंसा की जाती है तो कि यह ना हो इन्वॉल्व हो जाए सिख भाईचारा जिस करके एक ये सिख भाईचारे वाला जिहड़ा मसला है सामने आ रहा अदरवाइज ये सिख भाईचारे के डेरा प्रेमी दरम्यान यह कुछ कोई मसला है नहीं गा ये मसला सिर्फ से सिर्फ डेरा सिरसा के मुखी राम रहीम के अदालत के दरम्यान है। बेटा साहब मैं थोड़े लाना चाहना क्योंकि तुम मुक्तसर बिलोंग करते हो तो इस केस में काफ़ी देर तो देखते भी आ रहे हो
ਮੇਰੇ ਖਿਆਲ ਨਾਲ 15 ਸਾਲ ਤੋਂ ਇਹ ਕੇਸ ਅਦਾਲਤ 'ਚ ਚੱਲ ਰਿਹਾ, ਪਰ ਇਹ ਚਿੱਠੀ ਉਸ ਤੋਂ ਵੀ 3-4 ਸਾਲ ਪਹਿਲਾਂ ਤੋਂ ਉਸ ਕੁੜੀ ਨੇ ਅਦਾਲਤ 'ਚ ਲਾਈ ਸੀ। ਅਤੇ ਜੋ ਕਿਹਾ ਜਾ ਰਿਹਾ, ਜੋ ਜਾਣਕਾਰੀ 'ਚ ਹੈ, ਉਹ ਇਹ ਹੈ ਕਿ ਦੋ ਔਰਤਾਂ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਦੇ ਉੱਪਰ ਇਹ ਫੈਸਲਾ ਆਉਣਾ। ਮੈਂ ਤੁਹਾਡੇ ਕੋਲੋਂ ਬਰੀਫ ਦੇ ਵਿੱਚ ਜ਼ਰੂਰ ਜਾਣਨਾ ਚਾਹੂੰ ਕਿ ਅਸਲ ਜੋ ਕੇਸ ਹੈ ਕੀ ਸੀ ਅਤੇ ਕਿਵੇਂ ਕਿਵੇਂ ਉਹ ਅੱਗੇ ਤੁਰਿਆ, ਅਤੇ ਅਸਲ ਦੇ ਵਿੱਚ ਹੁਣ ਉਹ ਜਿਹੜਾ ਡਿਸੀਜਨ ਆਉਣਾ ਉਹ ਕਿਸ ਆਧਾਰ 'ਤੇ? ਬਿਲਕੁਲ ਗੁਰਪ੍ਰੀਤ ਜੀ, ਇੱਕ ਬੜਾ ਇੱਕ ਭਾਰਤ ਦਾ ਐਸਾ ਇਹ ਅਦਾਲਤੀ ਫੈਸਲੇ ਦੀ ਉਡੀਕ ਹੈ 25 ਅਗਸਤ ਨੂੰ। ਡੇਰਾ ਸਰਸਾ ਦੇ ਮੁਖੀ ਜਿਹੜੇ ਪਹਿਲਾਂ ਮੁਖੀ ਸਨ ਸ਼ਾਹ ਮਸਤਾਨਾ ਜੀ, ਔਰ ਉਸ ਤੋਂ ਬਾਅਦ ਡੇਰਾ ਸਰਸਾ ਦੇ ਮੁਖੀ ਥਾਪੇ ਗਏ ਗੁਰਮੀਤ ਸਿੰਘ। ਪਹਿਲਾਂ ਉਹਨਾਂ ਦਾ ਨਾਂ ਗੁਰਮੀਤ ਸਿੰਘ ਸੀ, ਬਾਅਦ ਵਿੱਚ ਉਹਨਾਂ ਨੇ ਨਾਮ ਰੱਖਿਆ ਗੁਰਮੀਤ ਰਾਮ ਰਹੀਮ ਸਿੰਘ। ਉਸ ਸਮੇਂ ਅੱਜ ਤੋਂ 17 ਸਾਲ ਪਹਿਲਾਂ ਜਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਦੀ ਸਰਕਾਰ ਸੀ, ਉਦੋਂ ਡੇਰੇ ਦੇ ਵਿੱਚ ਜਿਹੜੀਆਂ ਸਾਧਵੀਆਂ ਨੇ, ਜਿਹੜੀਆਂ ਲੜਕੀਆਂ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਅਰਪਣ ਕੀਤਾ ਹੋਇਆ ਹੈ ਉਸ ਡੇਰਾ ਮੁਖੀ ਦੇ ਉਸ ਸਲਤਨਤ ਦੇ ਵਿੱਚ, ਔਰ ਉੱਥੇ ਦੋ ਲੜਕੀਆਂ ਜਿਹੜੀਆਂ ਨੌਜਵਾਨ ਲੜਕੀਆਂ ਸਨ, ਉਹਨਾਂ ਦੇ ਮਾਪਿਆਂ ਨੇ ਆਪਣੀ ਇੱਛਾ ਮੁਤਾਬਕ ਉਹ ਡੇਰੇ ਵਿੱਚ ਉਹਨਾਂ ਨੂੰ ਭੇਜਿਆ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਉੱਥੇ ਉਹਨਾਂ ਦੀ ਜਿਹੜੀ ਆ ਮਾਨਸਿਕ ਸੰਤੁਲਨ ਦੇ ਹਿਸਾਬ ਨਾਲ ਉਹ ਕੰਮ ਨਹੀਂ ਹੋ ਰਿਹਾ ਜੋ ਅਕਸਰ ਅਸੀਂ ਡੇਰਿਆਂ ਦੇ ਵਿੱਚ ਸ਼ਰਧਾ ਲੈ ਕੇ ਜਾਂਦੇ ਹਾਂ, ਕੁਛ ਐਸੀਆਂ ਅਨੈਤਿਕ ਕਾਰਵਾਈਆਂ ਉਹਨਾਂ ਨੇ ਦੇਖੀਆਂ। ਇੱਕ ਚਿੱਠੀ ਉਹਨਾਂ ਨੇ ਲਿਖੀ, ਉਹ ਚਿੱਠੀ ਡੇਰੇ ਤੋਂ ਬਾਹਰ ਨਿਕਲ ਨਹੀਂ ਸਕੀ। ਦੁਬਾਰਾ ਚਿੱਠੀ ਲਿਖੀ, ਉਹ ਚਿੱਠੀ ਭਾਰਤ ਦੇ ਮਾਣਯੋਗ ਪ੍ਰਧਾਨ ਮੰਤਰੀ ਨੂੰ ਲਿਖੀ ਗਈ, ਭਾਰਤ ਦੇ ਮਾਣਯੋਗ ਸੁਪਰੀਮ ਕੋਰਟ ਨੂੰ ਲਿਖੀ ਗਈ, ਔਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬਾਨ ਨੂੰ ਲਿਖੀ ਗਈ। ਦੋ ਚਿੱਠੀਆਂ 'ਤੇ ਕੋਈ ਕਾਰਵਾਈ ਨਹੀਂ ਹੋਈ। ਤੀਜੀ ਚਿੱਠੀ 'ਤੇ ਇਹ ਕਾਰਵਾਈ ਹੋਈ, ਭਾਰਤ ਦੇ ਮਾਣਯੋਗ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਆਫਿਸ ਤੋਂ ਇੱਕ ਲੈਟਰ ਆਉਂਦੀ ਹੈ ਡੇਰੇ ਨੂੰ ਅਤੇ ਸਫਾਈ ਮੰਗੀ ਜਾਂਦੀ ਹੈ। ਤਾਂ ਡੇਰੇ ਨੂੰ ਪਤਾ ਲੱਗਦਾ ਹੈ ਕਿ ਸਾਡੀ ਜਿਹੜੀ ਕਾਰਵਾਈ ਹੈਗੀ ਹੈ ਸਾਡੇ ਖਿਲਾਫ਼ ਕਾਰਵਾਈ ਹੋਣ ਜਾ ਰਹੀ ਹੈ, ਅਤੇ ਉਹਦੇ ਸਫਾਈ ਵਜੋਂ ਉੱਥੇ ਜਿੰਨਾ ਵੀ ਸਿਸਟਮ ਸੀ ਉਹਨੂੰ ਕੋਈ ਤੋੜ ਕੇ ਲੰਘ ਨਹੀਂ ਸਕਦਾ, ਕਿਉਂਕਿ ਡੇਰੇ ਦੀ ਆਪਣੀ ਸੁਰੱਖਿਆ, ਆਪਣੀ ਸਿਕਿਉਰਿਟੀ ਹੈ ਜੀ। ਔਰ ਉਹ ਲੜਕੀਆਂ ਚਲੀਆਂ ਜਾਂਦੀਆਂ ਕਿਸੇ ਤਰੀਕੇ ਨਾਲ ਵੀ, ਉੱਥੋਂ ਨਿਕਲ ਜਾਂਦੀਆਂ, ਉਹਨਾਂ ਦੇ ਚੁੰਗਲ ਦੇ ਵਿੱਚੋਂ ਪਾਸੇ ਹੋ ਜਾਂਦੀਆਂ। ਔਰ ਉਸ ਤੋਂ ਬਾਅਦ ਇਹ ਕਾਰਵਾਈ ਚੱਲਦੀ ਹੈ ਅੱਗੇ, ਰਣਜੀਤ ਸਿੰਘ ਕਤਲਕਾਂਡ, ਡੇਰੇ ਦਾ ਮੈਨੇਜਰ ਦਾ ਕਤਲ ਹੁੰਦਾ, ਡੇਰੇ ਦਾ ਜਿਹੜਾ ਮੁਖੀ ਹੈ ਗੁਰਮੀਤ ਰਾਮ ਰਹੀਮ ਸਿੰਘ ਜਿਹੜਾ ਲਿਖਦਾ ਹੈ, ਜਿਹਦਾ ਨਾਮ ਅਸਲ 'ਚ ਗੁਰਮੀਤ ਸਿੰਘ ਹੈ, ਉਹਦਾ ਇੱਕ ਗਨਮੈਨ ਸ਼ਬਦ ਜਿਹੜਾ ਮੁਕਤਸਰ ਦਾ ਰਹਿਣ ਵਾਲਾ, ਉਹਦੇ 'ਤੇ ਕੇਸ ਚੱਲਦਾ। ਉਸ ਤੋਂ ਬਾਅਦ ਇਹ ਸਾਰੀ ਕਹਾਣੀ ਛਤਰਪਤੀ ਨਾਂ ਦਾ ਇੱਕ ਪੱਤਰਕਾਰ ਜਿਹੜਾ ਪੂਰਾ ਸੱਚ ਅਖਬਾਰ ਸਰਸਾ ਤੋਂ ਕੱਢਦਾ ਹੈ, ਉਹ ਸਾਰੀ ਕਹਾਣੀ ਛਾਪਦਾ ਹੈ, ਉਹ ਡੇਰੇ ਦੀ ਚਿੱਠੀ ਵੀ ਛਾਪਦਾ ਹੈ, ਡੇਰੇ ਦਾ ਪੱਖ ਵੀ ਛਾਪਦਾ ਹੈ, ਲੜਕੀਆਂ ਦੇ ਲਾਏ ਹੋਏ ਦੋਸ਼ਾਂ ਨੂੰ ਵੀ ਛਾਪਦਾ ਹੈ, ਅਤੇ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਕੋਈ ਕਾਰਵਾਈ ਕੀਤੀ ਗਈ ਹੈ ਉਹਦਾ ਪੱਖ ਵੀ ਛਾਪਦਾ ਜੀ। ਔਰ ਪੱਤਰਕਾਰ ਦਾ ਧਰਮ ਹੈ ਇਹ, ਕਿਉਂਕਿ ਉਹਨੇ ਸਮਾਜ ਨੂੰ ਇੱਕ ਸ਼ੀਸ਼ਾ ਦਿਖਾਉਣਾ, ਔਰ ਬਦਕਿਸਮਤੀ ਨਾਲ ਉਸ ਪੱਤਰਕਾਰ ਦਾ ਵੀ ਕਤਲ ਕਰ ਦਿੱਤਾ ਜਾਂਦਾ ਹੈ ਜਿਹਦੀ ਸਿੱਧੀ ਉਂਗਲ ਜਿਹੜੀ ਉਹ ਡੇਰਾ ਮੁਖੀ 'ਤੇ ਉੱਠਦੀ ਹੈ, ਭਾਵੇਂ ਕਿ ਅਦਾਲਤ ਵਿੱਚ ਕੇਸ ਹੈ, ਉਹਦਾ ਫੈਸਲਾ ਇਸ ਤੋਂ ਬਾਅਦ ਆਉਣਾ। ਔਰ 17-18 ਸਾਲ ਤੋਂ ਬਾਅਦ CBI ਦੀ ਅਦਾਲਤ ਵਿੱਚ ਇਹ ਫੈਸਲਾ ਜਾਂਦਾ, ਪੰਚਕੂਲਾ ਦੀ ਅਦਾਲਤ ਦੇ ਵਿੱਚ ਇਹ ਫੈਸਲਾ ਹੁਣ 25 ਅਗਸਤ ਨੂੰ ਉਡੀਕ ਰਿਹਾ। ਔਰ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਡੇਰਾ ਮੁਖੀ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਅਮਨ ਕਾਨੂੰਨ ਦੀ ਵਿਵਸਥਾ ਭੰਗ ਨਾ ਹੋਵੇ, ਇਹ ਜਿੰਨੀਆਂ ਵੀ ਪੇਸ਼ੀਆਂ ਹੁਣ ਤੱਕ ਹੋਈਆਂ, ਇੱਕ ਵਾਰੀ ਪਹਿਲਾਂ ਪੇਸ਼ੀ ਹੋਈ ਸੀ ਪੰਚਕੂਲਾ ਦੇ ਵਿੱਚ, ਤੁਹਾਨੂੰ ਯਾਦ ਹੋਣਾ ਹੈ ਚੰਡੀਗੜ੍ਹ ਦੇ ਵਿੱਚ ਅਤੇ ਪੰਚਕੂਲਾ ਦੇ ਵਿੱਚ ਟ੍ਰੈਫਿਕ ਵਿਵਸਥਾ ਇੰਨੀ ਗੜਬੜਾ ਗਈ ਸੀ ਕਿ ਬਹੁਤ ਸਾਰੇ ਹਾਈ ਕੋਰਟਸ ਨੇ ਵੀ ਇਸ ਦਾ ਨੋਟਿਸ ਲਿਆ ਸੀ। ਉਸ ਤੋਂ ਬਾਅਦ ਮੇਰਾ ਖਿਆਲ ਉਹਨਾਂ ਦੀ ਜਿਹੜੀ ਪੇਸ਼ੀ ਉਹ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ, ਬਿਲਕੁਲ ਮੈਂ ਇੱਥੇ ਆਉਣਾ, ਉਸ ਤੋਂ ਬਾਅਦ ਮੇਰਾ ਖਿਆਲ ਇਹ ਹੁਣ ਫੈਸਲੇ ਦਾ ਕਰਕੇ ਉਹਨਾਂ ਨੂੰ ਆਉਣਾ ਪੈਣਾ, ਦੈਟਸ ਵਾਈ ਸਾਰੀਆਂ ਤਿਆਰੀ ਕੀਤੀ। ਮੈਂ ਥੋੜ੍ਹਾ ਜਿਹਾ ਚੱਬਾ ਸਫਲ ਜਾਣਾ ਚਾਹੂੰਗਾ, ਚੱਬਾ ਸਾਹਿਬ ਇੱਕ ਚੀਜ਼ ਮੈਨੂੰ ਇਹਦੇ ਵਿੱਚ ਥੋੜ੍ਹੀ ਜਿਹੀ ਕਲੀਅਰ ਕਰੋ ਕਿ ਜੋ ਕੁਛ ਵੀ ਵਾਪਰ ਰਿਹਾ ਇਹ ਕੇਸ ਹੈ, ਇਹ ਕੇਸ ਦੀ ਕਾਰਵਾਈ ਆਪਾਂ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਲੰਮੀ ਚੱਲਦੀ ਹੈ ਜੀ, ਕੇਸ ਸਾਲ ਦਰ ਸਾਲ ਲੰਘਦੇ ਰਹਿੰਦੇ, ਪਰ ਕੀ ਇਹ ਕਿਤੇ ਵੀ ਹੱਕ ਹੋਣਾ ਚਾਹੀਦਾ ਕਿ ਇਸ ਤਰ੍ਹਾਂ ਦਾ ਵਿਰੋਧ ਪ੍ਰਦਰਸ਼ਨ ਜਾਂ ਦਬਾਅ ਪਾ ਕੇ ਕਿਸੇ ਕਹੋ ਕਿ ਵੀ ਰਸੂਖਦਾਰ ਇਨਸਾਨ ਵੱਲੋਂ ਕਿ ਆਪਣੇ ਵਿਰੁੱਧ ਆਉਣ ਵਾਲੇ ਫੈਸਲੇ ਨੂੰ ਬਦਲਿਆ ਜਾ ਸਕਦਾ ਜਾਂ ਉਹਨੂੰ ਰੋਕਿਆ ਜਾ ਸਕਦਾ, ਜਾਂ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੁਛ ਹੋ ਸਕਦਾ ਇਹੋ ਜਿਹਾ? ਦੇਖੋ ਗੁਰਪ੍ਰੀਤ ਜੀ, ਨੈਤਿਕ ਦੇ ਆਧਾਰ 'ਤੇ ਹੀ ਵੇਖਿਆ ਜਾਵੇ ਤਾਂ ਦੇਸ਼ ਦੇ ਅਦਾਲਤ ਦਾ, ਦੇਸ਼ ਦੀ ਕਾਨੂੰਨੀ ਕਾਰਵਾਈ ਦਾ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ, ਔਰ ਉਹ ਸਾਰਿਆਂ ਲਈ ਬਰਾਬਰ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਤਾਮਿਲਨਾਡੂ ਦੀ ਚੀਫ ਮਿਨਿਸਟਰ ਨੂੰ ਵੀ ਜੇਲ੍ਹ ਜਾਂਦਿਆਂ ਵੇਖਿਆ, ਲਾਲੂ ਪ੍ਰਸ਼ਾਦ ਨੂੰ, ਹੋਰ ਕਈ ਤਰ੍ਹਾਂ ਦੇ ਲੀਡਰਾਂ ਨੂੰ ਜੇਲ੍ਹ ਜਾਂਦਿਆਂ ਵੇਖਿਆ, ਕਿਤੇ ਵੀ ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਜੋ ਅਦਾਲਤ ਦਾ ਫੈਸਲਾ ਆ ਇਹ ਅਸੀਂ ਮੰਨਦੇ ਨਹੀਂ ਹਾਂ ਜਾਂ ਅਸੀਂ ਦਬਾਅ ਪਾ ਕੇ
ਕਿਸੇ ਤਰ੍ਹਾਂ ਦੀ ਹਿੰਸਾ ਕਰਵਾ ਕੇ ਤੇ ਆਪਣੇ ਆਪ ਨੂੰ ਬਚਾ ਲਵਾਂਗੇ। ਪਰ ਇਹ ਆਪਣੇ ਆਪ 'ਚ ਇੱਕ ਨਵੇਕਲਾ ਜਿਹਾ ਮੈਂ ਵੇਖ ਰਿਹਾ ਕਿ ਇੱਕ ਬੰਦੇ ਦੇ ਖਿਲਾਫ ਫੈਸਲਾ ਆਉਣਾ ਜਾਂ ਨਹੀਂ ਆਉਣਾ ਇਹ ਤਾਂ ਅਦਾਲਤ 25 ਤਰੀਕ ਨੂੰ ਤੈਅ ਕਰੇਗੀ, ਪਰ ਉਸ ਤੋਂ ਪਹਿਲਾਂ ਹੀ ਇਹੋ ਜਿਹਾ ਮਾਹੌਲ ਸਿਰਜ ਦਿੱਤਾ ਗਿਆ ਹੈ ਕਿ ਹਾਂ ਬਈ ਜੇ ਤੁਸੀਂ ਇਹਦੇ ਖਿਲਾਫ ਫੈਸਲਾ ਦਿੱਤਾ ਤਾਂ ਪਤਾ ਨਹੀਂ ਕੀ ਕੁਛ ਹੋ ਜਾਊਗਾ, ਪਤਾ ਨਹੀਂ ਦੰਗੇ ਹੋ ਜਾਣਗੇ ਜਾਂ ਕਰਫਿਊ ਲੱਗ ਜਾਏਗਾ। ਇੱਕ ਤਰ੍ਹਾਂ ਦੀ ਦਬਾਅ ਦੀ ਰਾਜਨੀਤੀ ਡੇਰਾ ਪ੍ਰੇਮੀਆਂ ਦੇ ਵੱਲੋਂ ਹੁਣ ਤੋਂ ਹੀ ਪਿਛਲੇ ਕੁਛ ਦਿਨਾਂ ਤੋਂ ਹੀ ਪਾਣੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਨਤੀਜੇ ਵਿੱਚ ਪੰਚਕੂਲਾ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਡੇਰਾ ਪ੍ਰੇਮੀ ਇਕੱਠੇ ਹੋ ਚੁੱਕੇ ਨੇ ਅਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਡਰਿਆ ਅਤੇ ਸਹਿਮਿਆ ਬੈਠਾ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਜੱਜ ਸਾਹਿਬਾਨ 'ਤੇ ਜਾਂ ਅਦਾਲਤੀ ਪ੍ਰਕਿਰਿਆ 'ਤੇ ਪਏ, ਔਰ ਉਹਨਾਂ ਨੇ ਜੋ ਫੈਸਲਾ ਦੇਣਾ ਉਹਨਾਂ ਨੇ ਆਪਣਾ ਸੋਚ ਸਮਝ ਕੇ ਵਿਚਾਰ ਕੇ ਦੇਣਾ, ਔਰ ਮੈਨੂੰ ਲੱਗਦਾ ਔਰ ਮੈਨੂੰ ਵਿਸ਼ਵਾਸ ਹੈ ਕਿ ਦੇਸ਼ ਦੀ ਨਿਆਂਪਾਲਿਕਾ ਆਪਣਾ ਫਰਜ਼ ਪੂਰੀ ਤਰ੍ਹਾਂ ਨਿਭਾਊਗੀ। ਜੀ, ਇਹ ਮੈਂ ਥੋੜ੍ਹਾ ਜਿਹਾ ਇਸ ਕਰਕੇ ਸਵਾਲ ਪੁੱਛ ਰਿਹਾ ਸੀਗਾ ਜਿੱਦਾਂ ਬੇਟਾ ਸਾਹਿਬ ਮੈਂ ਤੁਹਾਡੇ ਲਾਵਾਂ, ਜਿੱਦਾਂ ਆਪਾਂ ਅੱਜ ਹੀ ਮੈਂ ਆਪਾਂ ਜਦੋਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤਾਂ ਮਾਣਯੋਗ ਸੁਪਰੀਮ ਕੋਰਟ ਦਾ ਇੱਕ ਬਹੁਤ ਵੱਡਾ ਡਿਸੀਜ਼ਨ ਜਿਹੜਾ ਕਿ 3 ਤਲਾਕ ਨੂੰ ਲੈ ਕੇ ਸਾਹਮਣੇ ਆਇਆ, ਜਿਹਨੂੰ ਕਿ ਇੱਕ ਬੋਲਡ ਡਿਸੀਜ਼ਨ ਮੰਨਿਆ ਜਾ ਰਿਹਾ। ਦੂਸਰੇ ਪਾਸੇ 25 ਤਰੀਕ ਨੂੰ ਇੱਕ ਐਸੇ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਹੈ ਜਿਹਦੇ ਬਾਰੇ ਹੁਣ ਤੋਂ ਇੱਕ ਬੜਾ ਦਹਿਸ਼ਤ ਦਾ ਮਾਹੌਲ ਹੈ ਕਿ ਪਤਾ ਨਹੀਂ ਕੀ ਹੋ ਜਾਵੇ। ਹੁਣ ਕਿਤੇ ਨਾ ਕਿਤੇ ਅਦਾਲਤਾਂ ਦਾ ਆਪਣੇ ਆਪ ਦੇ ਵਿੱਚ ਸਟਰੋਂਗ ਆਪਣੇ ਆਪ ਨੂੰ ਸ਼ੋਅ ਕਰਨ ਦਾ ਤੁਹਾਨੂੰ ਲੱਗਦਾ ਕਿ ਵੀ ਇਹ ਇੱਕ ਮੈਸੇਜ ਆਏਗਾ ਜਿੱਦਾਂ ਕਿ ਅੱਜ ਸੁਪਰੀਮ ਕੋਰਟ ਦਾ ਡਿਸੀਜ਼ਨ ਆਇਆ ਉਹਨੂੰ ਲੈ ਕੇ? ਦੇਖੋ ਗੁਰਪ੍ਰੀਤ ਜੀ, ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਦਾਲਤਾਂ ਇਹ ਦੇਖਦੀਆਂ ਹੈ ਕਿ ਸਾਡੇ ਫੈਸਲੇ ਦੇ ਨਾਲ ਪਹਿਲੀ ਗੱਲ ਤਾਂ ਇਹ ਹੈ ਕਿ ਅਮਨ ਕਾਨੂੰਨ ਦੀ ਵਿਵਸਥਾ ਭੰਗ ਨਾ ਹੋ, ਕਿਉਂਕਿ ਅਦਾਲਤਾਂ ਨੂੰ ਇਹ ਪਤਾ ਹੈ ਕਿ ਜੇਕਰ ਇਸ ਤਰ੍ਹਾਂ ਦਾ ਮਾਹੌਲ ਪੈਨਿਕ ਮਾਹੌਲ ਜਿਹੜਾ ਪਹਿਲਾਂ ਹੀ ਕ੍ਰੀਏਟ ਕਰ ਦਿੱਤਾ ਗਿਆ, ਜਿਹਦੇ ਮੱਦੇਨਜ਼ਰ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਦਖਲ ਦੇਣਾ ਪਿਆ, 150 ਕੰਪਨੀਆਂ ਮੰਗੀਆਂ ਹਰਿਆਣੇ ਨੇ, 35 ਕੰਪਨੀਆਂ ਦਿੱਤੀਆਂ, 45 ਪੰਜਾਬ ਨੂੰ ਦੇ ਦਿੱਤੀਆਂ, ਇੰਟਰਸਟੇਟ ਨਾਕੇ ਲਾ ਦਿੱਤੇ ਗਏ, ਔਰ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਪੰਜਾਬ ਦੇ ਔਰ ਹਰਿਆਣੇ ਦੇ ਉਹਨਾਂ ਦੀ ਵੀਡੀਓ ਕਾਨਫਰੰਸ ਚੀਫ ਸੈਕਟਰੀ ਸਾਹਿਬ ਕਰ ਰਹੇ ਜੀ। ਮੈਂ ਤੁਹਾਨੂੰ ਮਾੜਾ ਜਿਹਾ ਇੱਥੇ ਰੋਕਣਾ ਚਾਹੂੰਗਾ, ਮੇਰਾ ਖਿਆਲ ਤੁਸੀਂ ਮੈਨੂੰ ਦਰੁਸਤ ਕਰਿਓ ਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਕੰਪਨੀਆਂ ਬਾਹਰੋਂ ਸਟੇਟ ਤੋਂ ਯਾਨੀ ਕਿ ਸਟੇਟ ਵੱਲੋਂ ਸੈਂਟਰ ਤੋਂ ਮੰਗਵਾਈਆਂ ਜਾਂਦੀਆਂ ਨੇ, ਮੇਰਾ ਖਿਆਲ ਉਹਦਾ ਜਿਹੜਾ ਖਰਚਾ ਹੈ ਉਹ ਸਟੇਟ ਨੂੰ ਭਰਨਾ ਪੈਂਦਾ। ਬਿਲਕੁਲ ਜੀ, ਇਹਦਾ ਮਤਲਬ ਕਿ ਜਿੰਨੇ ਦਿਨ ਵੀ ਉਹ ਕੰਪਨੀ ਪੰਜਾਬ 'ਚ ਰਹਿਣਗੀਆਂ, ਹਾਲਾਂਕਿ ਉਹਨਾਂ ਨੇ ਸਿਕਿਉਰਿਟੀ ਕਿਹਦੀ ਕਰਨੀ ਹੈ ਜਾਂ ਉਹ ਕਿਹਦਾ ਕਰਕੇ ਇਸ਼ੂ ਬਣ ਰਿਹਾ, ਉਹਦਾ ਖਰਚਾ ਜਾਂ ਉਹਦਾ ਜਿਹੜਾ ਕਹਿ ਲਓ ਦਬਾਅ ਹੈ ਉਹ ਸਟੇਟ ਦੇ ਖਜ਼ਾਨੇ 'ਤੇ ਪਏਗਾ। ਜਿੱਦਾਂ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਖਜ਼ਾਨਾ ਅੱਗੇ ਹੀ ਤੁਹਾਨੂੰ ਪਤਾ ਕੀ ਹੈ। ਬਿਲਕੁਲ ਜੀ, ਆ ਪਿਛਲੇ 5 ਮਹੀਨੇ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਲੰਘੀਆਂ ਅਤੇ ਚੋਣ ਕਮਿਸ਼ਨ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਦੇਖੋ ਕਿ ਕਿੰਨਾ ਖਰਚਾ ਹੋਇਆ, 350 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਤੇ ਭਾਰ ਪਿਆ, ਉਹਦੇ 'ਚ 150 ਕਰੋੜ ਰੁਪਈਆ ਜਿਹੜਾ ਹੈਗਾ ਪੈਰਾਮਿਲਟਰੀ ਫੋਰਸਿਸ ਦਾ ਜੀ। ਸੋ ਇਹ 5 ਦਿਨਾਂ ਦੇ ਵਿੱਚ ਜਿਹੜੇ ਰਹਿਣਗੇ ਉਹਨਾਂ ਦੇ ਰੋਟੀ ਪਾਣੀ ਦਾ, ਉਹਨਾਂ ਨੂੰ ਗੱਡੀਆਂ, ਹੁਣ ਤੁਸੀਂ ਦੇਖੋ ਪੰਚਕੂਲਾ ਦੇ ਵਿੱਚ ਜਿੰਨੇ ਸਰਕਾਰੀ ਅਧਿਕਾਰੀ ਸਨ, ਪੁਲਿਸ ਤੋਂ ਸਿਵਲ ਪ੍ਰਸ਼ਾਸਨ ਦੇ DC SDM ਅਤੇ ਬਾਕੀ ਅਧਿਕਾਰੀਆਂ ਦੀਆਂ ਗੱਡੀਆਂ ਵੀ ਲੈ ਲਈਆਂ ਗਈਆਂ, ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ, ਔਰ ਕਾਰਜਕਾਰੀ ਮੈਜਿਸਟਰੇਟ ਲਗਾ ਦਿੱਤੇ ਗਏ ਨੇ। ਉਹਦਾ ਭਾਵ ਕੀ ਹੈ, ਇੱਕ ਡਿਪਟੀ ਕਮਿਸ਼ਨਰ ਜ਼ਿਲ੍ਹੇ ਦਾ ਔਰ ਇੱਕ SDM, ਉਹਦੇ ਕੋਲ 2 ਅਖਤਿਆਰ ਹੁੰਦੇ ਹੈ ਕਿ ਜੇਕਰ ਕਾਨੂੰਨੀ ਵਿਵਸਥਾ ਭੰਗ ਹੋਣ ਦਾ ਖਦਸ਼ਾ ਹੋਵੇ, ਅਮਨ ਕਾਨੂੰਨ ਦੀ ਜਿਹੜੀ ਵਿਵਸਥਾ ਹੈ ਉਦੋਂ ਉਹਨੂੰ ਖਤਰਾ ਲੱਗੇ ਤਾਂ ਉਹ ਪਹਿਲਾਂ ਲਾਠੀਚਾਰਜ, ਫਿਰ ਉਹ ਅਥਰੂ ਗੈਸ, ਫਿਰ ਤੀਜਾ ਭੀੜ ਨੂੰ ਤਿੱਤਰ ਬਿੱਤਰ ਕਰਨ ਦੇ ਲਈ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ, ਔਰ ਚੌਥਾ ਉਹਨਾਂ ਕੋਲ ਅਧਿਕਾਰ ਇਹ ਹੁੰਦਾ ਹੈ ਕਿ ਫਿਰ ਲਾਸਟ 'ਤੇ ਕਿ ਜਦੋਂ ਪਾਣੀ ਸਿਰ ਤੋਂ ਲੰਘ ਜਾਵੇ ਤਾਂ ਉਹ ਗੋਲੀ ਦੇ ਆਰਡਰ ਦੇ ਸਕਦੇ ਹੈ। ਉਹ ਪਾਵਰ ਹੈ ਜਿਹੜੀ ਉਹ DC ਸਾਹਿਬ ਕੋਲ ਔਰ SDM ਸਾਹਿਬ ਕੋਲ ਹੁੰਦੀ ਹੈ। ਹੁਣ ਇਸ 25 ਅਗਸਤ ਦੇ ਫੈਸਲੇ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਔਰ ਹਰਿਆਣੇ ਦੇ ਵਿੱਚ ਜਿੰਨੇ ਵੀ ਪੰਜਾਬ ਐਜੂਕੇਸ਼ਨ ਸਰਵਿਸ ਦੇ ਚਾਹੇ ਉਹ ਪ੍ਰਿੰਸੀਪਲ ਹੋਣ ਚਾਹੇ ਹਰਿਆਣੇ ਦੇ ਪ੍ਰਿੰਸੀਪਲ ਹੋਣ, ਮੇਰਾ ਕਹਿਣ ਦਾ ਮਤਲਬ ਹੈ ਵੀ ਛੋਟੇ ਜਿਹੜੇ ਗਜ਼ਟਡ ਅਫਸਰ ਨੇ ਜਿਹਨਾਂ ਨੂੰ ਅਸੀਂ ਗਜ਼ਟਡ ਅਫਸਰ ਚੁਣਦੇ ਹਾਂ ਜਾਂ ਲਾਏ ਜਾਂਦੇ ਆ, ਉਹਨਾਂ ਨੂੰ ਇਹ ਕਾਰਜਕਾਰੀ ਮੈਜਿਸਟਰੇਟ ਦਾ ਅਧਿਕਾਰ ਦੇ ਦਿੱਤਾ ਗਿਆ। ਉਹ ਮਾਹੌਲ ਦੇਖਣ, ਪੁਲਿਸ ਦੇ ਕੰਟਰੋਲ ਰੂਮ ਉਹਨਾਂ ਦੇ ਨਾਲ ਜੋੜ ਦਿੱਤੇ ਗਏ ਨੇ, 2 ਕੰਟਰੋਲ ਰੂਮ ਪੰਚਕੂਲਾ ਦੇ DC ਨੇ ਬਣਾਏ ਨੇ, ਇੱਕ 24 ਘੰਟੇ ਕੰਮ ਕਰ ਰਿਹਾ, ਇੱਕ 8 ਘੰਟੇ ਕੰਮ ਕਰ ਰਿਹਾ। ਇੰਟਰਸਟੇਟ ਨਾਕਿਆਂ ਦੀ ਗੱਲ ਹੋ ਚੁੱਕੀ ਹੈ, 2 ਅਧਿਕਾਰੀ ਅਮਿਤਾਭ ਢਿੱਲੋਂ ਅਤੇ ਉਮਾ ਸ਼ੰਕਰ ਉਹਨਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ। ਹਾਈ ਆਪਣਾ CBI ਅਦਾਲਤ ਹੈ ਜਿਹੜੀ, ਉਹਦੇ ਜਾਣ ਵਾਲੇ ਰਸਤੇ ਜਿਹੜੇ Sector 1-2 ਵਾਲੀ ਸੜਕ ਹੈ ਜਾਂ ਉੱਥੇ ਜਿਹੜੇ ਨੇੜੇ ਨੇੜੇ ਕ੍ਰਿਸ਼ਟਾ ਚੌਂਕ ਹੈ, ਇੱਕ ਲਿਬਰਟੀ ਚੌਂਕ ਹੈ, ਉੱਥੇ ਬੈਰੀਕੇਡ ਲਗਾ ਦਿੱਤੇ ਗਏ ਨੇ, ਤਾਰਾਂ ਲਗਾ ਦਿੱਤੀਆਂ ਗਈਆਂ 23 ਸੈਕਟਰ ਦੇ ਵਿੱਚ, ਪੰਚਕੂਲਾ ਦੇ 23 ਸੈਕਟਰ ਦੇ ਵਿੱਚ ਨਾਮ ਚਰਚਾ ਘਰ ਹੈ, ਡੇਰੇ ਦੇ ਜਿਹੜੇ ਪ੍ਰੇਮੀ ਇਕੱਠੇ ਹੁੰਦੇ ਉਹ ਨਾਮ ਚਰਚਾ ਘਰ ਬੋਲਦੇ ਨੇ, ਉੱਥੇ ਅਧਿਆਤਨ ਵਜੋਂ ਪੂਰਾ ਪ੍ਰਬੰਧ ਕਰ ਦਿੱਤਾ ਗਿਆ।
ਕਿ ਉੱਥੋਂ ਜਿਹੜਾ ਡੇਰਾ ਪ੍ਰੇਮੀ ਟਰੈਵਲ ਨਾ ਹੋ ਸਕਣ। ਇੱਕ ਕਿਲੋਮੀਟਰ ਦਾ ਦਾਇਰਾ ਜਿਹੜਾ ਹੈਗਾ ਹੈ ਜਿੱਥੇ ਅਦਾਲਤੀ ਕੰਪਲੈਕਸ ਹੈ ਉੱਥੇ ਕੋਈ ਵਹੀਕਲ ਨਹੀਂ ਜਾਣ ਦੇਣਾ। ਅੱਜ ਰਾਤ ਨੂੰ ਅਤੇ ਕੱਲ੍ਹ ਰਾਤ ਨੂੰ ਇਹ ਟ੍ਰਾਇਲ ਕਰ ਲਿਆ ਜਾਏਗਾ ਕਿ ਜੇਕਰ ਇੰਟਰਨੈਟ ਬੰਦ ਕਰਨ ਦੀ ਕੋਈ ਨੌਬਤ ਆਈ ਤਾਂ ਉਹ ਉੱਥੇ ਬੰਦ ਕਰਨ ਦੀ ਜਿਹੜੀ ਕੰਪਨੀਆਂ ਨਾਲ ਗੱਲਬਾਤ ਹੋ ਚੁੱਕੀ ਹੈ ਕਿ ਇਹਨੇ ਇਹਨੇ ਫੈਸਲਾ ਜਦੋਂ ਆਏਗਾ ਉਦੋਂ ਪੈਨਿਕ ਮਾਹੌਲ ਨਾ ਹੋਵੇ। ਦੂਜੀ ਗੱਲ, ਸੀਸੀਟੀਵੀ ਕੈਮਰੇ ਅਦਾਲਤੀ ਕੰਪਲੈਕਸ ਦੇ ਨੇੜੇ ਜਿਹੜੇ ਪੁਲਿਸ ਨੇ ਲਗਾ ਦਿੱਤੇ ਨੇ, ਪੰਚਕੂਲਾ ਦੇ ਵਿੱਚ ਕਿਉਂਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦਾ ਉਸੇ ਪੈਟਰਨ ਦੇ ਬਣੇ ਆ, ਜਿਹੜੇ ਸੀਸੀਟੀਵੀ ਕੈਮਰੇ ਚਿਰਾਂ ਤੋਂ ਖਰਾਬ ਸੀ ਉਹਨਾਂ ਨੂੰ ਠੀਕ ਕੀਤਾ ਜਾ ਰਿਹਾ। ਪੰਚਕੂਲਾ ਦੇ ਵਿੱਚ ਜਿਹੜੇ ਰੂਲ ਭਰਤੀ ਕੀਤੇ ਗਏ ਸਨ ਪਿਛਲੀ ਸਰਕਾਰ ਨੇ ਉਹਨਾਂ ਦੀਆਂ ਟ੍ਰੇਨਿੰਗ ਚੱਲ ਰਹੀ ਸੀ ਵਾਦੀ, ਉਹਨਾਂ ਨੂੰ ਮਿਲੀ ਨਹੀਂ ਸੀ ਅਜੇ ਉਹਨਾਂ ਨੂੰ ਕੁਝ ਨਾ ਕੁਝ ਜਿੰਨੀ ਟ੍ਰੇਨਿੰਗ ਉਹਨਾਂ ਨੂੰ ਡਾਂਗ ਦੀ ਟ੍ਰੇਨਿੰਗ ਹੈ ਜਾਂ ਕੋਈ ਹੋਰ ਹੈ ਜੂਡੋ ਕਰਾਟੇ ਵਾਲੇ ਜਾਂ ਦੂਜੇ ਸਪੋਰਟਸ ਵਾਲੇ ਉਹਨਾਂ ਨੂੰ ਬਿਨਾਂ ਵਰਦੀਆਂ ਤੋਂ ਕਹਿ ਦਿੱਤਾ ਗਿਆ ਕਿ ਤੁਸੀਂ ਆ ਜਾਓ। ਜੀ ਮੈਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਰੋਕਣਾ ਚਾਹੂੰਗਾ ਕਿ ਜਿਸ ਹਿਸਾਬ ਨਾਲ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਜੀ, ਇਸ ਹਿਸਾਬ ਨਾਲ ਚੱਬਾ ਸਾਹਿਬ ਤੁਸੀਂ ਜ਼ਰੂਰ ਰਹਿਣਾ ਕਰੇ ਦੇ ਵਿੱਚ, ਮੰਨ ਲਓ ਕਿ ਵੀ ਤੁਸੀਂ ਜਿਸ ਜਗ੍ਹਾ 'ਤੇ ਰਹਿੰਦੇ ਹੋ ਉਹਦੇ ਕੋਲ ਅਦਾਲਤ ਹੋਵੇ, ਤੁਹਾਡਾ ਕੋਈ ਲੈਣਾ ਦੇਣਾ ਨਹੀਂ, 15 ਸਾਲ ਮੰਨ ਲਓ 14 ਸਾਲ ਦਾ ਇੱਕ ਬੱਚਾ ਤੁਹਾਡੇ ਘਰ 'ਚ ਹੈ, ਉਹਦੇ ਜੰਮਣ ਤੋਂ ਹੀ ਸਾਲ ਪਹਿਲਾਂ ਦਾ ਇੱਕ ਕੇਸ ਲਾਗਲੀ ਅਦਾਲਤ 'ਚ ਚੱਲ ਰਿਹਾ ਹੈ, ਅਤੇ ਉਹ ਜਿਹੜਾ ਕੇਸ ਹੈ ਉਹਦੇ ਉਹਦਾ ਫੈਸਲਾ ਹੋਣਾ ਨਾ, ਉਸ ਜਵਾਬ ਨੂੰ ਪਤਾ ਹੀ ਨਹੀਂ ਉਹਦੇ ਜੰਮਣ ਤੋਂ ਪਹਿਲਾਂ ਦਾ ਕੇਸ ਹੈ, ਉਹ ਜਦੋਂ ਉੱਥੇ ਮਾਹੌਲ ਚਾਲ ਦੇਖਦਾ ਹੋਊਗਾ ਕਿ ਆਸ ਪਾਸ ਮੇਰੇ ਕੀ ਮਾਹੌਲ ਚੱਲ ਰਿਹਾ ਹੈ ਜਾਂ ਇੰਨੀ ਸਿਕਿਉਰਿਟੀ ਇੰਨੀ ਪੁਲਿਸ ਫੋਰਸਿਸ ਜਾਂ ਜਿਸ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਹੈ ਕਿ ਜਿੱਦਾਂ ਪ੍ਰੇਮੀਆਂ ਵੱਲੋਂ ਵਾਰ ਵਾਰ ਕਿਹਾ ਜਾਂਦਾ ਕਿ ਜੇ ਸਾਡੇ ਪਿਤਾ ਜੀ ਨੂੰ ਕੁਛ ਹੋਇਆ ਤਾਂ ਅਸੀਂ ਇੱਦਾਂ ਕਰ ਦਿਆਂਗੇ ਅਸੀਂ ਉੱਦਾਂ ਕਰ ਦਿਆਂਗੇ, ਇਹ ਜੋ ਕੁਛ ਵੀ ਜਿੱਦਾਂ ਦਾ ਵੀ ਇਹ ਤਾਣਾ ਬਾਣਾ ਹੈ ਜਾਂ ਜੋ ਕੁਛ ਵੀ ਉਹ ਮਾਹੌਲ ਹੈ, ਤੁਸੀਂ ਆਪ ਥੋੜ੍ਹਾ ਜਿਹਾ ਮੈਨੂੰ ਮਹਿਸੂਸ ਕਰਕੇ ਜਾਂ ਦੱਸਣ ਦੀ ਕੋਸ਼ਿਸ਼ ਕਰਿਓ ਕਿ ਜੇ ਮੰਨ ਲਓ ਆਪਾਂ ਘਰ ਦੇ ਅੰਦਰ ਆ ਜਾਂ ਉੱਥੇ ਕੋਈ ਰੋਡ 'ਤੇ ਬੰਦਾ ਦੁਕਾਨ ਕਰਦਾ ਤਾਂ ਉਹਦੇ ਮਨ 'ਤੇ ਕੀ ਅਸਰ ਹੁੰਦਾ ਹੋਊਗਾ, ਐਂਡ ਭਾਰਤ ਦੇ ਨਿਜ਼ਾਮ ਨੂੰ ਕਾਨੂੰਨ ਨੂੰ ਅਤੇ ਸਾਰੇ ਪ੍ਰਸ਼ਾਸਨਿਕ ਪ੍ਰਬੰਧਾਂ ਨੂੰ ਦੇਖ ਕੇ ਉਹ ਕੀ ਮਹਿਸੂਸ ਕਰਦਾ ਹੋਊਗਾ ਕਿ ਮੁਲਕ ਕਿਸ ਪਾਸੇ ਜਾ ਰਿਹਾ। ਜੀ ਬਿਲਕੁਲ ਗੁਰਪ੍ਰੀਤ ਜੀ, ਦੇਖੋ ਆਪਾਂ ਇੱਥੇ ਗੱਲ ਕਰਦੇ ਹਾਂ ਮਾਨਸਿਕਤਾ ਦੀ। ਜੀ ਮਾਨਸਿਕਤਾ ਖਾਸ ਕਰਕੇ ਤੁਸੀਂ ਬਿਲਕੁਲ ਠੀਕ ਹੈ ਕਿ ਉਸ ਬੱਚੇ ਦੀ ਜਿਹਨੇ ਇਸ ਉਮਰ 'ਚ ਆਪਣੇ 15 ਸਾਲਾਂ ਦੇ ਵਿੱਚ ਆਪਣਾ ਜਵਾਨ ਹੋਇਆ ਟੀਨੇਜ 'ਤੇ ਆਇਆ, ਪਰ ਇਹ ਮੁਕੱਦਮਾ ਉਦੋਂ ਤੋਂ ਪਹਿਲਾਂ ਦਾ ਚੱਲ ਰਿਹਾ, ਕਿਤੇ ਉਹਨੇ ਅਖਬਾਰਾਂ 'ਚ ਜਾਂ ਕਿਤੇ ਕਿਤਾਬਾਂ 'ਚ ਕਿਤੇ ਰਸਾਲਿਆਂ 'ਚ ਪੜਿਆ ਹੋਊਗਾ ਵੀ ਕਰਫਿਊ ਲੱਗਦਾ ਹੁੰਦਾ, ਦਹਿਸ਼ਤ ਹੁੰਦੀ ਹੈ, ਔਰ ਉਹ ਚੀਜ਼ ਜਿਹੜੀ ਹੈ ਅੱਜ ਉਹਦੇ ਸਾਹਮਣੇ ਉਹਦੇ ਘਰ ਦੇ ਆਲੇ ਦੁਆਲੇ ਉਹਦੇ ਆਸੇ ਪਾਸੇ ਵਾਪਰ ਰਹੀ ਹੈ। ਔਰ ਸਭ ਤੋਂ ਵੱਡੀ ਇਹਦੇ 'ਚ ਜਿਹੜੀ ਮੈਂ ਗੱਲ ਕਰਨੀ ਚਾਹੂੰਗਾ ਜੀ, ਇਹ ਜੋ ਮਾਹੌਲ ਸਿਰਜਿਆ ਜਾ ਰਿਹਾ ਇਹ ਇੱਕ ਐਸੇ ਸੈਕਟ ਵੱਲੋਂ ਜਿਹੜਾ ਕਿ ਆਪਣੇ ਆਪ ਨੂੰ ਅਧਿਆਤਮਿਕ ਅਤੇ ਧਾਰਮਿਕ ਸੈਕਟ ਕਹਿੰਦਾ, ਜਿਹੜਾ ਮੰਨਦਾ ਹੈ ਕਿ ਇਹ ਉਹਨਾਂ ਦਾ ਇੱਕ ਵੱਖਰਾ ਪ੍ਰਭੂ ਦੀ ਭਗਤੀ ਕਰਨ ਦਾ ਇੱਕ ਚਰਚਾ ਦਾ ਨਾਮ ਚਰਚਾ ਕਰਨ ਦਾ ਢੰਗ ਹੈ। ਜੇ ਅਸੀਂ ਅਧਿਆਤਮਿਕ ਗੱਲ ਕਰੀਏ ਤਾਂ ਕੋਈ ਵੀ ਧਰਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਉਹ ਇਹੋ ਜਿਹਾ ਮਾਹੌਲ ਇਹੋ ਜਿਹੀ ਦਹਿਸ਼ਤ ਕ੍ਰੀਏਟ ਕਰੇ ਦੂਸਰੇ ਆਮ ਪਬਲਿਕ ਦੇ ਲਈ। ਸਰਕਾਰ ਦੇ ਅੱਗੇ ਹੀ ਜਿਹੜਾ ਇੰਨਾ ਪੈਸਾ ਸੁਰੱਖਿਆ ਫੋਰਸਾਂ ਦੇ ਜਾਂ ਦੂਸਰੇ ਖਰਚਿਆਂ ਦੇ ਕਰ ਰਹੀ ਹੈ, ਉਹ ਵੀ ਕਿਤੇ ਨਾ ਕਿਤੇ ਆਖਰਕਾਰ ਜਾ ਕੇ ਲੋਕਾਂ ਦੀ ਪਾਕਟ 'ਚ ਰਿਹਾ ਜਿਹੜੇ ਟੈਕਸ ਹੀ ਭਰੇ ਸੀ। ਇੱਕ ਪਾਸੇ ਸਾਡੇ ਪੈਸੇ ਸਾਡੇ ਲੈ ਕੇ ਅਤੇ ਇਹਨਾਂ ਦੀ ਸੁਰੱਖਿਆ 'ਤੇ ਲਾਏ ਜਾ ਰਹੇ ਨੇ, ਦੂਜੇ ਪਾਸੇ ਸਾਨੂੰ ਇਹ ਮਾਹੌਲ ਦਿਖਾਇਆ ਜਾ ਰਿਹਾ ਜਿਹੜਾ ਵੀ ਕਿਸੇ ਵੀ ਤਰ੍ਹਾਂ ਦੀ ਸਾਡੀ ਯੰਗ ਜਨਰੇਸ਼ਨ ਦੇ ਲਈ ਸਾਡੇ ਬੱਚਿਆਂ ਦੇ ਲਈ ਬਿਲਕੁਲ ਵੀ ਢੁਕਵਾਂ ਨਹੀਂ, ਕਿਸ ਤਰ੍ਹਾਂ ਦੀ ਛਾਪ ਉਹਨਾਂ ਦੇ ਮਨ 'ਤੇ ਛੱਡੇਗਾ ਇਹ ਬਹੁਤ ਸਾਲਾਂ ਤੱਕ ਅਮਿਟ ਰਹੇਗੀ। ਔਰ ਇਸ ਕਰਕੇ ਸਭ ਤੋਂ ਵੱਡੀ ਜ਼ਿੰਮੇਵਾਰੀ ਅੱਜ ਡੇਰਾ ਪ੍ਰੇਮੀ ਡੇਰੇ ਵਾਲਿਆਂ ਦੀ ਹੈ ਕਿ ਇਸ ਮਾਹੌਲ ਨੂੰ ਸਹਿਜ ਨਾਲ ਲੈਣ, ਦੇਸ਼ ਦੇ ਕਾਨੂੰਨ ਨੂੰ ਸਹਿਜ ਨਾਲ ਲੈਣ, ਉਹਨੂੰ ਆਪਣੇ ਉਂਗਲਾਂ 'ਤੇ ਆਪਣੇ ਰਿਮੋਟ ਦੇ ਨਾਲ ਚਲਾਉਣ ਦੀ ਕੋਸ਼ਿਸ਼ ਨਾ ਕਰਨ, ਔਰ ਇਸ ਨੂੰ ਸਾਰਥਕ ਕਰਨ ਕਿ ਉਹ ਇੱਕ ਧਾਰਮਿਕ ਸੈਕਟ ਨੇ ਔਰ ਤੇਰਾ ਪਾਣਾ ਮਿੱਠਾ ਲਾਗੇ ਦੇ ਅਨੁਸਾਰ ਇਸ ਚੀਜ਼ ਨੂੰ ਮੰਨਣ, ਜੋ ਜਿਸ ਤਰ੍ਹਾਂ ਦਾ ਵੀ ਫੈਸਲਾ ਆਉਂਦਾ ਉਹਨੂੰ ਸਿਰ ਮੱਥੇ ਅਪਣਾਉਣ, ਇਹੋ ਜਿਹਾ ਮਾਹੌਲ ਨਾ ਕ੍ਰੀਏਟ ਕਰਨ ਕਿਉਂਕਿ ਇਹਦੇ ਵਿੱਚ ਉਹਨਾਂ ਦੇ ਆਪਣੇ ਬੱਚੇ ਵੀ ਸਫ਼ਰ ਕਰ ਰਹੇ ਨੇ, ਉਹਨਾਂ ਦੇ ਆਪਣੇ ਪਰਿਵਾਰਕ ਮੈਂਬਰ ਵੀ ਸਫ਼ਰ ਕਰ ਰਹੇ ਨੇ। ਜੇ ਉਹਨਾਂ ਬੱਚਿਆਂ ਨੇ ਜਿਹੜੇ ਦੂਸਰੇ ਆਮ ਪਬਲਿਕ ਦੇ ਨੇ ਉਹਨਾਂ ਨੇ ਤਾਂ ਕਿ ਮਾਹੌਲ ਨਹੀਂ ਵੇਖਿਆ, ਤਾਂ ਡੇਰਾ ਪ੍ਰੇਮੀਆਂ ਦੇ ਜਾਂ ਉਹ ਜਿਹੜੇ ਉਹਨਾਂ ਦੇ ਫੋਲੋਅਰਸ ਨੇ ਉਹਨਾਂ ਦੇ ਬੱਚਿਆਂ ਨੇ ਵੀ ਇਹੋ ਜਿਹਾ ਮਾਹੌਲ ਨਹੀਂ ਦੇਖਿਆ, ਉਹ ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਇਹ ਸਾਰਿਆਂ ਸਾਰੇ ਵਿੱਚ ਸਾਹਮਣੇ ਆ ਰਿਹਾ ਹੈਗਾ ਕਿ ਇਹ ਮਾਹੌਲ ਨੂੰ ਆਪਾਂ ਨੂੰ ਕੰਟਰੋਲ ਕਰਨ ਦੇ ਲਈ ਸਿਆਣਪ ਜਿਹੜੀ ਹੈ ਇਹ ਡੇਰਾ ਪ੍ਰੇਮੀਆਂ ਦੇ ਹੀ ਜ਼ਿੰਮੇਵਾਰੀ ਜਾਂਦੀ ਹੈ ਕਿ ਇਸ ਤੋਂ ਲੋਕਾਂ ਦੀ ਮਾਨਸਿਕਤਾ ਅਤੇ ਬੱਚਿਆਂ ਦੀ ਮਾਨਸਿਕਤਾ ਨੂੰ ਇਸ ਤਰ੍ਹਾਂ ਖਰਾਬ ਨਾ ਹੋਣ ਦੇ ਜਿਹੜੇ ਚਿਹਰਾ ਤੱਕ ਜਿਹੜੀ ਠੀਕ ਨਾ ਹੋ ਸਕੇ। ਬਿਲਕੁਲ ਸਹੀ ਕਿਹਾ ਤੁਸੀਂ, ਮੈਂ ਬੇਟਾ ਸਾਹਿਬ ਇੱਥੇ ਜ਼ਰੂਰ ਐਡ ਆਨ ਕਰਨਾ ਚਾਹੁੰਦਾ ਹਾਂ, ਤੁਸੀਂ ਮੈਨੂੰ ਦੁਰਸਤ ਕਰਿਓ ਕਿ ਜਿਵੇਂ ਆਪਾਂ ਹੁਣ ਜੇ ਗੁਰਮੀਤ ਰਾਮ ਰਹੀਮ ਇਨਸਾਨ ਉਹਨਾਂ ਦੀ ਗੱਲ ਕਰਦੇ ਹਾਂ, ਉਹ ਏਡੇ ਵੱਡੇ ਡੇਰੇ ਦੇ ਮੁਖੀ ਨੇ, ਉਹਨਾਂ ਦੇ ਇੰਨੇ ਵੱਡੇ ਫੋਲੋਅਰਸ ਨੇ, ਇੰਨੇ ਲੋਕ ਉਹਨਾਂ ਦੀ ਗੱਲ ਮੰਨਦੇ ਨੇ, ਮੇਰੇ ਖਿਆਲ ਨਾਲ ਜਦੋਂ ਉਹ ਪ੍ਰਭੂ ਨਾਲ ਜੁੜਨ ਦੀਆਂ ਗੱਲਾਂ ਕਰਦੇ ਨੇ, ਪਰਮਾਤਮਾ ਨਾਲ ਜੁੜਨ ਦੀਆਂ ਗੱਲਾਂ ਕਰਦੇ, ਤਾਂ ਬੜਾ ਨੈਚੁਰਲ ਹੈ, ਆਮ ਵਰਤਾਰਾ ਹੈ ਕਿ ਉਹਨਾਂ ਦੇ ਜਹਿਨ ਦੇ ਵਿੱਚ ਵੀ ਹੋਊਗਾ ਕਿ ਜੋ ਪਰਮਾਤਮਾ ਨੇ ਕਰਨਾ ਉਹ ਸਹੀ ਕਰਨਾ, ਜੇ ਮੈਂ ਸੱਚਾ ਹਾਂ ਤਾਂ ਉਹ ਤਾਂ ਕੋਈ ਦੁਨੀਆ ਦੁਨਿਆਵੀ ਅਦਾਲਤ ਨੇ ਫੈਸਲਾ ਹੀ ਨਹੀਂ ਕਰ ਸਕਦੀ ਕਿ ਉਹਦੇ ਨਾਲ ਕੁਛ ਗਲਤ ਹੋ ਜਾਵੇ।
ਸੋ ਮੇਰੇ ਖਿਆਲ ਨਾਲ ਉਹਨਾਂ ਨੂੰ ਖੁਦ ਸਾਹਮਣੇ ਆ ਕੇ ਨਹੀਂ ਇਹ ਚੀਜ਼ ਕਰਨੀ ਚਾਹੀਦੀ ਕਿ ਵੀ ਹਾਂਜੀ ਜੋ ਵੀ ਡਿਸੀਜਨ ਹੋਏਗਾ ਇਹ ਦੁਨਿਆਵੀ ਅਦਾਲਤਾਂ ਕੁਝ ਨਹੀਂ ਕਰ ਸਕਦੀਆਂ, ਜੋ ਪਰਮਾਤਮਾ ਦੀ ਰਜ਼ਾ ਹੈ ਵਾਪਰਨਾ ਉਹੀ ਹੈ। ਸੋ ਮੇਰੇ ਖਿਆਲ ਨਾਲ ਉਹਦੇ ਨਾਲ ਇੱਕ ਤਾਂ ਜਿਹੜੀ ਪੈਨਿਕ ਸਿਚੁਏਸ਼ਨ ਹੈ ਉਹ ਕੰਟਰੋਲ 'ਚ ਆਊਗੀ, ਜਿਹੜਾ ਜਿਹੜੀ ਅਦਾਲਤ ਹੈ ਉਹਨੂੰ ਆਪਣਾ ਕੰਮ ਸੌਖਾ ਆਸਾਨ ਤਰੀਕੇ ਨਾਲ ਕਰਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਊਗੀ। ਅਤੇ ਵੱਡੀ ਗੱਲ ਜਿਹੜੀ ਮੇਰੇ ਖਿਆਲ ਨਾਲ ਇਹ ਹੋਣ ਵਾਲੀ ਉਹ ਹੈ ਕਿ ਭਾਰਤ ਦੀ ਕਾਨੂੰਨ ਵਿਵਸਥਾ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਵਾਸ ਆਮ ਲੋਕਾਂ ਨੂੰ, ਜਿਹੜੇ ਬੰਦੇ ਦੀ ਕਈ ਵਾਰ ਅਦਾਲਤਾਂ ਤੱਕ ਪਹੁੰਚ ਵੀ ਨਹੀਂ ਹੁੰਦੀ, ਉਹਦਾ ਵਿਸ਼ਵਾਸ ਜੁੜੂਗਾ। ਕੀ ਕਹਿੰਦੇ ਗੱਲ ਤੁਸੀਂ? ਬਿਲਕੁਲ ਗੁਰਪ੍ਰੀਤ ਜੀ, ਸਾਫ਼ ਤੌਰ 'ਤੇ ਜਾਂ ਹੋਣਾ ਤਾਂ ਇਹੀ ਚਾਹੀਦਾ ਜਿਹੜਾ ਕੁਛ ਤੁਸੀਂ ਕਿਹਾ, ਔਰ ਸਾਰਿਆਂ ਨੂੰ ਚੰਗਾ ਵੀ ਇਹੀ ਲੱਗਦਾ। ਲੇਕਿਨ ਹਾਲਾਤ ਕੀ ਹੈ? ਹਾਲਾਤ ਇਹ ਹੈ ਕਿ ਜਦੋਂ ਅਸੀਂ ਰਾਜਨੀਤੀ ਨੂੰ ਧਰਮ ਦੇ ਨਾਲ ਜੋੜਦੇ ਹਾਂ ਤਾਂ ਉਦੋਂ ਬਹੁਤ ਸਾਰੇ ਜਿਹੜੇ ਇਹਨਾਂ ਦੇ ਪੈਰੋਕਾਰ ਹੁੰਦੇ ਨੇ ਉਹ ਵੱਖ ਵੱਖ ਰਾਜਨੀਤਿਕ ਆਗੂਆਂ ਦੇ ਨਾਲ ਉਹਨਾਂ ਦਾ ਮੇਲ ਮਿਲਾਪ ਹੁੰਦਾ। ਉਹ ਇਹ ਸੋਚਦੇ ਨੇ ਕਿ ਅਸੀਂ ਤੁਹਾਡੀ ਮਦਦ ਕੀਤੀ ਸੀ ਅਤੇ ਤੁਸੀਂ ਹੁਣ ਸਾਡੀ ਮਦਦ ਕਰੋ, ਇੱਕ ਗੱਲ ਤਾਂ ਇਹ ਜੀ। ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਡੇ ਇਕੱਠ ਹੁੰਦੇ ਹੈ ਸਿਆਸੀ ਆਗੂਆਂ ਦੀਆਂ ਨਜ਼ਰਾਂ ਵੀ ਉੱਥੇ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿੱਤ ਹਾਰ ਦਾ ਜਿਹੜਾ ਤਵਾਜ਼ਨ ਹੈ ਉਹ ਇਹਨਾਂ ਲੋਕਾਂ ਨੇ ਕਰਨਾ। ਉਹ ਪਹਿਲਾਂ 5 ਸਾਲ ਉਹਨਾਂ ਦੇ ਕੰਮ ਕਰਦੇ ਆ ਅਤੇ ਇੱਕ ਦਿਨ ਵਾਸਤੇ ਇਹਨਾਂ ਨੂੰ ਵਰਤਦੇ ਆ। ਔਰ ਪਿੱਛੇ ਤੁਸੀਂ ਦੇਖਿਆ ਹੀ ਹੋਣਾ ਇਹ ਜੱਗ ਜ਼ਾਹਰ ਗੱਲ ਹੈ ਕਿ ਜਦੋਂ BJP ਦੀ ਸਰਕਾਰ ਕੇਂਦਰ 'ਚ ਬਣਦੀ ਹੈ ਤਾਂ ਡੇਰਾ ਮੁਖੀ ਜਿਹੜੇ ਉਹ ਖੁਦ ਵਿਕਟਰੀ ਦਾ ਨਿਸ਼ਾਨ ਬਣਾ ਕੇ ਅਤੇ ਆਪਣੇ ਵੋਟ ਦੇ ਜਿਹੜੀ ਉਂਗਲ ਦਾ ਨਿਸ਼ਾਨ ਦਿਖਾ ਕੇ ਉਹ ਇਹ ਦੱਸਦੇ ਆ ਕਿ ਮੈਂ ਵੋਟ ਦਾ ਇਸਤੇਮਾਲ ਕੀਤਾ ਹੈ। ਅਤੇ ਭਾਵੇਂ ਜਨਤਕ ਤੌਰ ਦੇ ਉੱਤੇ ਉਹਨਾਂ ਨੇ ਮੰਨਿਆ ਕਿ ਅਸੀਂ ਸੱਤਾਧਾਰੀ ਪਾਰਟੀ ਦੀ ਮਦਦ ਕੀਤੀ ਜੀ। ਹੁਣ ਹਾਲਾਤ ਕੀ ਨੇ? ਹੁਣ ਇਹ ਚਾਹੀਦਾ ਲੇਕਿਨ ਨਹੀਂ ਹੋ ਰਿਹਾ। ਇਸੇ ਕਰਕੇ ਅਸੀਂ ਆਮ ਜਿਹੜਾ ਬੰਦਾ ਆਮ ਵਿਅਕਤੀ ਹੈ ਉਹ ਵੀ ਸੋਚਦਾ ਹੈ ਕਿ ਸਾਡੇ 'ਤੇ ਜੇ ਕੋਈ ਔਖਾ ਟਾਈਮ ਆ ਗਿਆ ਅਸੀਂ ਕਿਸੇ ਜਥੇਬੰਦੀ ਨਾਲ ਜੁੜੀਏ, ਕਿਉਂਕਿ ਸਾਡੇ ਨਾਲ ਕੋਈ 4 ਬੰਦੇ ਖੜ੍ਹਨ ਵਾਲੇ ਹੋਣ। ਜਿਹੜਾ ਬੰਦਾ ਸ਼ਰੀਫ ਹੈ, ਇਮਾਨਦਾਰ ਹੈ, ਜਿਹਦਾ ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ, ਉਹਦੇ ਮਗਰ ਕੋਈ ਨਹੀਂ ਜਾਂਦਾ। ਇੱਕ ਗੱਲ ਤਾਂ ਇਹ, ਦੂਜੀ ਗੱਲ ਇਹ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨੂੰ ਰੋਕਿਆ ਜਾ ਸਕਦਾ ਸੀ। ਹੁਣ ਤੁਸੀਂ ਦੇਖੋ ਕਈ ਲੋਕਾਂ ਨੇ ਆਪਣੀਆਂ ਵਿਆਹ ਸ਼ਾਦੀ ਦੀਆਂ ਤਰੀਕਾਂ ਬਦਲ ਦਿੱਤੀਆਂ, ਸਿੱਖਿਆ ਸੰਸਥਾਵਾਂ ਦੇ ਵਿੱਚ ਹੋਣ ਵਾਲੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ। ਜਿਹੜੇ ਸਾਡੇ ਪ੍ਰਵਾਸੀ ਭਾਰਤੀ ਨੇ ਜਿਨ੍ਹਾਂ ਨੇ ਆਉਣਾ ਹੈ ਦਿੱਲੀ ਉਤਰਨਾ ਹੈ, ਕਿਉਂਕਿ ਏਅਰਪੋਰਟ ਸਾਡੇ ਪੰਜਾਬ ਦੇ ਇੰਨੇ ਸਾਜ਼ਗਰ ਨਹੀਂ ਕਿ ਸਿੱਧੀਆਂ ਫਲਾਈਟਾਂ ਆਉਣ। ਜਿਹਨਾਂ ਨੇ ਇੱਥੋਂ ਜਿਨ੍ਹਾਂ ਨੇ ਜਾਣਾ ਹੈ ਉਹਨਾਂ ਨੇ ਪੰਜਾਬ ਵਾਲੇ ਨੇ ਤੁਹਾਨੂੰ ਪਤਾ ਹਰਿਆਣੇ ਵਿੱਚੋਂ ਨਹੀਂ ਭੁੱਖ ਕੇ ਜਾਣਾ। ਬਿਲਕੁਲ, ਅਸੀਂ ਨੇੜੇ ਹੈ ਮਾਲਵੇ ਦੇ, ਔਰ ਮਾਲਵੇ ਦੇ ਵਿੱਚ ਡੇਰਾ ਪ੍ਰੇਮੀ ਸਭ ਤੋਂ ਜ਼ਿਆਦਾ ਨੇ। ਅੱਜ ਲੋਕ ਟੈਲੀਫੋਨ ਕਰਕੇ ਇੱਕ ਦੂਜੇ ਨੂੰ ਪੁੱਛ ਰਹੇ ਨੇ ਕਿ ਮੈਂ ਜਾਂ ਦਿੱਲੀ ਜਾਣਾ ਹੈ ਜਾਂ ਮੈਂ ਇੱਧਰ ਜਾਣਾ ਹੈ ਅਤੇ ਮੈਂ ਕਿਵੇਂ ਕਰਾਂ। ਜੇ ਤੁਸੀਂ ਤੁਹਾਡੀ ਇੱਛਾ ਸ਼ਕਤੀ ਹੈ ਜਾਣ ਦੀ, ਤੁਹਾਡੇ ਪਰਿਵਾਰਕ ਮੈਂਬਰ ਆ ਉਹ ਕਹਿਣਗੇ ਨਹੀਂ ਤੁਸੀਂ ਨਹੀਂ ਜਾਣਾ। ਔਰ ਤੁਹਾਡਾ ਹਰ ਬੰਦਾ ਰੋਜ਼ੀ ਰੋਟੀ ਦਾ ਆਪਣਾ ਸਾਧਨ ਰੱਖਦਾ, ਉਹਦਾ ਕਿੰਨਾ ਨੁਕਸਾਨ ਹੋ ਰਿਹਾ। ਦੂਜੀ ਗੱਲ ਇਹ ਹੈ ਕਿ ਡੇਰਾ ਪ੍ਰੇਮੀ ਉੱਥੇ ਪਹੁੰਚ ਚੁੱਕੇ ਨੇ 70,000 ਦੇ ਕਰੀਬ, ਜਿਹੜਾ ਸਰਕਾਰੀ ਅੰਕੜਾ ਦੱਸਦਾ। ਪੁਲਿਸ ਵੀ ਪਹੁੰਚ ਚੁੱਕੀ ਹੈ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਉਹਨਾਂ ਦੇ ਰੋਟੀ ਪਾਣੀ ਦਾ ਪ੍ਰਬੰਧ। ਜਦੋਂ ਮੁਕਤਸਰ ਦੇ ਵਿੱਚ ਮੇਲਾ ਮਾਘੀ ਲੱਗਦਾ ਹੈ ਤਾਂ ਜਿਹੜਾ ਵੀ ਡਿਪਟੀ ਕਮਿਸ਼ਨਰ ਉੱਥੇ ਤਾਇਨਾਤ ਹੁੰਦਾ ਹੈ ਉਹਨੂੰ ਪਤਾ ਹੁੰਦਾ ਹੈ ਵੀ 2 ਦਿਨਾਂ ਦੇ ਵਿੱਚ 2-3 ਲੱਖ ਸੰਗਤ ਇੱਥੇ ਆਉਣੀ ਹੈ। ਉਹਦੇ ਲਈ ਤੁਹਾਨੂੰ ਪਤਾ ਹੈ ਵੀ ਸਾਡਾ ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ, ਉਹਨਾਂ ਦੇ ਹੋਰ ਕਈ ਸਿਸਟਮ ਦਾ ਪ੍ਰਬੰਧ ਕਰਨਾ ਪੈਂਦਾ ਹੈ। ਮਤਲਬ ਮੈਂ ਵਿਵਸਥਾ ਪੂਰੀ ਤਰ੍ਹਾਂ ਗੜਬੜਾ ਜਾਂਦੀ ਹੈ। ਆਪ ਕੁੱਲ ਮਿਲਾ ਕੇ ਆਪਾਂ ਇਹ ਸਮਝ ਸਕਦੇ ਹਾਂ ਕਿ ਜੋ ਕੁਛ ਵੀ ਵਾਪਰ ਰਿਹਾ ਹੈ ਇਹਦੇ ਨਾਲ ਆਮ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ। ਜਿੰਨਾ ਕਿਸੇ ਨੇ ਜ਼ਰੂਰੀ ਕੰਮ ਕਰਨ ਦੇ, ਤੁਸੀਂ ਵਿਆਹ ਸ਼ਾਦੀ ਦੀ ਗੱਲ ਕੀਤੀ, ਕੋਈ ਬਿਮਾਰ ਸ਼ਮਾਰ ਹੋ ਗਿਆ, ਕਿਸੇ ਨੇ ਹੋਸਪਿਟਲ ਜਾਣਾ, ਕਿਸੇ ਦਾ ਕੋਆਪਰੇਸ਼ਨ ਹੈ, ਜਿੱਦਾਂ ਬਾਹਰੋਂ ਆਉਣ ਵਾਲੇ ਜਿਹੜੇ ਲੋਕ ਨੇ ਆਪਣੇ NRIs ਨੇ ਉਹਨਾਂ ਨੇ ਕਿਤੇ ਆ ਕੇ ਅਤੇ ਕੋਈ ਵਿਆਹ ਸ਼ਾਦੀ ਹੈ, ਕੋਈ ਇੰਪੋਰਟੈਂਟ ਕੰਮ ਕਰਨਾ, ਕੋਈ ਕੋਰਟ ਕਚਹਿਰੀ ਦਾ ਕੰਮ ਹੈ, ਬਹੁਤ ਕੁਛ ਹੋਏਗਾ ਐਸਾ। ਮੇਰੇ ਖਿਆਲ ਨਾਲ ਉਹ ਸਾਰਾ ਕੁਛ ਦਰਕਿਨਾਰ ਹੋ ਜਾਏਗਾ ਸਿਰਫ ਅਤੇ ਸਿਰਫ ਇੱਕ ਡਿਸੀਜ਼ਨ ਦਾ ਕਰਕੇ, ਕਿਉਂਕਿ ਫੋਲੋਅਰਸ ਇਹ ਕਹਿੰਦੇ ਨੇ ਕਿ ਜੀ ਅਦਾਲਤਾਂ ਜੋ ਮਰਜ਼ੀ ਕਹਿਣ, ਇਹ ਅਸੀਂ ਜੋ ਕਹਿੰਦੇ ਹਾਂ ਉਹ ਸੱਚ ਹੈ। ਮਤਲਬ ਕਿਤੇ ਨਾ ਕਿਤੇ ਇੱਕ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਵੀ ਉਸ ਤਕੜੇ ਦਾ 70-100 ਹੋਣ ਵਾਲੀ ਗੱਲ ਨਜ਼ਰ ਆਉਂਦੀ। ਇੱਕ ਪਾਸੇ ਗੁਰਪ੍ਰੀਤ ਜੀ, ਜੇ ਤੁਸੀਂ ਇਸ ਡੇਰੇ ਮੁਖੀ ਦੇ ਜਿਹੜੇ ਨਿਯਮ ਨੇ ਬਣਾਏ ਇਹਨਾਂ ਨੇ 42-45 ਕਿ ਅਸੀਂ ਆਹ ਭਲਾਈ ਦੇ ਕੰਮ ਕਰਦੇ ਹਾਂ, ਬਿਲਕੁਲ ਠੀਕ ਹੈ, ਉਹ ਕਰਦੇ ਹਾਂ ਭਲਾਈ ਦੇ ਕੰਮ। ਉਹਨਾਂ ਦਾ ਕਈ ਜਗ੍ਹਾ 'ਤੇ ਵਿਸ਼ਵ ਰਿਕਾਰਡ ਵੀ ਹੈ, ਖੂਨਦਾਨ ਕੈਂਪ ਦੇ ਵਿੱਚ, ਹਰਿਆਲੀ ਦੇ ਵਿੱਚ, ਹੋਰ ਵੀ ਕਈ ਕਾਰੋਬਾਰ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ। ਲੇਕਿਨ 42 ਨਿਯਮਾਂ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਅਸੀਂ ਸੱਚ ਬੋਲਣਾ, ਅਸੀਂ ਦੇਸ਼ ਪ੍ਰੇਮ, ਦੇਸ਼ ਭਾਵਨਾ ਅਤੇ ਅਸੀਂ ਸਮਾਜ ਦੇ ਵਿੱਚ ਇੱਕ ਚੰਗਾ ਮਾਹੌਲ ਸਿਰਜਣਾ। ਲੇਕਿਨ ਅੱਜ ਉਹ 42 ਜਿਹੜੇ ਮੈਸੇਜ ਨੇ
ਉਹਨਾਂ ਦੀ ਅਲੰਘਣਾ ਕੌਣ ਕਰ ਰਿਹਾ? ਆਮ ਬੰਦਾ ਤਾਂ ਨਹੀਂ ਕਰ ਰਿਹਾ, ਆਮ ਬੰਦਾ ਤਾਂ ਡਰ ਰਿਹਾ, ਉਲੰਘਣਾ ਹੋ ਰਹੀ ਹੈ ਉਹਨਾਂ ਦੇ ਫੋਲੋਅਰਸ ਵੱਲੋਂ। ਚਾਹੀਦਾ ਤਾਂ ਇਹ ਸੀ ਸਾਰੇ ਡੇਰਿਆਂ ਦੇ ਪੰਜਾਬ ਦੇ ਵਿੱਚ ਸਾਰੇ ਨਾਮ ਚੱਲ ਚੱਕਰ ਬਣੇ ਹੋਏ ਨੇ ਇਹਨਾਂ ਦੇ, ਮੈਂ ਇਹਨਾਂ ਦੇ ਪੀ ਆਰ ਓ ਜਿਹੜੇ ਨੇ ਪਵਨ ਇੰਸਾ ਜੀ, ਮੈਂ ਉਹਨਾਂ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨਾਂ ਦਾ ਮੈਸੇਜ ਮੈਨੂੰ ਆਇਆ ਨਹੀਂ, ਮੈਂ ਦੋ ਵਾਰ ਉਹਨਾਂ ਨੂੰ ਫੋਨ ਵੀ ਕੀਤਾ। ਉਹ ਅਖਬਾਰ ਜਿਹੜਾ ਕੱਢਦੇ ਨੇ ਸੱਚ ਕਹੂੰ, ਉਹਨਾਂ ਦੇ ਐਡੀਟਰ ਤਿਲਕ ਰਾਜ ਜੀ ਨੂੰ ਵੀ ਮੈਂ ਸੰਪਰਕ ਕੀਤਾ ਕਿ ਅਸੀਂ ਚਾਹੁੰਦੇ ਹਾਂ, ਪੰਜਾਬ ਦੇ ਲੋਕ ਚਾਹੁੰਦੇ ਆ, ਅਸੀਂ ਉਹਨਾਂ ਦੀ ਗੱਲ ਰੱਖਣੀ ਚਾਹੁੰਦੇ ਹਾਂ। ਸਾਡਾ ਇਹ ਪਲੇਟਫਾਰਮ ਹੈ, ਪ੍ਰਾਈਮ ਏਸ਼ੀਆ ਨੇ ਬੜਾ ਵੱਡਾ ਪਲੇਟਫਾਰਮ ਇਸ ਗੱਲ 'ਤੇ ਪਹਿਰਾ ਦਿੱਤਾ ਹੈ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜਿਹੜੀ ਗੱਲ ਹੋ ਰਹੀ ਹੈ ਉਹ ਕਿੱਥੋਂ ਤੱਕ ਜਾਏਗੀ। ਜੀ, ਡੇਰੇ ਦਾ ਪੱਖ ਵੀ ਲੈਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਡੇਰੇ ਦਾ ਪੱਖ ਨਹੀਂ ਆਇਆ। ਚਲੋ, ਉਹਨਾਂ ਦੀ ਆਪਣੀ ਸੋਚ ਹੋਏਗੀ। ਗੱਲ ਇਹ ਹੈ ਕਿ ਜੇ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ, ਮੈਂ ਸੱਚ ਬੋਲਣਾ, ਮੈਂ ਸਹੀ ਰਸਤੇ 'ਤੇ ਜਾਣਾ, ਮੈਂ ਗਲਤ ਨਹੀਂ ਕਰਨ ਦੇਣਾ, ਮੈਂ ਗਲਤ ਹੋਣ ਨਹੀਂ ਦੇਣਾ, ਮੈਂ ਗਲਤ ਦੇਖਣਾ ਨਹੀਂ, ਤਾਂ ਫਿਰ ਤੁਸੀਂ ਕਾਨੂੰਨ ਜਿਵੇਂ ਕਹਿੰਦਾ, ਕਾਨੂੰਨ ਤੁਹਾਨੂੰ ਵੈਲਕਮ ਕਰ ਰਿਹਾ, ਤੁਹਾਨੂੰ ਜੀ ਆਇਆਂ ਕਹਿ ਰਿਹਾ ਵੀ ਤੁਸੀਂ ਆਓ, ਜਾਂ ਨਾਲੇ ਇਸ ਤੋਂ ਪਹਿਲਾਂ ਤੁਹਾਨੂੰ ਛੋਟਾਂ ਦਿੱਤੀਆਂ ਜਾ ਚੁੱਕੀਆਂ, ਤੁਹਾਡੀਆਂ ਵੀਡੀਓ ਕਾਨਫਰੰਸ ਦੇ ਰਾਹੀਂ ਤੁਹਾਡੀਆਂ ਪੇਸ਼ੀਆਂ ਹੋਈਆਂ। ਅਮਰ ਕਾਨੂੰਨ ਦੀ ਵਿਵਸਥਾ ਪ੍ਰਸ਼ਾਸਨ ਨਹੀਂ ਚਾਹੁੰਦਾ ਭੰਗ ਹੋਵੇ, ਸਰਕਾਰ ਨਹੀਂ ਚਾਹੁੰਦੀ, ਲੋਕ ਨਹੀਂ ਚਾਹੁੰਦੇ, ਅਤੇ ਫਿਰ ਡੇਰਾ ਪ੍ਰੇਮੀਆਂ ਨੂੰ ਕੀ ਇਤਰਾਜ਼ ਹੈ? ਮੇਰੇ ਖਿਆਲ ਨਾਲ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਜਿਹੜੇ 42 ਨਿਯਮ ਉਹਨਾਂ ਦੇ ਬਣਾਏ ਹੋਏ ਨੇ, ਜਿਹਦੇ ਵਿੱਚ ਸਮਾਜ ਭਲਾਈ ਦੀ ਗੱਲ ਹੈ, ਜਿੱਦਾਂ ਬਾਬਾ ਜੀ ਕਹਿੰਦੇ ਨੇ ਕਿ ਸਮਾਜ ਭਲਾਈ ਅਸੀਂ ਕਰਦੇ ਹਾਂ, ਅਤੇ ਫਿਰ ਮੇਰੇ ਖਿਆਲ ਨਾਲ ਸਮਾਜ ਨੂੰ ਜਿੱਥੇ ਲੱਗਦਾ, ਕਿਉਂਕਿ ਹੁਣ ਇੰਨੀ ਪੈਨਿਕ ਸਿਚੁਏਸ਼ਨ ਹੈ ਕਿ ਬਾਹਰਲੇ ਦੇਸ਼ਾਂ ਤੋਂ ਵੀ ਫੋਨ ਆਉਂਦੇ ਨੇ ਜੀ ਕੀ ਹਾਲਾਤ ਨੇ, ਕਿਉਂਕਿ ਜਿਹਨਾਂ ਦੇ ਸਕੇ ਸੋਤੇ ਨੇ, ਲੋਕ ਜੁੜੇ ਹੋਏ ਨੇ ਆਪਣੀ ਮਿੱਟੀ ਦੇ ਨਾਲ। ਸੋ ਮੇਰੇ ਖਿਆਲ ਨਾਲ ਇਸ ਵਕਤ ਜ਼ਿੰਮੇਵਾਰੀ ਲੈਣ ਦੀ ਵਾਕਈ ਲੋੜ ਹੈ। ਪਰ ਮੈਂ ਚੱਬਾ ਸਾਹਿਬ ਇੱਕ ਤੁਹਾਡੇ ਕੋਲੋਂ ਇੱਕ ਹੋਰ ਪਾਸੇ ਗੱਲ ਲੈਣੀ ਚਾਹੁੰਦਾ, ਉਹ ਇਹ ਹੈ ਕਿ ਜੀ ਇਸ ਵਕਤ ਪੰਜਾਬ ਦੇ ਵਿੱਚ ਇੱਕ ਅਜੀਬ ਜਿਹਾ ਮੈਸੇਜ, ਮੈਂ ਇੱਕ ਦਿਨ ਹੈਰਾਨ ਸੀ ਕਿ ਵਟਸਐਪ ਦੇ ਉੱਪਰ ਇੱਕ ਸਰਕਾਰੀ ਮੈਸੇਜ ਫੈਲ ਰਿਹਾ ਸੀ ਜਿਹਦੇ ਵਿੱਚ ਸਿੱਖਾਂ ਦਾ ਅਤੇ ਪ੍ਰੇਮੀਆਂ ਦਾ ਟਕਰਾਅ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ। ਮੇਰਾ ਖਿਆਲ ਉਹ ਬੜੇ ਪੜ੍ਹੇ ਲਿਖੇ ਲੋਕ ਨੇ, ਅਫਸਰਾਨ ਨੇ, ਉਹਨਾਂ ਨੂੰ ਜੇ ਆਮ ਬੰਦੇ ਨੂੰ ਸਮਝ ਆਉਂਦੀ ਇਹ ਨਹੀਂ ਗੱਲ ਦੀ ਕਿ ਇਹ ਸਿਰਫ ਇੱਕ ਅਦਾਲਤੀ ਫੈਸਲਾ ਜਿਹਦੇ ਵਿੱਚ ਇੱਕ ਕ੍ਰਿਮੀਨਲ ਕੇਸ ਹੈ ਅਤੇ ਉਸ ਕੇਸ ਦੇ ਵਿੱਚ ਸਜ਼ਾ ਸੁਣਾਈ ਜਾਣੀ ਹੈ ਜਾਂ ਬਰੀ ਕੀਤਾ ਜਾਣਾ, ਉਹ ਇੱਕ ਡਿਫਰੈਂਟ ਇਸ਼ੂ ਹੈ। ਪਰ ਉਹਦੇ ਵਿੱਚ ਸਿੱਖਾਂ ਦਾ ਡੇਰਿਆਂ ਪ੍ਰੇਮੀਆਂ ਨਾਲ ਵਿਵਾਦ ਦੀ ਗੱਲ ਕਿੱਦਾਂ ਪੈਦਾ ਹੋ ਗਈ ਜਾਂ ਇਹ ਕੀ ਚੱਕਰ ਹੈ? ਦੇਖੋ ਗੁਰਪ੍ਰੀਤ ਜੀ, ਜਿਵੇਂ ਤੁਸੀਂ ਕਿਹਾ ਕਿ ਵਟਸਐਪ 'ਤੇ ਜਾਂ ਦੂਸਰੇ ਸੋਸ਼ਲ ਮੀਡੀਆ ਦੇ ਮੈਸੇਜ ਆ ਗਿਆ, ਇਹ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਵਟਸਐਪ ਅਫਵਾਹਾਂ ਫੈਲਾਉਣ ਲਈ ਜਾਂ ਇਸ ਤਰ੍ਹਾਂ ਦੇ ਭਰਮ ਦੀ ਸਥਿਤੀ ਪੈਦਾ ਕਰਨ ਦੇ ਲਈ ਸਭ ਤੋਂ ਵੱਡਾ ਅਹਿਮ ਰੋਲ ਨਿਭਾਉਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਪੁਰਾਣੇ ਹਿਸਟਰੀ ਨੂੰ ਲੈ ਕੇ ਦੇਖੀਏ ਪਿਛਲੇ 10 ਸਾਲਾਂ ਦੀ, ਡੇਰਾ ਪ੍ਰੇਮੀਆਂ ਸਿੱਖਾਂ ਦਾ ਵਿਵਾਦ ਆਪਸ 'ਚ ਕਿਤੇ ਨਾ ਕਿਤੇ ਸਾਹਮਣਾ ਆਉਂਦਾ ਰਿਹਾ, ਇਹਨੂੰ ਅਸੀਂ ਦਰਨ ਕਰਾਰ ਨਹੀਂ ਕਰ ਸਕਦੇ, ਇਹ ਹੋਇਆ। ਪਰ ਇਸ ਮੌਕੇ 'ਤੇ ਇਸ ਚੀਜ਼ ਨੂੰ ਦੁਬਾਰਾ ਇਸ ਪਾਸੇ ਮੋੜਨਾ ਉਹ ਸਰਾਸਰ ਗਲਤ ਆ। ਹਾਲੇ ਕਿ ਮਾਲਵਾ ਦੇ ਵਿੱਚ ਸਿੱਖਾਂ ਦਾ ਅਤੇ ਡੇਰਾ ਪ੍ਰੇਮੀਆਂ ਦਾ ਜਿਹੜਾ ਟਕਰਾਵ ਹੈ ਉਹਦੀ ਸਥਿਤੀ ਜ਼ਿਆਦਾ ਬਣਦੀ ਰਹੀ, ਜਦੋਂ ਮਾਝਾ ਅਤੇ ਦੁਆਬਾ ਇਹਦੇ ਲੋਕਾਂ ਦੇ ਦੂਰ ਨੇ। ਪਰ ਇਹ ਖਦਸ਼ਾ, ਕਿਉਂਕਿ ਜਦੋਂ ਵੀ ਇਹ ਸ਼ੁਰੂ ਹੋਇਆ ਕੰਮ ਅੱਜ ਤੋਂ 10-12 ਸਾਲ ਪਹਿਲਾਂ, ਜਦੋਂ ਇੱਕ ਵਿਵਾਦਤ ਜਿਹੜੀ ਤਸਵੀਰ ਅਖਬਾਰ 'ਚ ਛਪੀ, ਉਸ ਤੋਂ ਬਾਅਦ ਸਿੱਖ ਜਿਹੜੇ ਕ੍ਰੋਧਿਤ ਹੋ ਕੇ ਉਹਨਾਂ ਨੇ ਡੇਰੇ ਦੇ ਵਿਰੁੱਧ ਆਵਾਜ਼ ਚੁੱਕੀ, ਔਰ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਸੀ ਬਠਿੰਡੇ ਦੇ ਔਰ ਮਾਲਵੇ ਦੇ ਵਿੱਚ ਹੋਇਆ, ਪੁਲਿਸ ਦੇ ਨਾਲ ਉਹਦੀ ਝੜਪ ਹੋਈ, ਲੜਾਈ ਹੋਈ, ਇੱਕ ਦੋ ਮੁਸਲਮਾਨ ਲੱਗਦਾ ਭਾਜੀ ਜ਼ਿਆਦਾ ਜਾਣਦੇ ਹੋਣਗੇ, ਸ਼ਾਇਦ ਉਹਦੇ 'ਚ ਮੌਤ ਵੀ ਹੋਈ ਗੋਲੀ ਚੱਲਣ ਦੇ ਨਾਲ। ਇਹ ਮਾਹੌਲ ਨੂੰ ਕਿਤੇ ਨਾ ਕਿਤੇ ਖਦਸ਼ਾ ਦੇ ਤੌਰ 'ਤੇ ਅੰਦਰੋਂ ਲੈ ਕੇ ਕਿ ਦੁਬਾਰਾ ਇਸ ਚੀਜ਼ ਦਾ ਫਾਇਦਾ ਉਠਾ ਕੇ ਕੁਛ ਸ਼ਰਾਰਤੀ ਲੋਕ ਉਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਕਰਦੇ, ਜਿਹਦੇ ਕਰਕੇ ਕਿਤੇ ਨਾ ਕਿਤੇ ਲੋਕ ਵਟਸਐਪ 'ਤੇ ਇੱਕ ਦੂਜੇ ਨੂੰ ਮੈਸੇਜ ਕਰਕੇ ਇੱਕ ਭਰਮ ਦੀ ਸਥਿਤੀ ਪੈਦਾ ਕਰ ਰਹੇ ਨੇ, ਜਿਹਦੇ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਪਰ ਗੱਲ ਫਿਰ ਉੱਥੇ ਆਉਂਦੀ ਹੈ, ਇਹ ਜੋ ਵੀ ਸਥਿਤੀ ਇਸ ਵੇਲੇ ਬਣੀ ਹੋਈ ਆ, ਇਹ ਸਿਰਫ ਅਤੇ ਸਿਰਫ ਡੇਰਾ ਮੁਖੀ ਅਤੇ ਅਦਾਲਤੀ ਕਾਰਵਾਈ ਦੇ ਦਰਮਿਆਨ ਆ, ਇਹਦੇ ਨਾਲ ਸਿੱਖ ਕੌਮ ਦਾ ਅਤੇ ਸਿੱਖਾਂ ਦਾ ਕੁਛ ਲੈਣਾ ਦੇਣਾ ਨਹੀਂ ਹੈ। ਔਰ ਮੈਂ ਉਮੀਦ ਕਰਦਾ ਕਿ ਲੋਕ ਇਸ ਚੀਜ਼ ਨੂੰ ਜਿਹੜਾ ਸਮਝਣਗੇ ਅਤੇ ਇਹੋ ਜਿਹੀਆਂ ਗੱਲਾਂ 'ਚ ਨਹੀਂ ਆਉਣਗੇ। ਔਰ ਇਹ ਇਹੋ ਜਿਹੀ ਸਥਿਤੀ ਦੇ ਵਿੱਚ ਮੈਂ ਚਾਹੁੰਦਾ ਵੀ ਕਿਤੇ ਨਾ ਕਿਤੇ ਜਿਹੜੇ ਮੈਂ ਭਾਜੀ ਹੋਰਾਂ ਨੇ ਵੀ ਗੱਲ ਕੀਤੀ ਹੈ ਕਿ ਡੇਰੇ ਵੱਲੋਂ ਕੋਈ ਨਾ ਕੋਈ ਪੱਖ, ਕੋਈ ਬਿਆਨ, ਕੋਈ ਅਪੀਲ ਜ਼ਰੂਰ ਸਾਹਮਣੇ ਆਉਣੀ ਚਾਹੀਦੀ ਹੈ, ਜਿਹਦੇ ਵਿੱਚ ਆਪਸੀ ਭਾਈਚਾਰਾ ਕਾਇਮ ਰੱਖਣ ਦੇ ਲਈ, ਪਲੱਸ ਆਪਣੇ ਜਿਹੜੇ ਫੋਲੋਅਰਸ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਜਾਵੇ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹੋ ਜਿਹਾ ਕਦਮ ਹਿੰਸਾ ਵਾਲਾ ਜਾਂ ਟਕਰਾਓ ਵਾਲਾ ਸਰਕਾਰ ਦੇ ਨਾਲ ਜਾਂ ਬੇਕਸੂਰ ਲੋਕਾਂ ਦੇ ਨਾਲ ਨਹੀਂ ਚੁੱਕਣਾ। ਇਨ ਕੇਸ ਜੇ ਕਿਸੇ ਤਰ੍ਹਾਂ ਦੀ ਅਦਾਲਤ ਇਹੋ ਜਿਹੀ ਸਜ਼ਾ ਸੁਣਾਉਂਦੀ ਹੈ, ਉਹਨੂੰ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ ਔਰ ਲੋਕਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕਰਨੀ ਚਾਹੀਦੀ ਡੇਰੇ ਵੱਲੋਂ, ਜਿਹੜੀ ਕਿ ਅੱਜ ਜਦੋਂ ਕਿ ਬਿਲਕੁਲ 1-2 ਦਿਨ ਰਹਿ ਗਏ ਨੇ ਫੈਸਲਾਂ 'ਚ ਔਰ ਜਿਹਦੀ ਅਸੀਂ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ, ਔਰ ਸਾਨੂੰ ਲੱਗਦਾ ਸੀ ਕਿ ਉਹ ਆਪੇ ਹੀ ਆਪਣੇ ਨਿਯਮਾਂ ਦੇ ਮੁਤਾਬਕ ਜਿਹੜੇ ਉਹਨਾਂ ਨੇ ਬਣਾਏ ਉਹਦੇ ਵਿੱਚੋਂ ਲੋਕਾਂ ਦੇ ਸਾਹਮਣੇ ਆ ਕੇ ਆਪਣੀ
संगत नूं अपने फॉलोअर्स नूं सामने वालों नूं अपील करन और असीं चाहुंदे आ कि वी अगले वी इक अद्धे दिन च वी जे करदे तां बहुत वड्डी गल होएगी इहदे नाल बहुत हैल्प जिहड़ी है टोटल इह सारा जो माहौल सिरजिआ गिआ उहनूं मिलेगी मैं कुछ एक मैसेजेस की गल भी कर लूँगा क्योंकि बहुत सारे दर्शक इस वक्त साढ़े नाल फेसबुक के उपर भी जुड़े हुए हैं एक बार मैं दोबारा सारा कुछ थोड़े ध्यान च लिया कि प्राइम एशिया टैलीविजन के उपर इस वक्त प्राइम फोकस टीवी प्राइम फोकस शो देख रहे हो ये शो जिहड़े भी मुद्दे पूरे दिन के वापरते हैं उन्होंने जिहड़े भी पक्ष के मसले होंगे ने उन्होंने मसलों थोड़े सामुख रखता है ये फेसबुक के जरिए अपने कमेंट्स के रूप में अपनी जी शमूलीयत है वो कर सकते हो बहुत सारे मैसेज साढ़े को आए हैं पैरी बाबला जी का कहना है कि ये केस डेरा सच्चा सौदा तो होर जो सताए हुए पीड़ित लोगों आवाज़ चुकन के लिए हौसला देगा मेरे ख्याल नाल ये 25 तरीक तो बाद की गल है उस तो पहला आपां इस ते कमेंट नहीं करना चाहिए क्योंकि फैसला की आना है ये उस तो बाद पता लगना है वो भी बहुत सारे कमेंट्स के जेकर मैं गल करा तो हरपाल हसनपुरी और ने भी उही गल की कि भी डेरे वालों अपील की जानी चाहिए है कि भी जिहड़ा माहौल है उन्हों तनावपूर्ण ना बनाया जाए अगली गल जी है वो इकबाल सिंह होरां दा कहना है कि भी प्रधानमंत्री मोदी होरी जिवें आसाराम ने इस तों पहला रामपाल होरां दे नाल होई है बाबा रामपाल ते बापू आसाराम नूं गल कर रहे हैं वह सारा कुछ सरकार कर सकती सो किते ना किते हरेक तरह की सोच हरेक तरह का अपना अपना कह लो कि भी सोचण दा ढंग तरीका हो सकता है पर एक मैं बेनती जरूर करा कि जी आपां नूं इह सारे कुछ के दौरान इस चीज़ का ख्याल रखना चाहिए कि आप जो भी अपने कमेंट्स करिए जरूर मर्यादा के होने अपने जो गल कर तरीका हो सभ्यक हो जो जो भी लोग अपने जुड़े ने देख रहे हैं वो एक हैल्दी डिस्कशन के पार्टीसपेट कर सकन एक गल जरूर जिदा हम मैं कुछ एक सवालों की गल करा मैं बेटा भाई तुम्हें पूछना चाहूँगा कि जिमें पिछले समय के रामपाल बाबा रामपाल तो बापू आसाराम उन्होंने दोनों के नाल जिमें सरकार ने सख्ती की ਕੀ ਜੇ ਮੰਨ ਲਓ 25 ਤਰੀਕ ਨੂੰ ਡਿਸੀਜਨ ਜਿਹੜਾ ਫੈਸਲਾ ਜਿਹੜਾ ਉਹ ਡੇਰਾ ਮੁਖੀ ਦੇ ਖਿਲਾਫ ਆਉਂਦਾ ਹੈ ਤਾਂ ਕੀ ਸਰਕਾਰ ਕੁਝ ਇਹੋ ਜਿਹਾ ਕਰ ਸਕਦੀ ਬਿਲਕੁਲ ਜੀ ਤੁਸੀਂ ਅੱਜ ਦੀ ਤਾਜ਼ਾ ਜਿਹੜੀ ਜਾਣਕਾਰੀ ਹੈ ਮੈਂ ਸਾਂਝੀ ਕਰਦੇ ਹਾਂ ਤੁਹਾਡੇ ਦਰਸ਼ਕਾਂ ਨੂੰ ਜੀ ਜਿਹੜੇ ਅਨੁਰਾਗ ਅਗਰਵਾਲ ਨੇ IAS ਅਧਿਕਾਰੀ ਚੰਡੀਗੜ੍ਹ ਦੇ ਗ੍ਰਹਿ ਮੰਤਰਾਲਾ ਉਹਨਾਂ ਕੋਲ ਸੈਕਟਰੀ ਹੈ ਉਹਨਾਂ ਦਾ ਤਾਜ਼ਾ ਹੀ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਉਹਨਾਂ ਨੇ ਸਾਫ਼ ਤੌਰ 'ਤੇ ਲਿਖਿਆ ਹੈ ਕਿ ਚੰਡੀਗੜ੍ਹ ਦਾ ਸੈਕਟਰ 16 ਦਾ ਸਟੇਡੀਅਮ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਦਿਆਂ ਮੈਂ ਇਸ ਨੂੰ 30 ਅਗਸਤ ਤੱਕ ਵੈਸੇ ਤਾਂ ਕਿਹਾ ਉਹਨਾਂ ਨੇ 30 ਅਗਸਤ ਤੱਕ 25 ਤੋਂ ਲੈ ਕੇ ਅੱਜ ਤੋਂ ਲੈ ਕੇ ਅੱਜ ਆਰਡਰ ਜਾਰੀ ਹੋਇਆ ਔਰ 22 ਤਰੀਕ ਹੈ ਜੀ 30 ਅਗਸਤ ਤੱਕ 16 ਸੈਕਟਰ ਦਾ ਸਟੇਡੀਅਮ ਚੰਡੀਗੜ੍ਹ ਦਾ ਉਹ ਇੱਕ ਜੇਲ੍ਹ ਦਾ ਰੂਪ ਧਾਰਨ ਕਰ ਚੁੱਕਿਆ ਇਹ ਸਰਕਾਰੀ ਹੁਕਮ ਹੈ ਮੈਂ ਨਹੀਂ ਕਹਿ ਰਿਹਾ ਅੱਛਾ ਜੀ ਗ੍ਰਹਿ ਮੰਤਰਾਲਾ ਜਿਹੜੇ ਨੇ ਗ੍ਰਹਿ ਸੈਕਟਰੀ ਨੇ ਅਨੁਰਾਗ ਅਗਰਵਾਲ IAS ਅਧਿਕਾਰੀ ਹੈ ਇੱਕ ਡਿਪਟੀ ਕਮਿਸ਼ਨਰ ਵੀ ਬਰਾਬਰ ਦਾ ਅਧਿਕਾਰੀ ਹੈ ਉਹ ਆਪਣੀਆਂ ਤਾਕਤਾਂ ਆਪਣੀਆਂ ਅਖਤਿਆਰੀ ਸ਼ਕਤੀਆਂ ਦਾ ਵਰਤੋਂ ਕਰਦਾ ਹੈ ਜਦੋਂ ਨੂੰ ਪਤਾ ਲੱਗਦਾ ਹੈ ਕਿ ਇੰਨੀ ਜਿਹੜੀ ਸਮਰੱਥਾ ਮੇਰੇ 'ਚ ਹੈ ਇੱਕ ਤਾਂ ਉਹ ਜੀ ਉਹ ਫੈਸਲਾ ਕੀ ਆਉਣਾ ਹੈ ਇਹ CBI ਦੀ ਅਦਾਲਤ ਜਾਣੇ ਉਹ ਜੱਜ ਸਾਹਿਬਾਨ ਜਾਣੇ ਅਤੇ ਡੇਰਾ ਮੁਖੀ ਜਾਣੇ ਲੇਕਿਨ ਸੰਕੇਤ ਹੈ ਜੀ ਇਸ ਤਰ੍ਹਾਂ ਦਾ ਦੂਜੀ ਗੱਲ ਡੇਰਾ ਪ੍ਰੇਮੀ ਕੋਈ ਐਸੀ ਘਟਨਾ ਨਾ ਕਰ ਸਕਣ ਉਹਦੇ ਲਈ ਬੈਰੀਕੇਡ ਕਰ ਦਿੱਤੇ ਗਏ ਨੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਇੰਟਰਸਟੇਟ ਨਾਕੇ ਜਗ੍ਹਾ ਜਗ੍ਹਾ ਚੈਕਿੰਗ ਹੈ ਹਰ ਜਗ੍ਹਾ 'ਤੇ ਇਹ ਪਤਾ ਲਾਇਆ ਜਾ ਰਿਹਾ ਕਿ ਤੁਸੀਂ ਬਾਹਰਲੇ ਜ਼ਿਲ੍ਹਿਆਂ ਦੇ ਵਿੱਚੋਂ ਤਾਂ ਨਹੀਂ ਅਤੇ ਜੇਕਰ ਤੁਸੀਂ ਜਾ ਰਹੇ ਹੋ ਕਿਸੇ ਜਗ੍ਹਾ 'ਤੇ ਤਾਂ ਉਹਦਾ ਕਾਰਨ ਕੀ ਹੈ ਬਿਲਕੁਲ ਕਿਉਂਕਿ ਅੱਜ ਕੱਲ੍ਹ ਹਰ ਬੰਦੇ ਕੋਲ ਫੋਨ ਹੈ ਹਰ ਬੰਦੇ ਕੋਲ ਵਟਸਐਪ ਹੈ ਮਤਲਬ ਮੈਂ ਐਡ ਆਨ ਕਰਾਂ ਜਿਵੇਂ ਤੁਸੀਂ ਇਸ ਵਕਤ ਵੀਡੀਓ ਵੀ ਦੇਖ ਪਾ ਰਹੇ ਹੋਵੋਗੇ ਕਿ ਜਿੱਦਾਂ ਮੀਂਹ ਬਹੁਤ ਜ਼ਿਆਦਾ ਪਿਆ ਸੀ ਚੰਡੀਗੜ੍ਹ ਮੋਹਾਲੀ ਦੇ ਵਿੱਚ ਤਾਂ ਕਾਰਾਂ ਤੱਕ ਡੁੱਬ ਗਈਆਂ ਸੀਗੀਆਂ ਜੀ ਸੋ ਉਹਦੇ ਉਹੋ ਜਿਹੇ ਹਾਲਾਤ ਦੇ ਵਿੱਚ ਵੀ ਉਹੋ ਜਿਹੇ ਮੌਸਮ ਦੇ ਵਿੱਚ ਵੀ ਔਰਤਾਂ ਦਾ ਮਰਦਾਂ ਦਾ ਇੱਕ ਬਹੁਤ ਵੱਡਾ ਹਜ਼ੂਮ ਜਿਹੜਾ ਸੀਗਾ ਉਹਦਾ ਪੰਚਕੂਲੇ ਵੱਲ ਕੂਚ ਕਰਨਾ ਹੈ ਨਾ ਜੀ ਉਸ ਅਦਾਲਤ ਨੂੰ ਘੇਰ ਲੈਣਾ ਅਦਾਲਤੀ ਕੰਪਲੈਕਸ ਦੇ ਬਾਹਰ ਨਾਅਰੇਬਾਜ਼ੀ ਕਰਨਾ ਉਹ ਕਿਤੇ ਨਾ ਕਿਤੇ ਇਹ ਸਾਰਾ ਕੁਛ ਦਰਸਾਉਂਦਾ ਜ਼ਰੂਰ ਹੈ ਕਿ ਵੀ ਇਹ ਕਿਤੇ ਨਾ ਕਿਤੇ ਡੇਰੇ ਵੱਲੋਂ ਹੀ ਇਸ਼ਾਰਾ ਹੋਏਗਾ ਕਿ ਹਾਂਜੀ ਤੁਸੀਂ ਉੱਥੇ ਜਾ ਕੇ ਕੁਛ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰੋ ਪਰ ਜਦੋਂ ਤੁਸੀਂ ਇਹ ਗੱਲ ਕੀਤੀ ਕਿ ਆਰਜ਼ੀ ਜੇਲ੍ਹਾਂ ਜਿਹੜੀਆਂ ਨੇ ਉਹ ਵੀ ਬਣਾਉਣ ਦੀ ਗੱਲ ਕੀਤੀ ਗਈ ਮਤਲਬ ਜਿੰਨੀ ਜ਼ਿਆਦਾ ਤਾਦਾਦ 'ਚ ਲੋਕ ਹੋਣਗੇ ਆਰਜ਼ੀ ਜੇਲ੍ਹ ਵੀ ਬਣਾਉਂਦੀ ਜਾਊਗੀ ਇਹ ਚਲੋ ਭਾਈ ਤੁਸੀਂ ਮੈਨੂੰ ਜ਼ਰੂਰ ਇਹਦੇ ਵਿੱਚ ਐਡ ਆਨ ਕਰੋ ਕਿ ਵੀ ਆਰਜ਼ੀ ਜੇਲ੍ਹ ਜਿਹੜੀ ਹੈ ਉਹ ਕਿੰਨੇ ਕੁ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਇਸ ਸਾਰੇ ਕੁਛ ਦੇ ਨਾਲ ਮਸਲੇ ਦੇ ਨਾਲ ਨਿਪਟ ਸਕਦੀ ਦੇਖੋ ਗੁਰਪ੍ਰੀਤ ਜੀ ਆਰਜ਼ੀ ਜ਼ਿਲ੍ਹਾ ਤੋਂ ਪਹਿਲਾਂ ਵੀ ਪੰਜਾਬ 'ਚ ਕਈ ਅੰਦੋਲਨ ਇਹੋ ਜਿਹੇ ਚੱਲੇ ਜਦੋਂ ਜੇਲ੍ਹ ਭਰੋ ਅੰਦੋਲਨ ਜਾਂ ਹੋਰ ਕਿਸਾਨ ਅੰਦੋਲਨ ਜਾਂ ਹੋਰ ਘੱਲੂਘਾਰੇ ਅੰਦੋਲਨ ਚੱਲੇ ਜਦੋਂ
ਭਾਰੀ ਮਾਤਰਾ ਦੇ ਵਿੱਚ ਜੇਲ੍ਹਾਂ ਭਰ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਸਕੂਲਾਂ ਕਾਲਜਾਂ ਨੂੰ ਜੇਲ੍ਹਾਂ 'ਚ ਤਬਦੀਲ ਕਰਨਾ ਪਿਆ। ਸਰਕਾਰ ਨੇ ਜਿਹੜੇ ਕਦਮ ਚੁੱਕਿਆ ਹੈ ਕਿ 16 ਸੈਕਟਰ ਦੇ ਸਟੇਡੀਅਮ ਨੂੰ ਜੇਲ੍ਹ ਦੇ ਰੂਪ ਦੇ ਵਿੱਚ ਤਬਦੀਲ ਕਰ ਦੇਣਾ, ਉਹ ਇੱਕ ਬਹੁਤ ਉਹਨਾਂ ਦਾ ਸੋਝਵਾਨ ਭਰਿਆ ਹੋਇਆ ਇੱਕ ਕਦਮ ਹੈ। ਔਰ ਜੋ ਵੀ ਉਹਨਾਂ ਨੇ ਕੀਤਾ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨੂੰ ਇੱਕ ਟੈਂਪਰੇਰੀ ਜੇਲ੍ਹ ਦੇ ਤੌਰ ਦੇ ਉੱਤੇ ਉਹਨੂੰ ਲਾਣਿਆ, ਕਿਉਂਕਿ ਜਿਹੜਾ ਤੁਸੀਂ ਇੱਕ ਸਵਾਲ ਪਹਿਲਾਂ ਕੀਤਾ ਕਿ ਵੀ ਇਹ ਲੋਕ ਡੇਰੇ ਵੱਲੋਂ ਆ ਰਹੇ ਨੇ ਜਾਂ ਉਹ ਆਪਣੇ ਲੈਵਲ 'ਤੇ ਆ ਰਹੇ ਨੇ, ਦੇਖੋ ਇੱਕ ਧਾਰਮਿਕ ਜਨੂੰਨ ਹੁੰਦਾ ਇਹ 'ਚ, ਫਿਰ ਮੈਂ ਗੱਲ ਮਨੋਵਿਗਿਆਨ ਦੀ ਸਾਈਕੋਲੋਜੀ ਦੀ ਕਰਾਂਗਾ ਕਿ ਜਿਹੜਾ ਇੱਕ ਉਹਨਾਂ ਦਾ ਆਪਣੇ ਬਾਬੇ ਦੇ ਨਾਲ ਖਾਸ ਕਰਕੇ ਲੇਡੀਜ਼ ਭਾਰੀ ਮਾਤਰਾ 'ਚ ਉੱਥੇ ਪਹੁੰਚ ਰਹੀਆਂ ਨੇ, ਜਿਹੜਾ ਉਹਨਾਂ ਦਾ ਇੱਕ ਸ਼ਰਧਾ ਹੈ ਕਿਤੇ ਨਾ ਕਿਤੇ, ਭਾਵੇਂ ਉਹ ਅੰਧ ਸ਼ਰਧਾ ਜਾਂ ਸ਼ਰਧਾ ਹੈ, ਉਹ ਪਹੁੰਚ ਰਹੇ ਨੇ ਫਿਲਹਾਲ ਇਸ ਵੇਲੇ ਉਹ ਪੂਰੇ ਜਨੂੰਨ 'ਚ ਨੇ, ਪੂਰੇ ਆਪਣੇ ਵੇਗ ਦੇ ਵਿੱਚ ਨੇ। ਔਰ ਪਰਸੋਂ ਜਿਸ ਵੇਲੇ ਅਦਾਲਤ ਦੀ ਫੈਸਲਾ ਆਉਂਦਾ, ਜੇ ਫੈਸਲਾ ਉਹਨਾਂ ਦੇ ਸੰਭਾਵਨਾਵਾਂ ਤੋਂ ਉਲਟ ਜਾਂਦਾ ਤਾਂ ਕਿਤੇ ਨਾ ਕਿਤੇ ਉਹ ਭੜਕਣਗੇ ਵੀ। ਜਿਵੇਂ ਕਿ ਪਹਿਲਾਂ ਬਠਿੰਡੇ ਦੇ ਵਿੱਚ ਜਦੋਂ ਮੈਂ ਵੇਖਿਆ ਡੀਸੀ ਦਫ਼ਤਰ ਨੂੰ ਘੇਰਿਆ ਗਿਆ ਔਰ 3-4 ਦਿਨ ਲਗਾਤਾਰ ਉੱਥੇ ਡੇਰਾ ਪ੍ਰੇਮੀ ਔਰਤਾਂ ਧਰਨੇ 'ਤੇ ਬੈਠੀਆਂ ਰਹੀਆਂ ਔਰ ਸਾਰੀ ਸਾਰੀ ਰਾਤ, ਔਰ ਡੇਰੇ ਦੇ ਅੰਦਰ ਵੀ ਈਵਨ ਕਿ ਸਾਡੇ ਵੱਡੇ ਵੱਡੇ ਟੀ ਵੀ ਚੈਨਲਾਂ ਨੇ ਉਹਦਾ ਲਾਈਵ ਟੈਲੀਕਾਸਟ ਕੀਤਾ ਕਿ ਉਹ ਰੋ ਰੋ ਕੇ ਜਾਂ ਉੱਚੀ ਉੱਚੀ ਬੋਲ ਕੇ ਜਾਂ ਪਿੱਠ ਸਿਆਪਾ ਕਰਦੀਆਂ ਰਹੀਆਂ, ਕਿਉਂਕਿ ਉਹ ਇਸ ਤੋਂ ਜ਼ਿਆਦਾ ਕੁਛ ਕਰ ਨਹੀਂ ਸਕਦੀਆਂ ਲੇਡੀਜ਼। ਸੋ ਸਰਕਾਰ ਨੇ ਸਾਰੇ ਹਾਲਾਤ ਉਦੋਂ ਦੇ ਵੀ ਕੋਖੇ ਹੋਣਗੇ, ਹੁਣ ਵੀ ਕੋਖੇ ਹੋਣਗੇ, ਜੇ ਲੋੜ ਪਈ ਤਾਂ ਇਹਨਾਂ ਸਾਰੇ ਲੋਕਾਂ ਨੂੰ 16 ਸੈਕਟਰ ਦੇ ਸਟੇਡੀਅਮ 'ਚ ਇਕੱਠੇ ਕਰਕੇ ਆਰਜ਼ੀ ਤੌਰ 'ਤੇ ਇੱਕ ਜੇਲ੍ਹ ਦੇ ਵਿੱਚ ਤਬਦੀਲ ਕਰਕੇ ਉੱਥੇ ਬਿਠਾ ਕੇ ਕਿਸ ਤਰ੍ਹਾਂ ਸ਼ਾਂਤ ਕੀਤਾ ਜਾਵੇ, ਮਾਹੌਲ ਨੂੰ ਕੰਟਰੋਲ ਕੀਤਾ ਜਾਵੇ ਅਤੇ ਬਾਕੀ ਜਿਹੜੀਆਂ ਸੁਰੱਖਿਆ ਫੋਰਸਾਂ ਲੱਗੀਆਂ ਨੇ, ਜਿਹੜੇ ਕੋਈ ਹੋਰ ਲੋਕ ਕਿਸੇ ਤਰ੍ਹਾਂ ਦਾ ਕੋਈ ਉਪਦਰਵ ਕਰਨਾ ਚਾਹੁਣ ਉਹਨੂੰ ਰੋਕਣ। ਬਿਲਕੁਲ, ਔਰ ਇਹ ਸਰਕਾਰਾਂ ਸਮਰਥ ਨੇ ਇਹਨਾਂ ਕੰਮਾਂ ਦੇ ਲਈ। ਇਹਦੇ ਵਿੱਚ ਮੈਨੂੰ ਲੱਗਦਾ ਕਿ ਅਦਾਲਤ ਜੋ ਵੀ ਫੈਸਲਾ ਸੁਣਾਏਗੀ ਸਰਕਾਰ ਨੂੰ ਵੀ ਉਹਨੂੰ ਜਿਹੜਾ ਮੰਨਣਾ ਪਊਗਾ ਔਰ ਉਹਨੂੰ ਜੋ ਵੀ ਉਹਨੇ ਇੰਤਜ਼ਾਮ ਕੀਤੇ ਨੇ ਠੀਕ ਚੰਗੀ ਤਰ੍ਹਾਂ ਲਾਗੂ ਵੀ ਕਰਨੇ ਪੈਣਗੇ। ਬਿਲਕੁਲ, ਮੈਂ ਕੁਝ ਇੱਕ ਹੋਰ ਸਾਡੇ ਕੋਲ ਜਿਹੜੇ ਵਟਸਐਪ ਦੇ ਉੱਪਰ ਮੈਸੇਜ ਆਏ ਜੀ, ਮੈਂ ਉਹਨਾਂ ਦੇ ਉੱਪਰ ਥੋੜ੍ਹਾ ਜਿਹਾ ਤੁਹਾਡਾ ਧਿਆਨ ਦਵਾਵਾਂ ਜੀ। ਆਪਾਂ ਨੂੰ ਜੱਟ ਠੱਕਰ ਹੋਰਾਂ ਦਾ ਕਹਿਣਾ ਜੀ, ਕਿ ਉਹ ਕਹਿੰਦੇ ਕਿ ਜੋ ਵੀ ਗਲਤ ਕਰਦਾ ਉਹਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਗੁਰਪ੍ਰੀਤ ਸਿੰਘ ਹੋਰਾਂ ਦਾ ਕਹਿਣਾ ਜੀ ਕਿ ਪੰਜਾਬੀਆਂ ਨੂੰ ਆਪਸੀ ਪਿਆਰ ਜਿਹੜਾ ਉਹ ਬਣਾਈ ਰੱਖਣਾ ਚਾਹੀਦਾ। ਸਿੰਘ ਸੈਣੀ ਜੀ ਕਹਿੰਦੇ ਨੇ ਕਿ ਵੀ ਜੋ ਵੀ ਹੈ ਉਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਇਹ ਰਾਜ ਸਿੰਘ ਹੋਰਾਂ ਦਾ ਕਹਿਣਾ ਕਿ ਵੀ ਉਹ ਥੋੜ੍ਹੇ ਜਿਹੇ ਭਾਵਨਾਤਮਕ ਹੋ ਕੇ ਕਹਿੰਦੇ ਨੇ ਕਿ ਜੇਲ੍ਹ ਭੇਜਣਾ ਜਾਣਾ ਚਾਹੀਦਾ, ਚਲੋ ਖੈਰ ਇਹ ਤਾਂ ਅਦਾਲਤ ਡਿਸੀਜ਼ਨ ਲੈ ਗਈ। ਜਸਵਿੰਦਰ ਸਿੰਘ ਹੋਰਾਂ ਦਾ ਕਹਿਣਾ ਕਿ ਜੀ ਇਹ ਮਸਲਾ ਕੋਰਟ ਦਾ, ਇਹਨੂੰ ਆਪਾਂ ਨੂੰ ਧਾਰਮਿਕ ਭਾਵਨਾਵਾਂ ਨਾਲ ਨਹੀਂ ਜੋੜਨਾ ਚਾਹੀਦਾ, ਸੋ ਜਿਹੜੀ ਕੋਰਟ ਦੀ ਮਰਿਆਦਾ ਹੈ ਉਹਨੂੰ ਬਣਾਈ ਰੱਖਿਆ ਜਾਣਾ ਚਾਹੀਦਾ। ਸੋ ਕੁੱਲ ਮਿਲਾ ਕੇ ਆਪਾਂ ਦੇਖ ਰਹੇ ਹਾਂ ਕਿ ਵੀ ਸਮਝਦਾਰ ਲੋਕ ਜਿਹੜੇ ਨੇ ਉਹ ਇਹਦੇ ਉੱਪਰ ਜ਼ਰੂਰ ਆਪਣੀ ਰਾਏ ਰੱਖ ਰਹੇ ਨੇ ਕਿ ਜਿਹੜੀ ਚੀਜ਼ ਕੋਰਟ ਨਾਲ ਸੰਬੰਧਿਤ ਹੈ ਉਹਨੂੰ ਕੋਰਟ ਕਚਹਿਰੀ ਤੱਕ ਹੀ ਰਹਿਣ ਦੇਣਾ ਚਾਹੀਦਾ। ਬੇਟਾ ਭਾਅ ਜੀ, ਇੱਕ ਚੀਜ਼ ਮੈਂ ਤੁਹਾਡੇ ਕੋਲ ਜ਼ਰੂਰ ਜਾਣਨੀ ਚਾਹੁੰਦਾ, ਤੁਸੀਂ ਫੀਲਡ ਦੇ ਵਿੱਚ ਰਹਿੰਦੇ ਹੋ, ਤੁਸੀਂ ਬਹੁਤ ਵਾਰ ਦੇਖਦੇ ਹੋ ਕਿ ਇਹ ਜੋ ਕੁਛ ਵੀ ਵਾਪਰਦਾ ਹੁੰਦਾ, ਤੁਸੀਂ ਕਿਤੇ ਮੇਲਾ ਹੋਵੇ ਨਾ, ਮੇਲਾ ਮੱਸਿਆ ਹੋਵੇ ਤਾਂ ਉੱਥੇ ਵੀ ਜੇਬ ਕਤਰੇ ਮਿਲ ਕੇ ਪਹੁੰਚ ਜਾਂਦੇ ਆ, ਉਹਨੂੰ ਪਤਾ ਹੁੰਦਾ ਵੀ ਬਾਕੀ ਮੇਲਾ ਦਾ ਦੂਜਾ ਵੇਖਣਗੇ, ਅਸੀਂ ਮੇਲਾ ਲੁੱਟਾਂਗੇ। ਹੁਣ ਜੇ ਇਹ ਸਾਰਾ ਕੁਛ ਉੱਥੇ ਮਾਹੌਲ ਚਾਲ ਚੱਲ ਰਿਹਾ ਤਾਂ ਬਹੁਤ ਸਾਰੇ ਬੰਦੇ ਜਿਹਨਾਂ ਦੀ ਆਦਤ ਹੁੰਦੀ ਹੈ ਵੀ ਹਾਂਜੀ ਇਹੋ ਜਿਹਾ ਮਾਹੌਲ ਚਾਲ ਚੱਲੇ ਤਾਂ ਫਿਰ ਉਸ ਦਬੜ ਘੁਸਰ ਦੇ ਵਿੱਚ ਅਸੀਂ ਕੋਈ ਨਾ ਕੋਈ ਦੁਕਾਨ ਤੋਂ ਟੀ ਵੀ ਚੱਕੀਏ, ਫਰਿੱਜ ਚੱਕੀਏ, ਕਿਤੇ ਅੱਗ ਲਾਈਏ, ਕੋਈ ਸੁਨਹਿਰਾ ਲੁੱਟੀਏ। ਇਹ ਸਾਰਾ ਕੁਛ ਤੁਹਾਨੂੰ ਲੱਗਦਾ ਹੈ ਕਿ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਲਈ ਵੀ ਕਹਿ ਲਓ ਕਿ ਵੀ ਇਹ ਮੌਕਾ ਹੈ ਸਾਰੇ ਕੁਛ ਦਾ ਫਾਇਦਾ ਚੱਕਣ ਦਾ? ਬਿਲਕੁਲ ਗੁਰਪ੍ਰੀਤ ਜੀ, ਬੜੀ ਇਹ ਸਾਡੀ ਤਰਾਸਦੀ ਹੈ ਕਿ ਉਹ ਐਸੇ ਅਨਸਰ ਜਿਹੜੇ ਸਮਾਜ ਵਿਰੋਧੀ ਨੇ ਉਹਨਾਂ ਦੀ ਹਮੇਸ਼ਾ ਇਹ ਤਾਕ ਰਹਿੰਦੀ ਹੈ ਕਿ ਅਸੀਂ ਐਸੇ ਮਾਹੌਲ ਦੇ ਵਿੱਚ ਐਸਾ ਹੜਦੰਗ ਮਚਾਈਏ ਜਿਹਦੇ ਨਾਲ ਅਸੀਂ ਆਪਣਾ ਜਿਹੜਾ ਹੈਗਾ ਹੱਥ ਸਾਫ਼ ਕਰੀਏ ਅਤੇ ਜਿਹੜਾ ਸ਼ਰਧਾ ਜਾਂ ਕੋਈ ਜਿਹੜੀ ਗੱਲ ਹੈ ਉਹ ਇਹ ਠੇਸ ਕਿਸੇ ਹੋਰ ਜਗ੍ਹਾ 'ਤੇ ਪਹੁੰਚੇ। ਇਹਦੇ ਲਈ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਹਰਿਆਣੇ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਹੜੇ ਮਾੜੇ ਅਨਸਰ ਹੈ ਜਾਂ ਜਿਹੜੇ 10 ਨੰਬਰੀ ਹੈ ਜਾਂ ਜਿਹੜੇ ਸ਼ੱਕੀ ਅਨਸਰ ਹੈ ਉਹਨਾਂ ਦਾ ਇੱਕ ਚਾਰਜਸ਼ੀਟ ਬਣਦੀ ਹੈ ਥਾਣਿਆਂ ਦੇ ਵਿੱਚ। ਉਸ ਥਾਣਿਆਂ ਦੇ ਵਿੱਚ ਉਹਨਾਂ ਨੂੰ ਸਖ਼ਤੀ ਵੀ ਕੀਤੀ ਗਈ ਹੈ ਉਹਨਾਂ 'ਤੇ। ਦੂਜੀ ਗੱਲ ਇਹ ਹੈ ਕਿ ਪੈਟਰੋਲ ਪੰਪਾਂ 'ਤੇ ਖੁੱਲ੍ਹੇ ਪੈਟਰੋਲ ਦੀ ਵਿਕਰੀ ਹੈ ਜਿਹੜੀ ਉਹ ਰੋਕ ਦਿੱਤੀ ਗਈ ਹੈ ਔਰ ਇੱਕ ਚਿੱਠੀ CID ਨੇ ਰਿਪੋਰਟ ਦਿੱਤੀ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ, ਉਹ ਸਾਰੇ ਜ਼ਿਲ੍ਹੇ 'ਚ ਆਈ ਹੈ, ਮਾਲਵੇ ਦੇ ਜ਼ਿਲ੍ਹੇ 'ਚ ਖਾਸ ਤੌਰ 'ਤੇ ਭੇਜੀ ਗਈ ਹੈ ਜਿਹਦੇ 'ਚ CID ਦਾ ਹਵਾਲਾ ਦਿੱਤਾ ਗਿਆ ਕਿ ਪੈਟਰੋਲ ਪੰਪਾਂ 'ਤੇ ਵੀ ਗਸ਼ਤ ਦੀ ਜਿਹੜੀ ਸੁਰੱਖਿਆ ਵਧਾਈ ਜਾਵੇ। ਮੰਨ ਲਓ ਮੁਕਤਸਰ ਜ਼ਿਲ੍ਹੇ 'ਚ 125 ਪੈਟਰੋਲ ਪੰਪ ਹੈ, 20 ਗੈਸ ਏਜੰਸੀਆਂ, ਉੱਥੇ ਵੀ ਕੋਈ ਅਣਸਖਾਂ ਵੀ ਘਟਨਾ ਨਾ ਵਾਪਰ ਸਕੇ, ਪੁਲਿਸ ਮੁਸਤੈਦ ਹੈ। ਬਾਕੀ ਕੰਪਨੀਆਂ ਜਿਹੜੀਆਂ ਹੈਗੀਆਂ, ਚਾਹੇ ਉਹ ਤੇਲ ਕੰਪਨੀਆਂ ਹੋਣ ਜਾਂ ਗੈਸ ਕੰਪਨੀਆਂ ਹੋਣ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ CCTV ਕੈਮਰੇ ਜ਼ਰੂਰ ਲੱਗੇ ਹੋਣ, ਜਿਹੜਾ ਵੀ ਕੋਈ
पेट्रोलियम पदार्थ वेच दे होन, एक तो उनकी सुरक्षा हो जाती है, दूजी कोई अणसुखावी घटना नहीं वापरती, थोड़ा डर रहिंदा है। जेकर तुसीं इत्थे कैमरे दे अगे बैठे हो तां मैनूं पता है कि मैनूं कोई देख रहा है, लेकिन माड़े अंसर है, माड़े अंसर ने अपना काम करी जाना है और करते ही रहना है, उन्हां नूं भी हटाउणा है। और वड्डी गल है, जिवें चब्बा साहब ने गल कही है, नीरा मुखी ने जदों सलावतपुरा विखे आपदे 42 डिजिब लागू किए, जदों उन्हें अपना एक इंसा नाम का जिहड़ा शब्द है उहनूं क्रिएट किया, जदों डेरा मुखी यह लिख रहा है कि मेरा नाम है राम रहीम गुरमीत राम रहीम सिंह, इहदा मतलब ओह इह मैसेज इह भी दे रहा है कि हिंदू मुस्लिम सिख ईसाई सारे भाई भाई। ते फिर एक पासे तां असीं इह सुनेहा देण जा रहे हां कि असीं माड़ा नहीं करना, सच बोलना है, कोई मर्जी धर्म होवे असीं उहदे सारे दी इज्जत करनी है, मां नूं मां समझना है, भैण नूं भैण समझना है, चाहे उह साडी है, चाहे उह पिंड दी है, चाहे उह शहर दी है, चाहे उह किसे समाज दी है। दूजे पासे की ओ ए अपील नहीं कर सकते, ए क्यों, ए वखरेवा क्यों? फिर इहदा मतलब ए है कि जिहड़ी गल तुसी टीवी दे सामने बोल रहे हो या तुसी अखबार भी वढ़दे हो उहदे च लिख रहे हो, ते जिहड़ी गल हुण कर रहे हो उहदे च वखरेवा है, ए डबल स्टैंडर्ड है। बिल्कुल सही गल। सो कितें ना कितें आपां नूं ए लग रिहा है कि भी जो भी है उहदे विच दबाव बनाउण दे लई खाड़ी देशां दे कई वारी वेखे जदों मसूम लोकां नूं शील्ड दे तौर ते जिहड़ा हैगा लोक वरत के अपना कार्य सिद्ध करन दी कोशिश करदे ने, इहदे नाल सारा गलत मैसेज जिहड़ा साध संगत नूं जाऊगा, लोकां नूं गलत मैसेज जाऊगा, कोई सही मैसेज नहीं जाऊगा। इक छोटा जिहा इहदे नाल चब्बा साहब दे नाल मैं इक गल जोड़नी चाहांगा, डेरा मुखी ने फिल्म कटी मैसेंजर ऑफ गॉड, तुसी उन्हां दे व्हाट्सएप ते फेसबुक ते जाओ, उत्थे भी एमएसजी लिखे जी, असीं नहीं, मैं नहीं कहिंदा कि ओ लिखण ना लिखण, लोक नहीं चाहुंदे लिखण ना लिखण, ए ए हर बंदे दी अपनी अपनी सोच है जी जी। जे तुसी ए कहिंदे हो कि मैं रब दा मैसेंजर हां, मन लोको कहिंदे ने, मैं नहीं कहिंदा, ओ कहिंदे ने जी जी, ते फिर रब दा मैसेंजर इह सुनेहा नहीं दे सकदा कि असी अमन शांति कानूनी व्यवस्था नूं भंग ना करिए, असी अदालती हुक्म दी पालना करिए, असी जो परमात्मा करेगा असी खिड़े मत्थे स्वीकार करांगे। फिर एक पासे तां असी एमएसजी फिल्मां बना रहे हैं, लोकां नूं सुनेहा दे रहे हैं, मैसेज दे रहे हैं, नशे छड्डो और इस तरह की जिहड़ी कार्रवाई ना करो, और हिंदुस्तान पाकिस्तान की जिहड़ी लड़ाई दा वो मैसेज दे रहे हैं कि पाकिस्तान नूं असीं गुआंढी मुल्कां दी गल कर रहे हैं, कि दुश्मन देश नूं असीं जवाब दे रहे हैं। एक पासे तुसीं इह संगत नूं इह नहीं कह सकते अपने पैरोकारां नूं कि नहीं जी तुसीं कुछ नहीं करना, जो फैसला होया सानूं किहड़े मत्थे स्वीकार करना, जे मैं सच्चा है तां मैं थोड़े च रहूंगा। बिल्कुल, आ तुसीं बड़ी वधिया गल कीती, इत्थे मैं जरूर ऐड ऑन करां, एक तां धर्मवीर होरां दा एक बड़ा वधिया उहनां ने कमेंट कीता जी, ਉਹ ਕਹਿੰਦੇ ਕਿ ਟੀਵੀ ਚੈਨਲਸ ਨੂੰ ਵੀ ਇਹ ਗੱਲ ਚਾਹੀਦੀ ਹੈ ਕਿ ਲਾਅ ਐਂਡ ਆਰਡਰ ਨੂੰ ਕਾਇਮ ਰੱਖਣ ਦੇ ਲਈ ਕੋਈ ਵੀ ਇਹੋ ਜਿਹੀ ਨਿਊਜ਼ ਨਾ ਟੈਲੀਕਾਸਟ ਕੀਤੀ ਜਾਵੇ ਜਿਹੜੀ ਕਿ ਮਾਹੌਲ ਨੂੰ ਖਰਾਬ ਕਰੇ। ਜਿੱਦਾਂ ਤੁਸੀਂ ਹੁਣੇ ਵੀ ਆਪਣੀ ਸਕਰੀਨ ਦੇ ਉੱਪਰ ਕੁਝ ਸ਼ਾਰਟਸ ਦੇਖ ਰਹੇ ਹੋਵੋਗੇ, ਇਹ ਜਿਹੜੇ ਸ਼ਾਰਟਸ ਸੀਗੇ ਇਹ ਬਾਬਾ ਜੀ ਦੀ ਫਿਲਮ ਪ੍ਰਮੋਸ਼ਨ ਨੂੰ ਲੈ ਕੇ ਸੀ। ਵੈਸੇ ਤੁਸੀਂ ਮਸੱਜਰਾ ਗੌਡ ਦੀ ਗੱਲ ਕੀਤੀ, ਇੱਕ ਫਿਲਮ ਨਹੀਂ, ਇੱਕ ਤੋਂ ਬਾਅਦ ਦੂਜੀ ਤੋਂ ਬਾਅਦ ਤੀਜੀ, ਦੂਜੀ ਤੋਂ ਬਾਅਦ ਚੌਥੀ, ਐਂਡ ਜਿਸ ਹਿਸਾਬ ਨਾਲ ਉਹਨੇ ਆਪਣਾ ਪ੍ਰੋਡਕਸ਼ਨ ਹਾਊਸ ਸੈਟਅਪ ਕੀਤਾ, ਅਤੇ ਉਸ ਪ੍ਰੋਡਕਸ਼ਨ ਹਾਊਸ ਦੇ ਵਿੱਚ ਫਿਰ ਲਗਾਤਾਰ ਇੱਕ ਤੋਂ ਬਾਅਦ ਦੂਜੀ ਫਿਲਮ, ਦੂਜੀ ਤੋਂ ਬਾਅਦ ਤੀਜੀ ਫਿਲਮ, ਅਤੇ ਫਿਰ ਜੇ ਤੁਸੀਂ ਉਹਨਾਂ ਦਾ ਪਹਿਲਾ ਸਰੂਪ ਦੇਖੋ ਅਤੇ ਹੁਣ ਵਾਲਾ ਸਰੂਪ ਦੇਖੋ ਲੇਟੈਸਟ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਚੇਂਜ ਆਈ ਜਦੋਂ ਆਪਾਂ ਨੂੰ ਆਪਣੇ ਆਪ ਨੂੰ ਸਕਰੀਨ ਦੇ ਉੱਪਰ, ਵੱਡੀ ਸਕਰੀਨ ਦੇ ਉੱਪਰ ਥੋੜ੍ਹਾ ਜਿਹਾ ਸੋਹਣੇ ਤਰੀਕੇ ਨਾਲ ਦਿਖਾਉਣ ਦਾ ਤਰੀਕਾ। ਚਲੋ ਖੈਰ ਉਹ ਉਹਨਾਂ ਦਾ ਨਿੱਜੀ ਮਾਮਲਾ, ਆਪਾਂ ਉਹਦੇ 'ਚ ਨਹੀਂ ਪੈਂਦੇ, ਪਰ ਹਾਂ ਇੱਕ ਚੀਜ਼ ਮੈਂ ਜ਼ਰੂਰ ਇੱਥੇ ਐਡ ਆਨ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਡੇਰਾ ਹੈ ਉਹ ਦੁਨਿਆਵੀ ਗੱਲਾਂ ਦੇ ਵਿੱਚ ਬਿਲੀਵ ਕਰਦਾ, ਜਿੱਦਾਂ ਆਪਾਂ ਫਿਲਮਾਂ ਦੀ ਗੱਲ ਕਰ ਲਈਏ, ਉਹ ਦੁਨਿਆਵੀ ਚੀਜ਼ ਹੈ, ਦੁਨਿਆਵੀ ਤਰ੍ਹਾਂ ਨਾਲ ਮੈਸੇਜ ਦਿੱਤਾ ਹੋਇਆ, ਅਤੇ ਦੂਸਰੇ ਪਾਸੇ ਜਦੋਂ ਦੁਨਿਆਵੀ ਅਦਾਲਤਾਂ ਦੇ ਵਿੱਚ ਇੱਕ ਆਮ ਕੇਸ ਜਿਹੜਾ ਹੈ ਇੱਕ ਆਮ ਮੁਜਰਮ ਦੀ ਤਰ੍ਹਾਂ ਉਹਦਾ ਕੋਈ ਫੈਸਲਾ ਆਉਣਾ ਹੁੰਦਾ, ਤਾਂ ਉਦੋਂ ਜਿਹੜੀ ਸਾਧ ਸੰਗਤ ਹੈ ਉਹ ਉਸ ਚੀਜ਼ ਨੂੰ ਇੱਦਾਂ ਮੰਨਦੀ ਹੈ ਕਿ ਨਹੀਂ ਜੀ ਇਹ ਦੁਨਿਆਵੀ ਅਦਾਲਤਾਂ ਤੋਂ ਉੱਪਰ ਨੇ, ਤੁਸੀਂ ਇਹਨਾਂ ਬਾਰੇ ਇੱਦਾਂ ਨਹੀਂ ਗੱਲ ਕਰ ਸਕਦੇ। ਸੋ ਕਿਤੇ ਨਾ ਕਿਤੇ ਉਹ ਡਬਲ ਸਟੈਂਡਰਡ ਵਾਲੀ ਜਿਹੜੀ ਗੱਲ ਹੈ ਉਹ ਜ਼ਰੂਰ ਮੇਰੇ ਖਿਆਲ ਨਾਲ ਹਰੇਕ ਬੰਦੇ ਦੇ ਮਨ ਦੇ ਵਿੱਚ ਵੱਜਦੀ ਹੈ। ਬਿਲਕੁਲ ਇਹ ਸਾਰੀ ਡਿਸਕਸ਼ਨ ਜਿਹੜੀ ਪਿਛਲੇ ਟਾਈਮ ਤੋਂ ਕਰ ਰਹੇ ਉਹਦੇ 'ਚ ਇਹ ਚੀਜ਼ ਬਿਲਕੁਲ ਉੱਭਰ ਕੇ ਸਾਹਮਣੇ ਆ ਰਹੀ ਹੈਗੀ ਆ ਕਿ ਇੱਕ ਗੁਰੂ ਹੋਣ ਦੇ ਨਾਤੇ ਜਾਂ ਇੱਕ ਧਾਰਮਿਕ ਡੇਰੇ ਦੇ ਮੁਖੀ ਹੋਣ ਦੇ ਨਾਤੇ ਜਿਹੜੇ ਕਲੇਮ ਕੀਤਾ ਜਾਂਦਾ ਕਿ 30 ਲੱਖ ਜਾਂ ਉਸ ਤੋਂ ਜ਼ਿਆਦਾ ਲੋਕ ਉਹਨਾਂ ਦੇ ਫੋਲੋਅਰਸ ਨੇ ਜੀ, ਉਹਨਾਂ ਦੀ ਇਹ ਬਹੁਤ ਵੱਡੀ ਨੈਤਿਕ ਜ਼ਿੰਮੇਵਾਰੀ ਸੀ। ਬਿਲਕੁਲ, ਔਰ ਨੈਤਿਕ ਜ਼ਿੰਮੇਵਾਰੀ ਹੈ ਔਰ ਉਹਨਾਂ ਨੂੰ ਇਹ ਨਿਭਾਉਣੀ ਚਾਹੀਦੀ ਹੈਗੀ ਆ, ਔਰ ਦੁਨਿਆਵੀ
ਅਦਾਲਤ ਵਿੱਚ ਜਦੋਂ ਤੱਕ ਇਸ ਦੁਨਿਆਵੀ ਜਾਮੇ ਦੇ ਵਿੱਚ ਨੇ ਉਹਨਾਂ ਨੂੰ ਮੰਨੀ ਪਏਗੀ ਕਿ ਦੇਸ਼ ਧਰਮ ਦਾ ਕਾਨੂੰਨ ਜੋ ਹੈ ਉਹ ਸਾਰਿਆਂ ਲਈ ਬਰਾਬਰ ਹੈ, ਚਾਹੇ ਉਹ ਇੱਕ ਆਮ ਨਾਗਰਿਕ ਹੈ, ਚਾਹੇ ਉਹ ਕੋਈ ਰਾਜ ਹੈ ਜਾਂ ਰੰਗ ਹੈ। ਔਰ ਇਸ ਗੱਲ ਨੂੰ ਉਹਨਾਂ ਨੂੰ ਸਮਝ ਕੇ ਇਹੋ ਜਿਹਾ ਕੋਈ ਵੀ ਕਦਮ ਚੁੱਕਣਾ ਚਾਹੀਦਾ। ਦੇਖੋ ਗੁਰਪ੍ਰੀਤ ਜੀ, ਇਸ 'ਚ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ, ਮਾਫ਼ੀ ਚਾਹਾਂਗਾ ਤੁਹਾਡੇ ਤੋਂ ਪਹਿਲਾਂ ਤਾਂ ਮੈਂ। ਨਹੀਂ ਨਹੀਂ ਜੀ, ਮੈਂ ਤੁਹਾਡੀ ਗੱਲ ਸਹੀ ਹੈ, ਪਰ ਮੈਂ ਇੱਕ ਚੀਜ਼ ਐਡ ਆਨ ਜ਼ਰੂਰ ਕਰਨੀ। ਚਲੋ ਮੈਂ ਨਾ ਉਹ ਸਵਾਲ ਬੜੀ ਦੇਰ ਦਾ ਟਾਲ ਰਿਹਾ ਸੀਗਾ, ਪਰ ਮੈਂ ਚਾਹੁੰਦਾ ਕਿ ਆਪਾਂ ਜ਼ਰੂਰ ਉਹਨੂੰ ਆਪਾਂ ਸ਼ਾਮਿਲ ਕਰੀਏ। ਉਹ ਸਵਾਲ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ ਤੋਂ ਬਾਹਰ ਵੀ, ਆਲ ਓਵਰ ਇੰਡੀਆ ਤੁਸੀਂ ਨੋਟ ਕਰੋਗੇ ਤੁਹਾਨੂੰ ਹਰੇਕ ਧਰਮ ਨਾਲ ਸੰਬੰਧਿਤ ਡੇਰੇ ਮਿਲ ਜਾਣ। ਜਦੋਂ ਆਪਾਂ ਪੰਜਾਬ 'ਚ ਦੇਖਦੇ ਹਾਂ ਤਾਂ ਪੰਜਾਬ ਦੇ ਵਿੱਚ ਆਪਾਂ ਨੂੰ ਐਂ ਲੱਗਦਾ ਕਿ ਸ਼ਾਇਦ ਸਿੱਖ ਧਰਮ ਜਿਹੜਾ ਹੈ ਉਹਦੇ ਵਿੱਚੋਂ ਬਹੁਤ ਸਾਰੀ ਜਿਹੜੀ ਸੰਗਤ ਹੈ ਉਹਨੂੰ ਕੱਢ ਕੇ ਜਾਂ ਸਿੱਖ ਧਰਮ ਦੀ ਫਿਲੋਸਫੀ ਦੇ ਕੁਝ ਇੱਕ ਅੰਗਾਂ ਨੂੰ ਆਪਣੇ ਤੌਰ 'ਤੇ ਤੋੜ ਮਰੋੜ ਕੇ ਅਤੇ ਇੱਕ ਅਲੱਗ ਡੇਰਾ ਸਥਾਪਿਤ ਕਰ ਲਿਆ ਜਾਂਦਾ। ਹਰਿਆਣੇ 'ਚ ਅਲੱਗ ਨੇ, ਰਾਜਸਥਾਨ ਤੁਸੀਂ ਚਲੇ ਜਾਓ ਅਲੱਗ ਨੇ, ਈਵਨ ਤੁਸੀਂ ਦੱਖਣੀ ਜਿਹੜੇ ਰਾਜ ਨੇ ਉਹਨਾਂ ਵੱਲ ਚਲੇ ਜਾਓ ਤਾਂ ਉੱਧਰ ਤੁਹਾਨੂੰ ਅਲੱਗ ਮਿਲਦੇ। ਸੋ ਇਹ ਜਿਹੜਾ ਡੇਰਾਵਾਦ ਹੈ ਜਾਂ ਅਲੱਗ ਅਲੱਗ ਕਹਿ ਲਓ ਕਿ ਵੀ ਆਪਣੇ ਵੱਲੋਂ ਅਲੱਗ ਤਰੀਕੇ ਨਾਲ ਰੱਬ ਨੂੰ ਮਿਲਾਉਣ ਦੀਆਂ ਜਿਹੜੀਆਂ ਕਹਿ ਲਓ ਕਿ ਵੀ ਸਥਾਨ ਨੇ ਜਾਂ ਥਾਵਾਂ ਨੇ, ਇਹਨਾਂ ਸਾਰੇ ਕੁਛ ਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਪਹਿਲਾਂ ਉੱਪਰੋਂ ਹੀ ਆਸ਼ੀਰਵਾਦ ਹੁੰਦਾ ਕਿ ਹਾਂਜੀ ਤੁਸੀਂ ਆਹ ਕੰਮ ਕਰ ਲਓ, ਅਤੇ ਉਹ ਜਿੱਦਾਂ ਆਪਾਂ ਨੂੰ ਪਹਿਲਾਂ ਆਉਂਦਾ ਵੀ ਜਿੱਦਾਂ ਤੁਸੀਂ ਤਿੰਨ ਜਣੇ, ਇੱਕ ਜੜਕਾ ਹੀ ਉਦਾਹਰਨ ਦੇਣ ਲੱਗਿਆ, ਤਿੰਨ ਜਣੇ ਆਪਾਂ ਤੇ ਤਿੰਨ ਜਣੇ ਆਪਾਂ ਵੰਡੇ ਹਾਂ ਅਤੇ ਜਦੋਂ ਆਪਾਂ ਵੋਟਾਂ ਬਣਾਉਣੀਆਂ ਅਤੇ ਫਿਰ ਆਪਾਂ ਤਿੰਨੇ ਕਿਸੇ ਹੋਰ ਨਾਲ ਜੁੜ ਜਾਈਏ ਅਤੇ ਫਿਰ ਉੱਧਰੋਂ ਆਪਾਂ ਨੂੰ ਇਸ਼ਾਰਾ ਹੋ ਜਾਣਾ ਆਪਾਂ ਤਿੰਨਾਂ ਨੇ ਉਸ ਪਾਸੇ ਜੁੜ ਜਾਣਾ, ਇਹ ਲੱਗਦੀ ਹੈ ਤੁਹਾਨੂੰ ਗੱਲ? ਕੀ ਕਹਿਣਾ ਚਾਹੁੰਦੇ? ਬਿਲਕੁਲ ਜੀ, ਇਹਦੇ 'ਚ ਦੋ ਲਾਈਨਾਂ ਦੀ ਗੱਲ ਹੈ। ਪੰਜਾਬ ਦੇ ਵਿੱਚ ਓਨੇ ਢਾਬੇ ਨੇ ਜਿੰਨੇ ਬਾਬੇ, ਕਿਸੇ ਵੀ ਜਗ੍ਹਾ ਤੇ ਜਾ ਕੇ ਦੇਖ ਲਓ ਜੀ, ਹਰ 20 ਮੀਲ ਤੇ ਇੱਕ ਨਵਾਂ ਬਾਬਾ ਬੈਠਾ ਨਾਲ ਹੀ ਢਾਬਾ, ਢਾਬਾ ਤਾਂ 40 ਮੀਲ ਤੇ ਹੋਏਗਾ ਜੀ। ਲੇਕਿਨ ਦੂਜੀ ਸਰਪ੍ਰਸਤੀ ਸਿਆਸੀ ਲੋਕਾਂ ਦੀ ਹੈ, ਕਿਉਂਕਿ ਉਹਨਾਂ ਨੂੰ ਇੱਕੋ ਜਗ੍ਹਾ ਦੇ ਉੱਤੇ ਜਿੱਤ ਦਾ ਮਾਰਜਨ ਉੱਥੇ ਹੀ ਲੱਭ ਜਾਣ, ਉਹਨਾਂ ਨੂੰ ਬਾਹਲੀ ਹਿੰਮਤ ਨਹੀਂ ਕਰਨੀ ਪੈਣੀ। ਔਰ ਬੇਟਾ ਭਾਈ ਨੇ ਜਿਹੜੀ ਪਹਿਲਾਂ ਗੱਲ ਕੀਤੀ ਸੀ ਕਿ ਇਹ ਸਾਡੀ ਮਾਨਸਿਕ ਪ੍ਰਵਿਰਤੀ ਆ ਕਿ ਅਸੀਂ ਕਿਸੇ ਨਾ ਕਿਸੇ ਸਮੂਹ ਦੇ ਨਾਲ ਜੁੜੀਏ ਤਾਂ ਕਿ ਅਸੀਂ ਆਪਣੇ ਆਪ ਨੂੰ ਸਿਕਿਓਰ ਸਮਝੀਏ। ਸਾਨੂੰ ਲੱਗੂਗਾ ਕਿ ਅੱਜ ਸਾਡੇ 'ਤੇ ਕੋਈ ਵਿਪਤਾ ਆ ਪਈ ਅਤੇ ਮੇਰੇ ਪਿੱਛੇ ਮੇਰਾ ਬਾਬਾ ਖਲੋਤਾ, ਉਹ ਮੈਨੂੰ ਪ੍ਰੋਟੈਕਟ ਕਰੇਗਾ, ਅਤੇ ਜੇ ਮੈਂ ਇਕੱਲਾ ਖਲੋਵਾਂਗਾ ਜਾਂ ਮੈਂ ਕਿਸੇ ਬਾਬੇ ਨੂੰ ਜਾਂ ਕਿਸੇ ਸੈਕਟ ਨੂੰ ਨਹੀਂ ਮੰਨਾਂਗਾ ਤਾਂ ਮੈਂ ਫਿਰ ਇੱਕ ਆਮ ਸਧਾਰਨ ਜਾਂ ਨਾਗਰਿਕ ਦੇ ਤੌਰ 'ਤੇ ਪਤਾ ਨਹੀਂ ਮਤਲਬ ਕੀ ਵਾਪਰ ਜਾਊ। ਬਿਲਕੁਲ ਸਹੀ ਗੱਲ, ਮੈਨੂੰ ਲੱਗਦਾ ਕਿ ਇਹਨਾਂ ਸਿੱਧੀ ਜੀ ਜਿਹੜੀ ਅਜੇ ਵੀ ਸ਼ਾਇਦ ਸਕੂਲ ਦੀਆਂ ਕਿਤਾਬਾਂ ਦੇ ਵਿੱਚ ਜਿਹੜੀ ਉਹ ਕਹਾਣੀ ਹੋਵੇ ਕਿ ਬਜ਼ੁਰਗ ਨੂੰ ਲੱਗਦਾ ਸੀ ਮੇਰੇ ਚਾਰ ਨਿਆਣੇ ਅੱਖ ਨਹੀਂ ਲੱਗਦੇ ਅਤੇ ਉਹਨੇ ਲੱਕੜੀ ਦੀ ਗੱਠ ਬੰਨ ਕੇ ਉਹਨਾਂ ਨੂੰ ਆਖਿਆ ਸੀ ਵੀ ਜੇ ਤੁਸੀਂ ਇਕੱਠੇ ਰਹੋਗੇ ਤਾਂ ਤੁਹਾਡੇ 'ਚ ਪਾਵਰ ਹੋਊਗੀ। ਉਹ ਹੋਣੀ ਤਾਂ ਚਾਹੀਦੀ ਸੀ ਇੱਕ ਮੁਲਕ ਦੇ ਤੌਰ 'ਤੇ, ਹੋਣੀ ਚਾਹੀਦੀ ਸੀ ਕਿ ਵੀ ਜਿੱਦਾਂ ਇੱਕ ਭਾਰਤ ਹੈ ਉਹ ਅਲੱਗ ਅਲੱਗ ਫੁੱਲਾਂ ਦਾ ਗੁਲਦਸਤਾ ਹੈ, ਸਿੱਖ ਧਰਮ, ਹਿੰਦੂ ਧਰਮ, ਮੁਸਲਿਮ ਧਰਮ, ਈਸਾਈ ਧਰਮ, ਹੈ ਨਾ, ਜਾਂ ਆਪਾਂ ਬੋਲੀਆਂ ਦੀ ਗੱਲ ਕਰ ਲਈਏ, ਹੈ ਨਾ, ਅਲੱਗ ਅਲੱਗ ਰੀਤੀ ਰਿਵਾਜ਼ ਨੇ। ਸੋ ਸਾਰੇ ਕੁਛ ਦਾ ਗੁਲਦਸਤਾ ਬਣਾ ਕੇ ਸਗੋਂ ਇੱਕ ਮਜ਼ਬੂਤੀ ਇੱਕ ਏਕਤਾ ਦਾ ਮੈਸੇਜ ਜਾਣਾ ਚਾਹੀਦਾ ਸੀ, ਪਰ ਹੋਇਆ ਇਹ ਕਿ ਵੀ ਆਪਾਂ ਅਲੱਗ ਅਲੱਗ ਥਾਵਾਂ ਦੇ ਉੱਪਰ ਅਲੱਗ ਅਲੱਗ ਗੰਢਾਂ ਬਣਾ ਲਈਆਂ ਅਤੇ ਉਹਨਾਂ ਗੰਢਾਂ ਦਾ ਫਿਰ ਆਪਾਂ ਮੁੱਲ ਭਾਵ ਕਰਾਉਣ ਲੱਗ ਪਏ ਲੀਡਰਾਂ ਕੋਲੋਂ ਕਿ ਇੰਨੀਆਂ ਵੋਟਾਂ ਨੇ ਜੀ ਹਾਂਜੀ ਕੀ ਇਸ਼ਾਰਾ, ਇੰਨੀਆਂ ਵੋਟਾਂ ਨੇ ਕੀ ਇਸ਼ਾਰਾ। ਬਹੁਤ ਸਾਰੇ ਮੈਸੇਜ ਦਿੰਦੇ ਨੇ, ਮੈਂ ਚਾਹੁੰਦਾ ਕਿ ਆਪਾਂ ਜ਼ਰੂਰ ਉਹਨਾਂ ਨੂੰ ਐਡ ਕਰ ਲਈਏ। ਗੁਰਪ੍ਰੀਤ ਸਿੰਘ ਗੁਰਾਂ ਦਾ ਮੈਸੇਜ ਆਇਆ ਜੀ, ਪ੍ਰਦੀਪ ਟਿਵਾਣਾ ਜੀ ਦਾ ਮੈਸੇਜ ਆ, ਹਰਪਾਲ ਹਸਨਪੁਰੀਆ ਜੀ ਦਾ, ਨੈਬ ਰਾਹੜੀ ਲਿਖ ਰਹੇ ਨੇ, ਲੱਕੀ ਸੰਧੂਰੀ ਲਿਖ ਰਹੇ ਨੇ, ਗੁਰਪ੍ਰੀਤ ਰਣੌਤਾ ਜੀ ਲਿਖ ਰਹੇ ਨੇ। ਸੋ ਜੱਗਾ ਡਾਕੂ, ਇਹਨਾਂ ਨੇ ਆਪਣਾ ਨਾਮ ਜੱਗਾ ਡਾਕੂ ਰੱਖਿਆ। ਚਲੋ ਇਹ ਅਲੱਗ ਅਲੱਗ ਮੈਸੇਜ ਆ ਰਹੇ ਨੇ, ਕੁਝ ਦਾ ਕਹਿਣਾ ਚਲੋ ਅਲੱਗ ਅਲੱਗ ਆਪਣੀਆਂ ਭਾਵਨਾਵਾਂ ਨੇ, ਤੁਸੀਂ ਕਹਿ ਰਹੇ ਹੋ ਕਿ ਹਾਂਜੀ ਸਜ਼ਾ ਹੋਣੀ ਚਾਹੀਦੀ ਹੈ, ਕੁਝ ਦਾ ਕਹਿਣਾ ਕਿ ਦੁਨਿਆਵੀ ਦਾਤ ਵਾਲੇ ਬਾਬਾ ਉੱਪਰ ਨਹੀਂ ਹੈ, ਕੁਝ ਨੇ ਚਲੋ ਉਹੀ ਜਿਹੜੀ ਆਪਾਂ ਮੈਸੇਜ ਦੀ ਗੱਲ ਕਰ ਰਹੇ ਹਾਂ ਕਿ ਆਪਾਂ ਨੂੰ ਸੂਝ ਸਮਝ ਤੋਂ ਕੰਮ ਲੈਣਾ ਚਾਹੀਦਾ ਅਤੇ ਕਿਸੇ ਦੀ ਭੜਕਾਟ ਜਾਂ ਅਫਵਾਹ ਦੇ ਉੱਪਰ ਯਕੀਨ ਕਰਕੇ ਕੋਈ ਵੀ ਸਟੈਪ ਨਹੀਂ ਚੱਕਣਾ ਚਾਹੀਦਾ। ਸੋ ਅੱਜ ਦੀ ਮੇਰੇ ਖਿਆਲ ਨਾਲ ਜਿਹੜੀ ਆਪਾਂ ਇਹ ਵਿਚਾਰ ਚਰਚਾ ਕਰ ਰਹੇ ਹਾਂ ਪ੍ਰਾਈਮ ਫੋਕਸ ਦੇ ਵਿੱਚ, ਇਹਦੇ ਵਿੱਚੋਂ ਹੁਣ ਤੱਕ ਜੇ ਆਪਾਂ ਆਪਣੀਆਂ ਗੱਲਾਂ ਦੇ ਵਿੱਚੋਂ ਕੱਢੀਏ ਤਾਂ ਇਸ ਪੂਰੇ ਮਾਹੌਲ ਨੂੰ ਦੇਖਦਿਆਂ ਤੁਸੀਂ ਚੱਬਾ ਸਾਹਿਬ ਕੀ ਕੀ ਸੋਚਦੇ ਹੋ, ਕੀ ਜੱਜ ਕਰਦੇ ਹੋ ਕਿ ਮੁਲਕ ਕਿਸ ਪਾਸੇ ਜਾ ਰਿਹਾ? ਦੇਖੋ ਗੁਰਪ੍ਰੀਤ ਜੀ, ਸਾਰੀ ਚਰਚਾ ਦੇ ਵਿੱਚੋਂ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਇਹ ਸਾਰਾ ਜੋ ਕੁਛ ਵੀ ਹੋ ਰਿਹਾ ਇਹਦੇ ਵਿੱਚ ਜੇ ਆਪਾਂ ਧਾਰਮਿਕ ਤੌਰ 'ਤੇ ਗੱਲ ਕੀਤੀ ਕਿ ਡੇਰੇ ਖੁੱਲ੍ਹ ਗਏ, ਲੋਕ ਇਹ ਸੰਗਠਿਤ ਇੱਕ ਹੋਰ ਪਾਸੇ ਜਾ ਕੇ ਹੋ ਗਏ ਤਾਂ ਸ਼ਾਇਦ ਕਿਤੇ ਸਾਡੇ ਮੇਨ ਸਟ੍ਰੀਮ ਦੇ ਜਿਹੜੇ ਧਰਮ ਨੇ ਉਹਨਾਂ ਦੇ ਜ਼ਿੰਮੇਵਾਰ ਲੋਕਾਂ ਨੇ ਆਪਣੀਆਂ ਡਿਊਟੀਆਂ ਚੰਗੀ ਤਰ੍ਹਾਂ ਉਹ ਨਹੀਂ ਨਿਭਾਈਆਂ। ਜੇ ਉਹਨਾਂ ਨੇ ਡਿਊਟੀ ਚੰਗੀ ਤਰ੍ਹਾਂ ਨਹੀਂ ਨਿਭਾਈ ਆਪਣੇ ਮੇਨ ਸਟ੍ਰੀਮ ਦੇ ਧਰਮ ਨੂੰ ਨਹੀਂ ਬਣ ਕੇ ਰੱਖ ਸਕੇ ਤਾਂ ਉਹਦਾ ਫਾਇਦਾ ਕੌਣ ਉਠਾ ਗਿਆ? ਜੇ ਉਹਦਾ ਫਾਇਦਾ ਉਠਾ ਗਿਆ ਸਾਡੇ ਰਾਜਨੀਤਿਕ ਪੋਲੀਟੀਸ਼ੀਅਨ, ਉਹ ਵੋਟਾਂ ਦੀ ਗੇਮ ਦੇ ਵਿੱਚ ਇਹਨਾਂ ਨੂੰ ਵਰਤਣ ਲੱਗ ਪਏ। ਕੁੱਲ ਮਿਲਾ ਕੇ ਸਿਨੈਰੀਓ ਇੱਕ ਇਹੋ ਜਿਹਾ ਬਣ ਗਿਆ ਕਿ ਜਿਹਦੇ 'ਚ ਮੈਂ ਇਹ ਕਹਾਂਗਾ ਕਿ ਇਹ ਇੱਕ ਆਪਾ ਧਾਪੀ ਵਾਲੀ ਸਿਚੁਏਸ਼ਨ ਇਹਨਾਂ ਨੇ ਕ੍ਰੀਏਟ ਕੀਤੀ ਹੋਈ ਹੈ। ਔਰ ਇਹੋ ਜਿਹਾ ਮੈਸੇਜ ਪਬਲਿਕਲੀ ਸਾਡੀ ਯੂਥ ਦੇ ਲਈ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਦੇ ਲਈ ਕੋਈ ਚੰਗਾ ਮੈਸੇਜ ਨਹੀਂ ਛੱਡੂਗਾ। ਸਾਨੂੰ ਇਸ ਲਈ ਲੋੜ ਹੈ ਸਿਆਣਪ ਦੇ ਨਾਲ ਇਸ ਚੀਜ਼ ਨੂੰ ਵਿਚਾਰਨ ਦੀ, ਔਰ ਆਪਣੇ ਆਪਣੇ ਜੋ ਵੀ ਸਾਡੀਆਂ ਡਿਊਟੀ
ਸਾਡੇ ਮੇਨ ਸਟ੍ਰੀਮ ਦੇ ਧਰਮਾਂ ਦੇ ਜਿਹੜੇ ਆਗੂ ਨੇ ਜਾਂ ਜਿਹੜੇ ਸੰਗਠਨ ਨੇ ਉਹ ਆਪਣੀਆਂ ਡਿਊਟੀਆਂ ਸਮਝ ਕੇ ਲੋਕਾਂ ਨੂੰ ਸਮਝਾਉਣ ਕਿ ਡੇਰਾਵਾਦ ਜਿਹੜਾ ਹੈਗਾ ਇਹ ਟੈਂਪਰੇਰੀ ਦੀਆਂ ਚੀਜ਼ਾਂ ਨੇ ਔਰ ਇਹ ਕਦੇ ਵੀ ਜਿਹੜਾ ਉਹ ਸਥਾਨ ਹਾਸਲ ਨਹੀਂ ਕਰ ਸਕਦੇ ਜਿਹੜਾ ਮੁੜ ਕਦੀਮੋਂ ਤੁਰਿਆ ਆ ਰਿਹਾ। ਉਸੇ ਤਰ੍ਹਾਂ ਰਾਜਨੀਤਿਕ ਪਾਰਟੀਆਂ ਨੂੰ ਵੀ ਕਿਤੇ ਨਾ ਕਿਤੇ ਆਪਣੇ ਰਾਜਨੀਤਿਕ ਸੌੜੇ ਵਿਚਾਰਾਂ ਤੋਂ ਉੱਪਰ ਉੱਠ ਕੇ ਜੀ ਇਹ ਇਹ ਜਿਹੜੀ ਵੋਟ ਦੀ ਗੰਦੀ ਰਾਜਨੀਤੀ ਡੇਰਿਆਂ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਈ ਜਾਂਦੀ ਹੈ ਇਹਦੇ ਤੋਂ ਬਚਣਾ ਚਾਹੀਦਾ। ਜੇ ਅਸੀਂ ਇਹ ਨਹੀਂ ਕਰਾਂਗੇ ਤੇ ਸ਼ਾਇਦ ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦੇ ਸਾਹਮਣੇ ਬਹੁਤਾ ਵਧੀਆ ਮੈਸੇਜ ਵੀ ਨਹੀਂ ਛੱਡ ਸਕਾਂਗੇ ਤੇ ਅਸੀਂ ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀਆਂ ਦੇ ਜਵਾਬਦਾਰ ਵੀ ਰਹਾਂ। ਬਿਲਕੁਲ ਸਹੀ ਕਿਹਾ ਤੁਸੀਂ ਬੇਟਾ ਸਾਹਿਬ, ਮੈਂ ਜ਼ਰੂਰ ਇੱਕ ਚੀਜ਼ ਤੁਹਾਡੇ ਕੋਲੋਂ ਪੁੱਛਣੀ ਚਾਹੁੰਦਾ। ਤੁਸੀਂ ਜਿੱਦਾਂ ਹੁਣ ਮਾਲਵੇ ਨੂੰ ਬਿਲੋਂਗ ਕਰਦੇ ਹੋ ਤਾਂ ਮਾਲਵੇ ਦੇ ਵਿੱਚ ਪ੍ਰੇਮੀ ਬਹੁਤ ਜ਼ਿਆਦਾ ਨੇ, ਉਹਨਾਂ ਦਾ ਝੁਕਾਅ ਨੈਚੁਰਲੀ ਡੇਰੇ ਵਾਲੇ ਪਾਸੇ ਹੈ। ਤੁਸੀਂ ਜੇ ਮੈਂ ਸਿੱਖ ਧਰਮ ਦੇ ਨਾਲ ਸੰਬੰਧਿਤ ਹੋ ਕੇ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਜਿੱਦਾਂ ਥਾਂ ਥਾਂ ਆਪਾਂ ਦੇਖਦੇ ਹਾਂ ਕਿ ਵੀ ਗੁਰਦੁਆਰਾ ਸਾਹਿਬਾਨ ਵੀ ਨੇ ਮਾਰ ਧਰਮ ਪ੍ਰਚਾਰ ਵੀ ਕੀਤਾ ਜਾਂਦਾ ਸ਼੍ਰੋਮਣੀ ਕਮੇਟੀ ਵੱਲੋਂ, ਹੈ ਨਾ ਜੀ। ਇਸ ਤੋਂ ਇਲਾਵਾ ਹੋਰ ਜਿਹੜੇ ਬਾਬੇ ਨੇ ਪ੍ਰਚਾਰਕ ਨੇ ਉਹਨਾਂ ਵੱਲੋਂ ਪ੍ਰਚਾਰ ਵੀ ਕੀਤਾ ਜਾਂਦਾ। ਇੱਕ ਪਾਸੇ ਸਾਰਾ ਕੁਛ, ਇੱਕ ਪਾਸੇ ਦਸ ਗੁਰੂ ਸਾਹਿਬਾਨਾਂ ਦੀ ਉਦਾਹਰਣ ਆਪਾਂ ਦੇਖ ਲਈਏ, ਹੈ ਨਾ ਜੀ, ਉਹਨਾਂ ਵੱਲੋਂ ਦਿਖਾਇਆ ਗਿਆ ਰਸਤਾ। ਦੂਸਰੇ ਪਾਸੇ ਐਸਾ ਕੀ ਕਾਰਨ ਹੋ ਗਿਆ ਕਿ ਮਾਲਵੇ ਦਾ ਬਹੁਤ ਸਾਰਾ ਹਿੱਸਾ ਉਸ ਡੇਰੇ ਨਾਲ ਜੁੜ ਗਿਆ? ਗੁਰਪ੍ਰੀਤ ਜੀ, ਇੱਕ ਬੜੀ ਵੱਡੀ ਪੰਜਾਬ ਦੀ ਨਹੀਂ ਪੂਰੇ ਭਾਰਤ ਦੀ ਤ੍ਰਾਸਦੀ ਹੈ। ਹਰ ਬੰਦਾ ਡਿਪਰੈਸ਼ਨ ਦੇ ਵਿੱਚ ਹੈ। ਮੈਨੂੰ ਇਹ ਡਿਪਰੈਸ਼ਨ ਹੈ ਵੀ ਤੁਸੀਂ ਅਮੀਰ ਕਿਵੇਂ ਹੋ ਗਏ, ਤੁਹਾਡੀ ਜਿਹੜੀ ਮਿਹਨਤ ਹੈ, ਤੁਹਾਡੀ ਲਿਆਕਤ ਹੈ, ਤੁਹਾਡੀ ਜਿਹੜੀ ਦਿਆਨਤਦਾਰੀ ਹੈ, ਮੈਂ ਉਹ ਨਹੀਂ ਦੇਖਦਾ। ਮੈਂ ਇਹ ਦੇਖਦਾ ਹੈ ਕਿ ਮੈਂ ਵੀ ਤੁਹਾਡੇ ਨਾਲ ਪੜ੍ਹਿਆ, ਤੁਹਾਡੇ ਪਿੰਡ 'ਚ ਉੱਠਿਆ, ਤੁਸੀਂ ਤੁਹਾਡਾ ਨਾਮ ਹੈ, ਸ਼ੋਹਰਤ ਹੈ, ਇੱਜ਼ਤ ਹੈ, ਦੌਲਤ ਹੈ, ਸਾਰਾ ਕੁਛ ਹੈ, ਪਰ ਮੇਰੇ ਕੋਲ ਨਹੀਂ। ਇੱਕ ਤਾਂ ਸਾਡੇ 'ਚ ਇਹ ਬਦਲੇ ਦੀ ਭਾਵਨਾ, ਸਬਰ, ਸੰਤੋਖ, ਸੰਜਮ ਖਤਮ ਹੋ ਗਿਆ। ਦੂਜੀ ਗੱਲ ਇਹ ਹੈ ਕਿ 99% ਲੋਕ ਹੈ ਜਿਹੜੇ ਭਾਰਤ ਦੇ ਵਿੱਚ, ਵਿੱਚ ਮੈਂ ਵੀ ਸ਼ਾਮਿਲ ਹਾਂ, ਅਸੀਂ ਨਾ ਪੱਖੀ ਸੋਚਦੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਜਿਹੜਾ ਉਪਦੇਸ਼ ਹੈ ਉਹ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਉਹ 'ਤੇ ਅਮਲ ਨਹੀਂ ਕਰਦੇ। ਜਿਹੜੇ ਇਸ ਤਰ੍ਹਾਂ ਦੇ ਅਖੌਤੀ ਲੋਕ ਨੇ ਉਹ ਸਾਡੀਆਂ ਭਾਵਨਾਵਾਂ ਨੂੰ ਜਿਹੜਾ ਕੈਸ਼ ਕਰਦੇ ਆ। ਸਾਨੂੰ ਲੱਗਦਾ ਹੈ ਅਸੀਂ ਪੰਡਿਤ ਨੂੰ ਹੱਥ ਦਿਖਾਉਂਦੇ ਹਾਂ, ਅਸੀਂ ਜੋਤਸ਼ੀ ਕੋਲ ਜਾਂਦੇ ਹਾਂ ਜਾਂ ਅਸੀਂ ਕਿਸੇ ਸਿਆਣੇ ਕੋਲ ਜਾਂਦੇ ਹਾਂ ਕਿ ਉਹ ਸਾਨੂੰ ਐਸੇ ਵਹਿਮ 'ਚ ਪਾਉਂਦਾ ਅਤੇ ਜੇ ਮੈਂ ਨਹੀਂ ਮੰਨਦਾ ਤਾਂ ਮੇਰੀ ਘਰਵਾਲੀ ਜਾਂ ਮੇਰੀ ਬੇਟੀ ਕਹਿ ਦੂਗੀ ਪਾਪਾ ਤੁਸੀਂ ਇੱਕ ਵਾਰੀ ਮੰਨ ਲਓ, ਸ਼ਾਇਦ ਆਪਣਾ ਭਲਾ ਹੀ ਹੋ ਜਾਵੇ। ਉਸ ਜਦੋਂ ਮੈਂ ਆਪਣੇ ਬੱਚਿਆਂ ਵੱਲ ਨਹੀਂ ਜਾਂ ਆਪਣੀ ਵਾਈਫ ਵੱਲ ਨਹੀਂ ਦੇਖਦਾ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਜੇ ਮੰਨ ਜਾਂਦਾ ਤਾਂ ਸ਼ਾਇਦ ਸਾਡਾ ਘਰ ਸੁਧਰ ਜਾਂਦਾ। ਜੀ ਜੀ ਜੀ। ਅਤੇ ਕਈ ਵਾਰੀ ਸਾਨੂੰ ਉੱਥੇ ਹੱਥ ਜਿਹੜੇ ਹੈ ਉਹ ਸਿੱਧੇ ਕਰਨੇ ਪੈਂਦੇ। ਜਿਵੇਂ ਕਿ ਜੀ ਭਾਜੀ ਵੀਰ ਜਿਵੇਂ ਕਹਿ ਰਹੇ ਨੇ ਕਿ ਗੱਲ ਇਹ ਕਿ ਸਾਰੇ ਬੰਦੇ ਤੇ ਕਿਤੇ ਨਾ ਕਿਤੇ ਕਿਸੇ ਪੱਖੋਂ ਦੁਖੀ ਨੇ ਜਾਂ ਮਾਨਸਿਕ ਉਹਨਾਂ ਦੀ ਸ਼ਿਕਾਰ ਹੋਈ ਪਈ ਹੈ ਤੇ ਉਹ ਇਮੀਡੀਏਟ ਜਿਹੜਾ ਹੁੰਦਾ ਨਾ ਜੀ ਰਿਲੀਫ ਚਾਹੁੰਦੇ ਨੇ। ਉਸੇ ਗੱਲ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਾਨੂੰ ਫਲਾਣੇ ਬੰਦੇ ਨੇ ਗੋਲੀ ਦੇ ਦਿੱਤੀ ਤੇ ਅਸੀਂ ਲੈ ਲਈ ਤੇ ਹੁਣ ਇਹ ਤੋਂ ਬਾਅਦ ਅਸੀਂ ਬਿਲਕੁਲ ਠੀਕ ਹੋ ਜਾਵਾਂਗੇ। ਸਾਡੀ ਮਾਨਸਿਕ ਸੰਤੁਲਨ ਹੈ ਜਿਹੜਾ ਜਾਂ ਮਾਨਸਿਕ ਪ੍ਰਵਿਰਤੀ ਅਸੀਂ ਉੱਥੇ ਉਹਨੂੰ ਬਣਾ ਲੈਂਦੇ ਹਾਂ, ਇੱਕ ਲੈਵਲ ਸੈੱਟ ਕਰ ਲੈਂਦੇ ਹਾਂ। ਜਦਕਿ ਸਭ ਨੂੰ ਪਤਾ ਹੈ ਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਤੁਹਾਨੂੰ ਕੋਈ ਜ਼ਿੰਦਗੀ ਦੇ ਵਿੱਚ ਕੋਈ ਤਰੱਕੀ ਨਹੀਂ ਦੇ ਸਕਦਾ, ਕੋਈ ਸ਼ੋਹਰਤ ਨਹੀਂ ਦੇ ਸਕਦਾ। ਔਰ ਪਰਮਾਤਮਾ ਦੀ ਕਿਰਪਾ ਤਾਂ ਹੋਣੀ ਹੈ ਜੇ ਮੇਰਾ ਅੰਦਰ ਸੱਚਾ। ਜੇ ਮੈਂ ਸਹੀ, ਜੇ ਮੈਂ ਠੱਗੀਆਂ ਮਾਰਾਂ, ਚੋਰੀ ਕਰਾਂ, ਡਾਕੇ ਮਾਰਾਂ ਤੇ ਮੈਂ ਕਾਰਾਂ ਲਿਆਵਾਂ ਤੇ ਕਿਸੇ ਦਿਨ ਨੂੰ ਪੁਲਿਸ ਦੀ ਰੇਡ ਮੇਰੇ ਤੇ ਪੈਣੀ ਪੈਣੀ ਹੈ। ਚਲੋ ਵਧੀਆ ਗੱਲ ਆ, ਆਪਾਂ ਕੁੱਲ ਮਿਲਾ ਕੇ ਮੇਰੇ ਖਿਆਲ ਨਾਲ ਹੋਰ ਵੀ ਬਹੁਤ ਸਾਰੇ ਮੈਸੇਜ ਆ ਰਹੇ ਨੇ ਜੀ। ਗੁਰਭੇਜ ਸਿੰਘ ਜੀ ਦਾ ਮੈਸੇਜ ਹੈ, ਜਸਵਿੰਦਰ ਸਿੰਘ ਹੋਰਾਂ ਦਾ ਮੈਸੇਜ ਹੈ, ਉਹ ਕਹਿੰਦੇ ਜੀ ਬਹੁਤ ਹੀ ਵੱਖਰੇ ਮਸਲੇ 'ਤੇ ਸੰਜੀਦਾ ਚਰਚਾ ਹੋ ਰਹੀ ਜੀ, ਬਹੁਤ ਧੰਨਵਾਦੀਆਂ। ਇਹ ਹੁਣ ਹੁੰਦੀ ਰਿਹਾ ਕਰੇਗੀ ਜੀ। ਮੈਂ ਦੱਸ ਦਿਆ ਜੀ ਪ੍ਰਾਈਮੇਸ਼ੀਆ ਟੀਵੀ ਨੇ ਇੱਕ ਨਵਾਂ ਸ਼ੋਅ ਕ੍ਰਾਈਮ ਫੋਕਸ ਅਸੀਂ ਐਡ ਆਨ ਕੀਤਾ, ਇਹਦੇ ਵਿੱਚ ਤੁਹਾਨੂੰ ਤੁਸੀਂ ਵੀ ਪਾਰਟੀਸਪੇਟ ਕਰ ਸਕਦੇ ਹੋ ਇਸ ਤਰ੍ਹਾਂ ਸਾਡੇ ਨਾਲ। ਇਸ ਤੋਂ ਇਲਾਵਾ ਕਾਨੂੰਨ ਤੋਂ ਉੱਪਰ ਨਹੀਂ ਹੈ ਕੋਈ, ਮਨਿੰਦਰ ਕਾਲੇਕੇ ਜੀ ਕਹਿ ਰਹੇ ਆ, ਹਰਪ੍ਰੀਤ ਸਿੰਘ ਜੀ ਕਹਿ ਰਹੇ ਸਹੀ ਗੱਲ। ਜੀ ਜੀ ਜੀ, ਮੈਂ ਇੱਕ ਮਿੰਟ ਦੋ ਮੈਸੇਜ ਸੀ ਕਿ ਮੈਂ ਸਾਂਝੇ ਕਰ ਲਵਾਂ ਜੀ। ਸਿਮਰ ਬੱਗਾ ਜੀ ਕਹਿੰਦੇ ਆ ਜੀ ਸਾਡੇ ਬਾਬੇ ਨੇ ਤਾਂ ਸਾਰਾ ਪਰਿਵਾਰ ਵਾਰ ਦਿੱਤਾ ਸੀ ਅਤੇ ਇਹ ਉਹਨਾਂ ਦੀ ਰੀਸ ਕਰ ਦਿੰਦੇ। ਚਲੋ ਖੈਰ, ਇਹ ਮਸਲੇ ਜ਼ਰੂਰ ਨੇ ਆਪਣੀਆਂ ਉਹਨਾਂ ਦੇ ਨਾਲ, ਕਹਿ ਲਓ ਕਿ ਵੀ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਆਪਾਂ ਨੂੰ ਹੋ ਸਕਦਾ ਕਿ ਵਖਰੇਵਾਂ ਹੈ, ਕਈਆਂ ਗੱਲਾਂ ਦਾ ਕਰਕੇ ਆਪਾਂ ਨੂੰ ਗੁੱਸਾ ਵੀ ਹੋ ਸਕਦਾ, ਰੋਸ ਵੀ ਹੋ ਸਕਦਾ, ਇਹ ਸਾਰਾ ਕੁਛ ਹੈ। ਪਰ ਜੋ ਕੁਛ ਇਸ ਵਕਤ ਚੱਲ ਰਿਹਾ, ਜੋ ਇਸ ਵਕਤ ਮਾਹੌਲ ਹੈ, ਆਪਾਂ ਸਿਰਫ ਵਾਰ ਵਾਰ ਇਸ ਚੀਜ਼ ਨੂੰ ਇੰਨਾ ਵੱਡਾ ਬਹਿਸ ਦਾ ਮੁੱਦਾ ਬਣਾਉਣਾ ਪ੍ਰਾਈਮ ਫੋਕਸ ਦੇ ਵਿੱਚ ਲੈ ਕੇ ਆਉਣ ਦਾ ਕਾਰਨ ਸਿਰਫ ਸਾਡਾ ਇਹ ਸੀ ਕਿ ਇੱਕ ਗਲਤ ਮੈਸੇਜ ਨਾ ਚਲਾ ਜਾਵੇ ਕਿ ਇਹਨੂੰ ਅਸੀਂ ਕਮਿਊਨਿਟੀਜ਼ ਦੀ ਜੰਗ, ਇਹਨੂੰ ਅਸੀਂ ਦੋ ਧਰਮਾਂ ਦੀ ਜੰਗ ਜਾਂ ਦੋ ਸੇਮ ਪਿੰਡ ਦੇ ਵਿੱਚ ਆਂਢ ਗੁਆਂਢ ਰਹਿਣ ਵਾਲੇ ਲੋਕਾਂ ਦੀ ਆਪਸੀ ਜੰਗ ਨਾ ਬਣਾ ਲਈਏ, ਕਿਉਂਕਿ ਇਹ ਇੱਕ ਅਦਾਲਤੀ ਮਸਲਾ ਹੈ ਜਿਹੜਾ ਕਿ 15-17 ਸਾਲ ਪੁਰਾਣਾ ਕੇਸ ਹੈ। ਉਹਦੇ ਵਿੱਚ CBI ਦੀ ਇੱਕ ਸਪੈਸ਼ਲ ਕੋਰਟ ਨੇ
ਡਿਸੀਜਨ ਦੇਣਾ ਜਿਹੜਾ ਕਿ ਡਿਸੀਜਨ ਆਲਰੇਡੀ ਹੋ ਚੁੱਕਾ, ਸਿਰਫ 25 ਤਰੀਕ ਨੂੰ ਸੁਣਾਇਆ ਜਾਣਾ। ਸੋ ਇਹ ਇਹ ਇੱਕ ਮਸਲਾ ਹੈ। ਸੋ ਮੇਰੇ ਖਿਆਲ ਨਾਲ ਸਮਾਂ ਵੀ ਹੁਣ ਆਪਣੇ ਕੋਲ ਬਸ 5 ਮਿੰਟ ਹੀ ਰਹਿ ਗਿਆ, ਜਾਂਦੇ ਜਾਂਦੇ ਕੋਈ ਚੱਬਾ ਸਾਹਿਬ ਤੁਸੀਂ ਕੋਈ ਗੱਲ ਕਰਨੀ ਚਾਹੋਗਾ? ਜੀ ਬਿਲਕੁਲ ਗੁਰਪ੍ਰੀਤ ਜੀ, ਜਿਹੜੀ ਗੱਲ ਭਾਜੀ ਹੋਰੀ ਵੀ ਕਰਨ ਲੱਗੇ ਸੀ, ਤੁਸੀਂ ਵੀ ਕਹੀ ਹੈ ਕਿ ਕਾਨੂੰਨ ਦਾ ਸਾਨੂੰ ਆਦਰ ਸਤਿਕਾਰ ਕਰਨਾ ਚਾਹੀਦਾ, ਔਰ ਜਿੱਥੇ ਜਿਸ ਦੇਸ਼ 'ਚ ਅਸੀਂ ਰਹਿੰਦੇ ਹਾਂ, ਜਿੱਥੇ ਅਸੀਂ ਖਾਂਦੇ ਹਾਂ, ਜਿੱਥੇ ਅਸੀਂ ਉਹਦਾ ਪਹਿਨਦੇ ਹਾਂ, ਸਾਨੂੰ ਉਹ ਆਹ ਸਾਰੀਆਂ ਚੀਜ਼ਾਂ ਨੂੰ ਨਤਮਸਤਕ ਹੋਣਾ ਚਾਹੀਦਾ, ਔਰ ਜਿਸ ਤਰ੍ਹਾਂ ਦਾ ਵੀ ਫੈਸਲਾ ਆਵੇ ਉਹ ਮੰਨਣਾ ਚਾਹੀਦਾ। ਸਾਡੇ ਹਿੰਦੁਸਤਾਨ 'ਚ ਸਾਡੇ ਗੁਰੂਆਂ ਦੇ ਕਈ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸੀਬਤਾਂ ਆਈਆਂ, ਔਰ ਉਹਨਾਂ ਨੇ ਚੱਲੀਆਂ, ਹੱਸ ਕੇ ਚੱਲੀਆਂ, ਔਰ ਬਾਬਰ ਦੇ ਵੇਲੇ ਬਾਬੇ ਨਾਨਕ ਨੇ ਜੇਲ੍ਹਾਂ ਵੀ ਕੱਟੀਆਂ, ਚੱਕੀਆਂ ਵੀ ਚੱਲੀਆਂ, ਸਭ ਕੁਛ ਹੋਇਆ। ਸੋ ਇਹ ਗੱਲ ਨੂੰ ਮੱਦੇਨਜ਼ਰ ਰੱਖ ਕੇ ਆਪਣੇ ਪੁਰਖਾਂ ਤੋਂ, ਆਪਣੇ ਵੱਡੇ ਵਡੇਰਿਆਂ ਤੋਂ, ਆਪਣੇ ਗੁਰੂਆਂ ਤੋਂ ਇਹ ਸਬਕ ਸਿੱਖ ਕੇ ਜਿਹੜਾ ਹੈਗਾ ਸਾਨੂੰ ਬੜਾ ਸਬਰ ਅਤੇ ਸੰਤੋਖ ਦੇ ਨਾਲ ਜਿਹੜਾ ਹੈਗਾ ਚੱਲਣਾ ਪਏਗਾ। ਬਿਲਕੁਲ ਬੇਟਾ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਬਿਲਕੁਲ ਜੀ, ਦੇਸ਼ ਦਾ ਪ੍ਰਧਾਨ ਮੰਤਰੀ ਪੀਵੀ ਨਰਸਿਮਹਾ ਰਾਓ ਜੀ, ਉਹਨੂੰ ਵੀ ਅਦਾਲਤ ਦੀ ਕਚਹਿਰੀ 'ਚ ਜਾਣਾ ਪਿਆ। ਸਰਵਉੱਚ ਅਦਾਲਤ ਦੇ ਜਸਟਿਸ ਹੋਏ ਹੈ, ਉਹਨਾਂ ਨੂੰ ਵੀ ਅਦਾਲਤ ਦੀ ਕਚਹਿਰੀ ਵਿੱਚ ਜਾਣਾ ਪਿਆ ਜੀ। ਅਤੇ ਫਿਰ ਅਸੀਂ ਆਪਣੇ ਆਪ ਨੂੰ ਵੱਡਾ ਕਿਉਂ ਦੱਸ ਰਹੇ ਹਾਂ? ਇੱਕ ਗੱਲ ਤਾਂ ਇਹ, ਦੂਜੀ ਗੱਲ ਇਹ ਹੈ ਕਿ ਅਸੀਂ ਉਸ ਪਰਮਾਤਮਾ ਦੀ ਜੇ ਗੱਲ ਕਰਦੇ ਹਾਂ, ਉਸ ਅੱਲਾ ਵਾਹਿਗੁਰੂ ਗੋਡ ਦੀ ਗੱਲ ਕਰਦੇ ਹਾਂ, ਤਾਂ ਫਿਰ ਉਸ 'ਤੇ ਖੁਦ ਅਮਲ ਕਿਉਂ ਨਹੀਂ ਕਰਦੇ ਜਦੋਂ ਦੱਸਣਿਆ ਅਸੀਂ ਦਿੰਦੇ ਹਾਂ? ਤੀਜੀ ਗੱਲ ਇਹ ਕਿ ਜਦੋਂ ਸਾਰੇ ਤੁਸੀਂ ਇਹ ਜਾਣਦੇ ਹੋ ਕਿ ਅਸੀਂ ਸਾਰੇ ਭਰਾ ਹੈ ਔਰ ਸਮਾਜ ਸਾਡਾ, ਪਰਿਵਾਰ ਸਾਡਾ, ਤਾਂ ਫਿਰ ਕਾਨੂੰਨੀ ਵਿਵਸਥਾ ਦੀ ਉਲੰਘਣਾ ਕਿਉਂ? ਔਰ ਕਾਨੂੰਨੀ ਵਿਵਸਥਾ 'ਤੇ ਜੇਕਰ ਤੁਹਾਡੀ ਵਿਸ਼ਵਾਸ ਹੈ, ਤਾਂ ਫਿਰ ਭਰੇ ਮਨ ਨਾਲ, ਖੁੱਲ੍ਹੇ ਮਨ ਨਾਲ ਅਤੇ ਖੁੱਲ੍ਹੇ ਦਿਲ ਨਾਲ ਇਹ ਜਾਣਾ ਚਾਹੀਦਾ। ਔਰ ਇਸ ਤਰ੍ਹਾਂ ਦੇ ਜਿਹੜੇ ਅੱਜ ਪੈਨਿਕ ਮਾਹੌਲ, ਜਿਵੇਂ ਜੱਬਰ ਸਾਹਿਬ ਨੇ ਕਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿੰਨੀਆਂ ਵੀਡੀਓ, ਕਿੰਨੇ ਕੁਛ, ਕੋਈ ਡੰਡੇ ਚੱਕ ਰਿਹਾ, ਕੋਈ ਨਾਅਰੇ ਲਾ ਰਿਹਾ, ਕੋਈ ਕੁਛ ਕਰ ਰਿਹਾ, ਉਹ ਕਿਹਨੂੰ ਡਰਾਇਆ ਜਾ ਰਿਹਾ? ਉਹ ਸਾਨੂੰ ਆਪਣੇ ਆਪ ਨੂੰ ਡਰਾਇਆ ਜਾ ਰਿਹਾ ਜੀ ਜੀ, ਮਤਲਬ ਸਾਰੇ ਆਪਣੇ ਹੀ ਨੇ, ਆਪਣੇ ਹੀ ਭੈਣ ਭਰਾ ਨੇ। ਸੋ ਮੇਰਾ ਇਸ ਵਕਤ ਜਿਹੜਾ ਉਹ ਪ੍ਰੋਗਰਾਮ ਦਾ ਖਤਮ ਹੋ ਰਿਹਾ ਜੀ, ਤੁਸੀਂ ਸਮਾਂ ਕੱਢਿਆ, ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਾਈਮ ਮਿਨਿਸਟਰ ਦਾ ਧੰਨਵਾਦ ਬਹੁਤ ਜੀ, ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੀ, ਤੁਹਾਡਾ ਮੌਕਾ ਦਿੱਤਾ ਇੱਥੇ ਆਉਣ ਦਾ ਜੀ, ਬਹੁਤ ਮਿਹਰਬਾਨੀ ਜੀ। ਅਤੇ ਮੈਂ ਐਡ ਆਨ ਕਰਾਂ ਜੀ ਸਾਡੇ ਦਰਸ਼ਕਾਂ ਦੇ ਨਾਲ ਇਸ ਵਕਤ ਕਿ ਤੁਸੀਂ ਇਸ ਪ੍ਰੋਗਰਾਮ ਪ੍ਰਾਈਮ ਫੋਕਸ ਨੂੰ ਕਿਵੇਂ ਦਾ ਲੱਗਿਆ, ਆਪਣੀ ਜਿਹੜੀ ਫੀਡਬੈਕ ਹੈ ਸਾਡੇ ਤੱਕ ਜ਼ਰੂਰ ਪਹੁੰਚਾਉਣੀ ਕਿ ਇਸ ਵੀਡੀਓ ਨੂੰ ਜਦੋਂ ਵੀ ਤੁਸੀਂ ਜੇ ਲਾਈਵ ਤੋਂ ਬਾਅਦ ਵੀ ਦੇਖੋ ਤਾਂ ਆਪਣੇ ਕਮੈਂਟ ਦੇ ਰੂਪ ਵਿੱਚ ਜ਼ਰੂਰ ਐਡ ਆਨ ਕਰਨਾ। ਇਸ ਤੋਂ ਇਲਾਵਾ ਤੁਸੀਂ ਪ੍ਰਾਈਮ ਏਸ਼ੀਆ ਟੀ ਵੀ ਨੂੰ ਦੇਖ ਸਕਦੇ ਹੋ ਜੀ। ਪ੍ਰਾਈਮ ਏਸ਼ੀਆ ਟੀ ਵੀ ਇੱਕ ਐਸਾ ਟੀ ਵੀ ਹੈ ਜਿਹੜਾ ਕਿ ਪਹਿਲਾ ਪੰਜਾਬੀ ਐਚ ਡੀ ਚੈਨਲ ਹੈ ਜਿਹਨੂੰ ਤੁਸੀਂ ਹਾਈ ਡੈਫੀਨੇਸ਼ਨ ਦੇ ਵਿੱਚ ਦੇਖ ਸਕਦੇ ਹੋ। ਇਹਨਾਂ ਵੀਡੀਓਜ਼ ਨੂੰ ਜਿਹੜੀਆਂ ਵੀ ਸਾਡੀਆਂ ਤੁਸੀਂ ਪ੍ਰੋਗਰਾਮ ਕਿਤੇ ਮਿਸ ਕਰਦੇ ਹੋ, ਯੂਟਿਊਬ ਦੇ ਉੱਪਰ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇੱਕ ਬੜਾ ਛੋਟਾ ਜਿਹਾ ਕੰਮ ਤੁਸੀਂ ਕਰ ਸਕਦੇ ਹੋ, ਆਪਣੇ ਫੋਨ ਦੇ ਵਿੱਚ ਸਾਡੀ ਪ੍ਰਾਈਮ ਏਸ਼ੀਆ ਟੀ ਵੀ ਦੀ ਐਪ ਡਾਊਨਲੋਡ ਕਰ ਸਕਦੇ ਹੋ, ਉਹਦੇ 'ਤੇ ਤੁਸੀਂ ਵੀਡੀਓ ਰੂਪ 'ਚ ਵੀ ਦੇਖ ਸਕਦੇ ਹੋ ਅਤੇ ਆਡੀਓ ਰੂਪ 'ਚ ਰੇਡੀਓ ਦੀ ਤਰ੍ਹਾਂ ਸੁਣ ਵੀ ਸਕਦੇ ਹੋ। ਮਤਲਬ ਨਾਲ ਨਾਲ ਕੰਮ ਧੰਦਾ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਪ੍ਰੋਗਰਾਮ ਤੁਹਾਡੇ ਨੇੜੇ ਹੋਣ, ਦਿਲ ਦੇ ਨੇੜੇ ਹੋਣ, ਜਾਂ ਜਿੱਦਾਂ ਦੇ ਵੀ ਪ੍ਰੋਗਰਾਮ ਤੁਸੀਂ ਚਾਹੁੰਦੇ ਹੋਵੋ, ਅਸੀਂ ਬੈਸਟ ਕੁਆਲਿਟੀ ਦੇ ਤੁਹਾਡੀ ਕਚਹਿਰੀ ਦੇ ਵਿੱਚ ਲੈ ਸਕੀਏ। ਫਿਲਹਾਲ ਇਸ ਪ੍ਰੋਗਰਾਮ ਪ੍ਰਾਈਮ ਫੋਕਸ ਦੇ ਬਾਰੇ ਆਪਣੀ ਫੀਡਬੈਕ ਜ਼ਰੂਰ ਦੇਣਾ ਜੀ, ਸਾਨੂੰ ਇੰਤਜ਼ਾਰ ਰਹੇਗਾ। ਫਿਲਹਾਲ ਇਸ ਪ੍ਰੋਗਰਾਮ ਦਾ ਵੇੜਾ ਹੁਣ ਖਤਮ ਹੋ ਰਿਹਾ, ਸਾਨੂੰ ਇਜਾਜ਼ਤ ਦਿਓ, ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀ ਵੀ, ਤੁਹਾਡਾ ਆਪਣਾ ਤੁਹਾਡੇ ਲਈ।